मम्मी को देखी मैं पम्मी अंदरों फुलकारी चलो नी कुड़ी आओ ल्याओ बटना शगन करिए वीरो मैदान पहला आपा ही फतेह करना है बेबी तुसी बोल दे क्यों नहीं कुछ बटना तो पहला मैं ही लाऊंगी चल वीरो ला बटना वीरो खबरदार जे मुंडे नु हाथ लाया की गल मुंडा करंट मारदा बह जा बे हट जा नी वीरो लैनी कुड़िए ला बटना मैं मुंडे दी मां हक मेरा बनता है टिक जा नी मैं मुंडे दे प्यो दी मां पहला हक मेरा बनता है बेबे अपना सेपा करन तो पहला मेरा कर लो पानी तीजी बार गर्म करके लेंदा फिर ठंडा हो गया वीरे पानी हुन गर्म भी नहीं होना सिलेंडर खत्म हो गए तू भी हरामी हो गया हुन लकड़ा बाल के गर्म कर लिया लकड़ा भी बेबे वाली पार्टी बनी दिया लाई दिया गर्म करनूंगा पानी ठंडा कर दी अग लाकड़े बटना ला दे नहीं बीरो तेरे हाथ टूट गई सी तू नहीं ला सकती सी पहला बटना कुड़ियो थोड़ी जबान नु तंदुआ पै गया गीत गाओ नहीं तो इतना साड़ी पार्टी कराऊ इधर लिया मेरे पोते नु तो मैं ही नवाणा बेबे ओप ओप छड़ दे कि नहीं ओप ओप छड़ बाल की छड़ दे हायो बेबे सुपनिया तू सुल्तान है उत्तम तेरी जात कई वरियां दे विछड़े आन मिलावे रात पर मेरा मसला इतो जमा उल्टा यानी कि गंभीर है ओ भाई ओ गंभीर वाली केड़ी गल है ओ सपना ही आया तेनू सेकंड ईयर दा रिजल्ट थोड़ी आया नवी तेरे कर पहला भी किसी नु एहो जा ड्रीम आया या हां पहला आया सी मेरे दादे नु अच्छा ओदा ब्याह हो गया शेरनी ना फिर आया मेरे बापू नु ओना दा ब्याह हो गया बब्बर शेरनी ना यार ये तू ते भी नसल हुंदी कोई हां केड़ी ओ देख आउंदी है तेरी मां ही चल रहे हैं गुफ्तगु नवी दे व्याह दी की ओ गुस्सा थोड़ा घट कर असी दा सपने दी गल करदे सी यार नवी तू अग्गे दस ना फेर की होया होना की सी ए तो पहला सपना सच हुंदा मैं सोकते घरों निकल आया मम्मी सत श्री अकाल मेरा पुत्ते बड़ा सोना लग रहा है अच्छा कुछ खा पी के जाई एवे ना चला जाई मम्मी खाता मैं बारो भी लूंगा तुसी खान ली बस पैसे दे दो मेनू ओना दा तुहानू पता ही है 50 रुपए दे के कहना हुंदा वध ना खर्ची पहला आ ले ए पिन्नी ते दूध खा ले ओ माता ओ जदों पिज़्ज़ा बर्गर मुंह नू लग जाना पिन्नियां पुन्नियां कित्थे स्वाद लगदियां यार जे तू दूध पिन्नी खाएगा ते मैं तेनू 1000 रुपए वद दूंगी ओ मेरी प्यारी मम्मी सोनी मम्मी थोनू पता तो है मैनू बचपन तो पिन्नी रे दूध पसंद नहीं हैगा पर पैसियां दा लालच देके तुसी मैनू हमेशा ही खवांदे रहे हो अब पैसे दो मैनू ते पिन्नी खाओ तुसी मैं चलया कॉलेज ओके फिर लव यू ओए बड़ा चला के तू सत श्री अकाल बेबे सत श्री अकाल पुत्त बे तू की तड़के कॉलेज कजदा फिरदा अगे ता तू ढोल बजाए तो भी नहीं जागदा ओ बेबे तू एवें डिक्का ना पा मैं अगे 1/2 घंटा लेट आ तू की रेल गड्डी चढ़ना ओ मैं ता की रेल फड़नी है मेरी ता सपनिया ने रेल बनाई पई है तू ता गांदा फिरदा सी हुन नहीं मुड़दे यार चंडीगढ़ वालिए ओ बेबे ओदा शहरी मां दा गाना नाले मेरी केड़ा कोई सहेली सुली हैगी ए ता चंगी गल है बच के रही कुड़ियां तो आले फड़ मैं ना आपदे मोबाइल वास्ते जोड़ के रखे सी बेबे 500 फड़ाउंदी सी मैनू ओ मैं नहीं फड़े फड़े ओ तो मैनू नहीं समझ आउंदी तेरी मां दी पता नहीं पैसे जोड़ के कनेडा जाने होर की बेबे चंगा वा प्यो चले फिर सरदार जी ध्यान नाल जाई ओके डार्लिंग मां नाल मस्करिया बड़ा सरदार जी बड़े फिरदा है आज तक 150 केस लड़ चुके हैं जिन्ना च 140 पुठे साढ़े गाली पा गया अते लोकां दे उत्तों पैसे भी खा गया जिवें कि हुण तुसी ਵੇਖ ਲੋ ਹਾਲ ਹੁਣ ਅਦਾਲਤ ਦੀ ਛੱਤ ਵੀ ਚੋਣ ਲੱਗ ਪਈ ਮਸਾ ਮਸਾ ਤਾਂ ਮੇਨਟੇਨੈਂਸ ਦੀ ਗ੍ਰਾਂਟ ਪਾਸ ਕਰਵਾਈ ਸੀ ਉਹ ਵੀ ਉਸ ਬੰਦੇ ਦੇ ਮਾੜੇ ਰਿਕਾਰਡ ਕਰਕੇ ਸਰਕਾਰ ਨੇ ਕੈਂਸਲ ਕਰਤੀ ਇਸ ਤੋਂ ਪਹਿਲਾਂ ਕਿ ਮੈਂ ਆਪਣੇ ਆਪ ਨੂੰ ਫਾਂਸੀ ਦੀ ਸਜ਼ਾ ਦੇਵਾਂ ਤੁਸੀਂ ਉਸ ਬੂਟੇ ਦੀ ਜੜਾਂ ਪੁੱਟ ਕੇ ਕਿਸੇ ਹੋਰ ਅਦਾਲਤ ਚ ਲੈ ਜਾਓ ਲੈ ਕਰ ਲੋ ਗੱਲ ਉਹ ਬੂਟਾ ਕੱਲੀ ਹਵਾ ਨਹੀਂ ਕਰਦਾ ਉਹ ਮਸਲੇ ਵੀ ਹੱਲ ਕਰਦਾ ਅੱਜ ਤੱਕ 150 ਕੇਸ ਲੜਿਆ ਜਿਹਦੇ ਵਿੱਚੋਂ 140 ਕੇਸ ਚੁਟਕੀਆਂ ਚ ਮੌਕੇ ਤੇ ਹੱਲ ਕੀਤੇ ਹੁਣ ਤੁਹਾਡੇ ਵਾਲਾ ਕੇਸ ਲਾ ਲਓ
ਮਸਾਂ ਜੱਜ ਨੂੰ ਕਹਿ ਕਹਿ ਕੇ ਤੁਹਾਡੇ ਭਰਾ ਦੀ ਸਿਕਿਉਰਿਟੀ ਦਾ ਇੰਤਜ਼ਾਮ ਕਰਵਾਇਆ? ਉਹ ਕਿਵੇਂ? ਉਹ ਪਿਛਲੇ ਮਹੀਨੇ ਬੈਂਕ 'ਚ ਡਾਕਾ ਨਹੀਂ ਪਿਆ ਸੀ? ਹਾਂ, ਉਹਦੇ ਇਲਜ਼ਾਮ ਤੁਹਾਡੇ ਭਰਾ ਨੂੰ ਅੰਦਰ ਕਰਾਤਾ। ਉਹ ਤਾਂ ਛੱਡਣ ਲੱਗੇ ਸੀ, ਮੈਂ ਕਹਿ ਕੇ ਉਮਰ ਕੈਦ ਕਰਾਤੀ। ਹੁਣ ਖੁਸ਼ੀ ਦੀ ਗੱਲ ਇਹ ਆ ਕਿ ਉਮਰ ਭਰ ਦੀਆਂ ਜੇਲ੍ਹ 'ਚੋਂ ਮੁਕਤ ਕੇ ਰੋਟੀਆਂ ਖਾਊਗਾ। ਉੱਤੋਂ ਪੁਲਿਸ ਦੀ ਸਿਕਿਉਰਿਟੀ ਵੱਖਰੀ, ਉੱਥੇ ਦੁਸ਼ਮਣ ਤਾਂ ਕੀ ਜਿਹੜੀ ਨਹੀਂ ਫਰਕ ਸਕਦੀ। ਉਹ ਛੱਡ ਜਬਲੀਆਂ ਮਾਰੀ ਜਾਂਦਾ, ਜਬਲੀਆਂ ਨਹੀਂ ਮਾਰਦਾ। ਲੱਗਦਾ ਫੋਨ ਆ ਗਿਆ ਕਿ ਅਸੀਂ ਬੜੇ ਬੂਟਾ ਸਿੰਘ ਨਿਕਲਿਆ। ਬੂਟਾ ਬੂਟਾ, ਹੈਲੋ। ਹਾਂ वे बटला, तू मुर्गियां दी साम संभाल ठीक नहीं कर रहा। मुर्गियां आंडे कट दे रही ने। ओ बीबी जी, ओ कौड़ बेबे बैठी रहिंदी है कुर्सी डा के। मैनू लगदा संग दियां नहीं मुर्गियां आंडे दिंदियां। बंदोबस्त करो कोई ओदा। तू उठपटंग ना बोली जाया कर, कम कट करदा बोलदा ज्यादा। चंगा जी, साडा की है, अही जाके मुर्गियां ना बोल लैने। ਸਤਿ ਸ਼੍ਰੀ ਅਕਾਲ ਭੈਣ ਜੀ। ਸਤਿ ਸ਼੍ਰੀ ਅਕਾਲ। ਹਾਲੋ ਕਰੂੰ ਵੀ ਮਿੱਠਾ ਜੀ, ਮੌੜ ਕਲੋਨੀ ਦੀ ਨੀਂਹ ਰੱਖਤੀ ਹੈ ਜੀ, ਤੇ ਨਾਲੇ ਸ਼ੁਰੂ ਵੀ ਤੁਹਾਡੇ ਆਲੇ ਪਾਸੇ ਕੀਤੀ ਹੈ। ਤੁਹਾਡੀ ਜ਼ਮੀਨ ਦਾ ਰੇਟ ਵੱਧ ਜੂਗਾ ਜੀ। ਅਸੀਂ ਕਿਹੜੀ ਜ਼ਮੀਨ ਵੇਚਣੀ ਹੈ? ਜ਼ਮੀਨ ਦਾ ਰੇਟ ਵਧੇ ਘਟੇ ਇਹ ਤੇ ਦਰਜੀ ਦੀ ਨਿਸ਼ਾਨੀ ਹੈ, ਤੇ ਹੈ ਵੀ ਬੇਬੇ ਦੇ ਨਾਲ। ਮੈਂ ਕਿਹੜਾ ਤੁਹਾਨੂੰ ਜ਼ਮੀਨ ਵੇਚਣ ਨੂੰ ਕਹਿ ਰਿਹਾ ਜੀ, ਜਦੋਂ ਤੁਹਾਡਾ ਮਨ ਚਾਹੇ ਸਰਦਾਰ ਜੀ ਦੇ ਨਾਂ ਤੇ ਕਲੋਨੀ ਕੱਟ ਦੇ। ਇੱਕ ਪੁੱਤੇ ਅਮਰੀਕਾ 'ਚ ਸੈਟਲਡ ਹੈ ਤੇ ਦੂਜੇ ਲਈ ਇਹ ਜ਼ਮੀਨ ਬਥੇਰੀ ਹੈ। ਅਸੀਂ ਖੁਸ਼ ਹਾਂ। ਵੇ ਬਟਲਾ, ਮੁਰਗੀਆਂ ਨੂੰ ਫੜ ਪੰਜਾਂਗੀਆਂ। ਬੀਬੀ ਜੀ, ਇਹ ਵੀ ਅਮਰੀਕਾ ਜਾਣ ਨੂੰ ਫਿਰਦੀਆਂ, ਇਹਨਾਂ ਦੇ ਵੀ ਸ਼ਾਮ ਨੂੰ ਵੀਜ਼ਾ ਕੱਟਿਆ ਹੀ ਲੋ ਬਿੰਦਰ ਮੀਟ ਵਾਲੇ ਨੇ। ਤੁਸੀਂ ਮੁਰਗੀਆਂ ਨੂੰ ਛੱਡੋ ਜੀ, ਕੁੜਿਆ ਦੇ ਉਹ ਬੱਠਾ ਆਪੇ ਸਾਂਭ ਲੂਗਾ। ਸ਼ਿੰਗਾਰਾ ਮਿਠਾਈ ਦਾ ਡੱਬਾ ਕਾਹਤੇ ਚੱਕੀ ਫਿਰਦਾ? ਖੁਸ਼ਖਬਰੀ ਹੋਣੀ ਬੇਬੇ। ਖੁਸ਼ਖਬਰੀ ਕਾਹਦੀ? ਉਹਦੇ ਕੀ ਐਸ ਉਮਰ 'ਚ ਮੁੰਡਾ ਜੰਮਿਆ? ਬੇਬੇ, ਤੁਸੀਂ ਉਹਦੀ ਮਿਠਾਈ ਨਾ ਖਾਇਓ, ਉਹ ਮੰਮੀ ਜੀ ਦਾ ਚਮਚਾ ਹੈ। ਮੈਨੂੰ ਲੱਗਦਾ ਉਹ ਜਾਣ ਕੇ ਮਿਠਾਈ ਲੈ ਕੇ ਆਇਆ ਤਾਂ ਕਿ ਤੁਹਾਡੀ ਸ਼ੂਗਰ ਵੱਧ ਜਾਏ। ਲੈ, ਬੇਬੇ ਨੂੰ ਸ਼ੂਗਰ ਹੈ? ਮੱਥਾ ਟੇਕਦਾ ਬੇਬੇ, ਮੈਨੂੰ ਤੁਸੀਂ ਦੱਸਿਆ ਹੀ ਨਹੀਂ। ਲੈ, ਸ਼ੂਗਰ ਦਾ ਤਾਂ ਮੇਰੇ ਕੋਲ ਜਮਾ ਹੀ ਪੱਕਾ ਇਲਾਜ ਹੈ। ਸਵੇਰੇ ਸਵੇਰੇ ਨਿਰਣੇ ਕਾਲਜੇ 3 ਕਰੇਲੇ ਗੁਰਦੇ ਨਾਲ ਖਾਓ, ਉਸ ਤੋਂ ਬਾਅਦ ਦੁਪਹਿਰੇ ਦੁਪਹਿਰੇ ਕੀ ਵੀਰ ਜੀ? ਦੁਪਹਿਰੇ ਪਤਾ ਨਹੀਂ, ਜਲੇਬੀ ਦੇ ਨਾਲ ਸ਼ਾਇਦ ਭਿੰਡੀਆਂ ਦਸੀਆਂ ਨੇ। ਤੂੰ ਰਹਿਣ ਦੇ, ਤੂੰ ਆਪਦੀ ਵਕੀਲਗਿਰੀ ਕਰ, ਵੈਦਗੀ ਕਰਨ ਦੀ ਲੋੜ ਨਹੀਂ ਤੈਨੂੰ। ਵੀਰ ਜੀ, ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲੈ ਕੇ ਆਈ। ਥੋੜਾ ਮਿੱਠਾ ਘੱਟ ਰੱਖਿਓ। ਵੀਰ ਜੀ, ਧੌਣ ਜੀ ਕਿਉਂ ਕੜਾਈ ਫਿਰਦੇ ਹੋ? ਨਾਰਮਲ ਨਹੀਂ ਬੋਲ ਹੁੰਦਾ? ਉਹ ਕਈ ਵਾਰੀ ਮੈਨੂੰ ਯਾਦ ਆ ਜਾਂਦਾ ਵੀ ਮੈਂ ਵਕੀਲ ਵੀ ਹਾਂ। ਚਲੋ ਮੈਂ ਆਈ। ਇੱਕ ਨਕਸ਼ਾ ਦਾ ਨਾ ਆਪਾਂ ਪਲਾਟਾਂ ਦੇ ਵਿੱਚ ਜਮਾ ਤੁਹਾਡੀ ਆ ਕੋਠੀ ਵਰਗਾ ਬਣਾਵਾ। ਆ ਕੋਠੀ ਵੇਖਿਓ ਭੈਣ ਜੀ, ਬਾਕੀ ਗੱਲਾਂ ਤਾਂ ਠੀਕ ਹੈ, ਪਰ ਮੈਨੂੰ ਤੁਹਾਡਾ ਆ ਝੋਟੇ ਸਿਰਾ ਜਾਂ ਰਿਸ਼ਤੇਦਾਰ ਕੁਛ ਠੀਕ ਨਹੀਂ ਲੱਗਦਾ। ਇਹ ਗੱਲ ਉਹਨੂੰ ਮੂੰਹ ਖੁਰ ਦੀ ਬਿਮਾਰੀ ਹੈ। ਬੇਬੇ, ਆ ਕਾਲਾ ਨਾ ਕਿਉਂ ਫਿਰਦਾ ਇੱਥੇ? ਕਿਤੇ ਤੁਹਾਡੀਆਂ ਮੁਰਗੀਆਂ ਨੂੰ ਇੰਨਾ ਟੰਗ ਮਾਰ ਜੇ? ਇਹੋ ਜਿਹੇ ਬੰਦੇ ਨੂੰ ਤਾਂ ਕੋਈ ਦੇਣੀ ਨਹੀਂ ਟੱਪਣ ਦਿੰਦਾ, ਇਹ ਇਹਨੂੰ ਅੰਦਰ ਬਿਠਾਈ ਖੜੇ ਨੇ। ਮੈਂ ਤਾਂ ਫਟਕਣ ਨਹੀਂ ਦਿੰਦੀ, ਇਹ ਤੇਜ ਕੌਰ ਹੀ ਹੈ, ਇਹਨੇ ਵੀਰਾ ਜੀ ਕਹਿ ਕੇ ਸਿਰ ਚੜਾ ਲਿਆ। ਚੱਲ, ਤੂੰ ਤਾਂ ਅਜਿਹੇ ਜਿਹਾ ਵੀ ਹੈ, ਸਾਡਾ ਰਿਸ਼ਤੇਦਾਰ ਤਾਂ ਹੈ, ਇਹ ਕਾਲੂ ਜਾਂ ਸਾਡਾ ਕਿਤੇ ਢੇਕਾ ਲੱਗਦਾ। ਆ ਮਾਸੀ ਪਤਾ ਨਹੀਂ ਕੀ ਬੋਲਦੀ। ਠੀਕ ਹੈ ਜੀ, ਕਰਾਂਗੇ। ਹਟਦੀ ਨਹੀਂ, ਜਮੀ ਠੀਕ ਹੈ। ਚੱਲ ਆਲੋ ਚਾ। ਨਵੀਂ ਨਹੀਂ ਦਿਸ ਰਿਹਾ ਕਿਤੇ ਵੀਰ ਜੀ? ਉਹ ਤਾਂ ਕੱਲ ਸਵੇਰੇ ਹੀ ਕਾਲਜ ਨਿਕਲ ਗਿਆ ਸੀ। ਕਾਲਜ ਨਿਕਲ ਗਿਆ ਤਾਂ ਠੀਕ ਹੈ, ਇਸ ਉਮਰ 'ਚ ਮੁੰਡੇ ਹੱਥੋਂ ਵੀ ਨਿਕਲ ਜਾਂਦੇ ਹੁੰਦੇ ਆ, ਥੋੜਾ ਜਿਹਾ ਧਿਆਨ ਰੱਖਿਆ ਕਰੋ। ਮੈਂ ਤਾਂ ਕਹਿੰਦਾ ਹੁਣ ਉਹਦੀ ਉਮਰ ਹੋ ਗਈ, ਕੋਈ ਰਿਸ਼ਤਾ ਰੁਸ਼ਤਾ ਵੇਖੋ। ਲਾਡੋ, ਤੈਨੂੰ ਯਾਦ ਹੈ ਅੱਜ ਤੱਕ ਹਰ ਕੰਮ ਵਿੱਚ ਪਹਿਲ ਮੈਂ ਹੀ ਕੀਤੀ ਹੈ। ਤੇ ਲੈ, ਚੰਗੀ ਗੱਲ ਆ ਨਾ ਫਿਰ, ਕਹਿੰਦੇ ਨਹੀਂ ਹੁੰਦੇ ਲੇਡੀਜ਼ ਫਸਟ? ਨਾਲੇ ਜਿੱਦਾਂ ਦੀ ਤੇਰੀ ਦਹਿਸ਼ਤ ਸੀ ਕਾਲਜ ਦੇ ਵਿੱਚ, ਮੇਰੇ ਤੋਂ ਕਿਤੇ ਪ੍ਰਪੋਜ਼ ਕਰਨ ਆ ਜਾਂਦੇ ਨੇ। ਅੱਜ ਆਪਣਾ ਰਿਜ਼ਲਟ ਆਉਣਾ ਨਾ, ਰੱਬ ਕਰੇ ਸਭ ਵਧੀਆ ਹੀ ਹੋਵੇ। ਐਕਸਕਿਊਜ਼ ਮੀ,
ठीक है यार तू? हाँ चल मेरा भरा पानी पी ला, पीला पीला। ओए एक्सक्यूज मी, आ थोड़ी कापी डेगी सी उथे। की होया? हाँ यारे मुंडा पग बड़ी सोहनी बन दे, पर पहला तो कदे देखा नहीं कॉलेज। सानू भी पढ़ा दे जी। सत श्री अकाल जी। देख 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 ता लग रही जावे, देख भैया। कैंटीन चल दे आप। अरे सूर च तिक्की मिर्च लगदी है। ਪੈਂਦੇ ਮਾਹੀ ਛੱਡ, ਇਹ ਮੇਰ ਦਾ ਮੁੰਡਾ। ਚੱਲ ਆਪਾਂ ਚੱਲੀਏ ਮਾਹੀ। ਓਏ ਇੱਜ਼ਤ ਨਾਲ ਸਤਿ ਸ਼੍ਰੀ ਅਕਾਲ ਬੁਲਾਈਦੀ ਹੈ, ਤੁਹਾਡੀਆਂ ਭੈਣਾਂ ਵੀ ਇੱਥੇ ਪੜ੍ਹਦੀਆਂ ਨੇ। ਨਵੀਆਂ ਹੀ ਲੱਗਦੀਆਂ। ਬਾਹ ਛੱਡ, ਜਾਣਦੀ ਹਾਂ ਮੈਂ ਕੌਣ ਹੈ। ਉਹ ਤੁਹਾਡੀ ਜਾਣਦੀ ਹਾਂ, ਮੇਰ ਦਾ ਮੁੰਡਾ ਹੈ। ਕੀ ਸੀ ਓਏ, ਬਾਹ ਕੀ ਸੀ ਓਏ? ਯਾਰ ਮੇਰੀ ਗੱਲ ਸੁਣ, ਕੱਲ੍ਹ ਆਪਾਂ ਕਾਕੇ ਦਾ ਵਿਆਹ ਦੇਖਣ ਚੱਲੀਏ, ਤੂੰ ਚੱਲੇਂਗੀ ਕੰਗਨ? ਹਾਂ ਸੰਧੂ, ਕੀ ਖਾਏਗਾ? ਚਿਕਨ ਰੋਲ। ਚਿਕਨ ਰੋਲ ਦੋ ਦੋ ਕੇ ਤਿੰਨ ਤਿੰਨ ਬਾਈ ਯਾਰ, ਤਿੰਨ ਚਿਕਨ ਰੋਲ ਕਰ ਦਿਓ। ਉਹ ਮੁੰਡਾ ਪੱਕ ਹੀ ਨਹੀਂ ਸੋਹਣੀ ਬਣਦਾ, ਤੂੰ ਉਹਦਾ ਨਾਮ ਪੁੱਛ ਕੇ ਆਣਾ। ਅੱਛਾ ਜੀ, ਚਲਾ ਮੋਨਾ ਆਪਾਂ ਚੱਲੀਏ। ਪਤਾ ਇਹਨਾਂ ਦਾ ਕਿੰਨਾ ਹੋ ਗਿਆ ਲਿਖਣੀ ਸਾਹਿਬ। ਐਕਸਕਿਊਜ਼ ਮੀ ਵੀਰੇ, ਤੁਹਾਡਾ ਨਾਮ ਕੀ ਹੈ? ਮੇਰਾ ਰਮਨ ਸਿੰਘ। ਹਾਂ ਆਏ कुछ नहीं, बस एदा नाम चेंज करांगे। ओ हेलो, ओ मिस्टर फुम्मन सिंह। ओ खोलो यार, ओ मेरी गल तो सुन जा। ਆਉਂਦਾ ਤਾਂ ਬੁਲਟ ਤੇ ਆ, ਪੱਗ ਵੀ ਸੋਹਣੀ ਬੰਨਦਾ ਹੈ, ਵੈਸੇ ਦੇਖਣ ਨੂੰ ਤਾਂ ਜੱਟਾਂ ਦਾ ਮੁੰਡਾ ਲੱਗਦਾ। ਮੈਥੋਂ ਡਰਦਾ ਜਾਂ ਫਿਰ ਮੈਨੂੰ ਅਵੋਇਡ ਕਰ ਰਿਹਾ? ਪਰਸੋਂ ਹੀ ਤਾਂ ਤੂੰ ਸਾਰਿਆਂ ਸਾਹਮਣੇ ਮੇਹਰ ਦੇ ਮੁੰਡੇ ਦੇ ਚਪੇੜ ਮਾਰ ਕੇ ਹਟੀ ਆ, ਮੈਗੀ ਤੇਰੇ ਤੋਂ ਤਾਂ ਸਾਰਾ ਕਾਲਜ ਡਰਦਾ। ਤੂੰ ਕਿਹੜਾ ਕੁਛ ਗਲਤ ਕੀਤਾ ਜਿਹੜਾ ਡਰੇ? ਖੱਲ ਵੀ ਤੂੰ ਅੱਧਾ ਘੰਟਾ ਬਾਥਰੂਮ ਚੋਂ ਬਾਹਰ ਨਹੀਂ ਨਿਕਲੇ, ਮੈਥੋਂ ਡਰਦਾ? ਮੇਰੀ ਬੇਬੇ ਕਹਿੰਦੀ ਹੈ ਕਿ ਕੁੜੀਆਂ ਤੋਂ ਬਚ ਕੇ ਰਹੀ। ਅੱਛਾ ਫੁੰਮਣ ਸਿੰਘ, ਗੱਲ ਦੱਸ, ਤੇਰਾ ਨਾਮ ਕੀ ਆ? ਨਵਜੀਤ ਸਿੰਘ ਚੱਜ। ਗੱਲ ਸੁਣ ਮੁੰਡੇ ਆ, ਜੱਟੀ ਦਾ ਆ ਗਿਆ ਤੇਰੇ ਤੇ ਦਿਲ, ਹੁਣ ਦੱਸ ਕਿਵੇਂ ਕਰਨੀ ਆ? ਯਾਰ ਮੈਂ ਇੱਕ ਗੱਲ ਸੋਚਦਾ ਸੀ ਕਿ ਤੂੰ ਇੰਨੇ ਅਮੀਰ ਘਰਾਂ ਦੇ ਮੁੰਡੇ ਛੱਡ ਕੇ ਆ ਸਾਡੇ ਗਰੀਬਾਂ ਦੇ ਕਿੱਦਾਂ ਮਿਹਰਬਾਨ ਹੋ ਗਈ। ਗੱਲ ਮੇਰੀ ਗਰੀਬੀ ਦੀ ਨਹੀਂ ਹੁੰਦੀ, ਬਸ ਦਿਲ ਨੂੰ ਲੱਗੀ ਦੀ ਹੁੰਦੀ ਹੈ। ਵੈਸੇ ਮੈਨੂੰ ਤੇਰੀ ਪੱਗ ਬਹੁਤ ਸੋਹਣੀ ਲੱਗੀ ਸੀ। ਆਏ ਹਾਏ, ਤੇਰੀਆਂ ਆਹੀ ਗੱਲਾਂ ਕਰਕੇ ਨਾ ਮੇਰਾ ਪਿੰਡ ਜਾਣ ਨੂੰ ਜਮਾਂ ਜੀ ਨਹੀਂ ਕਰਦਾ ਯਾਰ। ਮੈਂ ਵੀ ਕਿਹੜਾ ਚਾਹੁੰਦੀ ਹਾਂ ਕਿ ਤੂੰ ਮੇਰੇ ਤੋਂ ਦੂਰ ਹੋਵੇਂ। ਅੱਛਾ ਜੀ, ਨੀ ਤੂੰ ਕਿਵੇਂ ਤੋਰੀ ਵਾਂਗੂ ਮੂੰਹ ਲਟਕਾਈ ਫਿਰਦੀ ਐ? ਮੰਮੀ ਕੋਲੋਂ ਕਿੱਟੀ ਦੇ ਪੈਸੇ ਮੰਗੇ ਸੀ, ਅੱਗੋਂ ਕਹਿੰਦੇ ਮੁਰਗੀਆਂ ਨੇ ਅੰਡੇ ਘੱਟ ਦਿੱਤੇ ਐ। ਉਹਨੂੰ ਕਹਿ ਜੇ ਮੁਰਗੀਆਂ ਨੇ ਅੰਡੇ ਘੱਟ ਦਿੱਤੇ ਐ ਨਾ ਤਾਂ ਤੂੰ ਦੇ ਕੇ ਪੂਰੇ ਕਰ ਦੇ। ਲੈ ਫੜ ਬੇਬੇ, 100 ਰੁਪਏ ਨਾਲ ਮੇਰਾ ਕੀ ਬਣਨਾ? ਇਹ ਤੋਂ ਵੱਧ ਤਾਂ ਉਹ ਲਾਲੇ ਨੇ ਕਿਰਾਇਆ ਮੰਗ ਲੈਣਾ। ਲੈ ਕਰ ਲੋ, ਕੁਛ ਵੀ ਕਰ ਲੋ, ਮੈਂ ਇਸ ਘਰ ਵਿੱਚ ਕਿਸੇ ਨੂੰ ਫਾਲਤੂ ਖਰਚ ਨਹੀਂ ਕਰਨ ਦੇਣਾ। ਫਾਲਤੂ ਖਰਚਣ ਨੂੰ ਕੀ ਅਸੀਂ ਠੇਕੇ ਤੇ ਦਾਰੂ ਪੀਣ ਜਾਂਦੇ ਆ? ਬੇਬੇ ਕਦੇ ਤੇ ਸਿੱਧੀ ਤਰ੍ਹਾਂ ਗੱਲ ਕਰ ਲਿਆ ਕਰ। ਨੀ ਕੁੜੇ, ਮੈਂ ਕੀ ਮੂੰਹ ਜਲੇਬੀ ਕੱਢਦੀ ਆ? ਬੇਬੇ ਤੂੰ ਤੇ ਨਾ ਲੜਨ ਲਈ ਤਿਆਰ ਹੀ ਰਹਿਣੀ ਹੈ। ਨੀ ਇਹ ਤਾਂ ਫਿਕਰ ਨਾ ਕਰ, ਇਹ ਤਾਂ ਬੁੜਬੁੜ ਕਰਦੀ ਰਹਿੰਦੀ ਹੈ। ਤੇਰੇ ਕੋਲ ਮੇਰਾ ਏਟੀਐਮ ਕਾਰਡ ਹੈਗਾ ਨਾ, ਜਿੰਨੇ ਮਰਜ਼ੀ ਪੈਸੇ ਕਢਾ ਲੈ, ਜਾ ਆਪਦੀ ਕਿੱਟੀ ਤੇ। ਨਾ ਬੇਬੇ, ਹੁਣ ਨੀ ਮੇਰਾ ਜਾਣ ਦਾ ਮੂਡ। ਇਹ ਬੇਬੇ ਨਾ ਐਵੇਂ ਸੂਤ ਨਹੀਂ ਹੋਣੀ। ਵੇ ਬਟਲਾ, ਇੱਧਰ ਆ, ਦੱਸ ਕੋਈ ਚੰਗਾ ਜਿਹਾ ਟੋਟਕਾ। ਹੱਥ ਧੋ ਕੇ ਦੱਸਦਾ ਜੀ, ਲਿਬੜੇ ਮੇਰੇ। ਹੱਥ ਧੋਣ ਨੂੰ ਰਹਿਣ ਦੇ, ਮੈਨੂੰ ਗੱਲ ਵੀ ਨਾ ਲਿਬੜੀ ਚਿਬੜੀ ਚਾਹੀਦੀ ਹੈ। ਅੱਛਾ ਜੀ, ਲਿਖੋ ਫਿਰ। ਤੇਰੀ ਬੇਬੇ ਲਿਬੜੀ ਤਿਬੜੀ ਜੀ ਐਵੇਂ ਪੇਚੇ ਪਾਉਂਦੀ ਹੈ।
तेरी बेटी देख ये लिखे तू ही मार को गी आर दी ना पार दी फिरे फकारे मार दी बठला है वेक ये ता बीबी जी बड़ा ही हो गया लिखो फिर दस नाम जापला न माने जिंदे मेरी ये सहादा परोसा हुई ना तू भी सेट अमरी काला आइटम बाब दिल होना चाहिए जवान उम्र आज की रखी आ देख बटला बेबे गुरदास मान गांधी फिर दिया कोई नहीं जी आपा जमड़ा खा दिने केड़ा जगते नु छड़ के पक्ते नु कर ले जिन होना तेरा सहाई लिख फिर लिख बेबे थोड़ा फोन तो हैंग हो गया चापा इन्हू ना चुले चुड़ा दे मैंनो नवा आईफोन 10 लेने ही पऊगा हो ही नहीं जी तू लगदा पार्टी हथियार सेट गी मैनू लगदा बेबे ते यमले दा असर हो गया पंक्ति करन लग पई है सही है जी जागत है नु छड़ के तू पागल ते नु कर ला ओए रुक जाओ है ऐसा तो नहीं कर हो सकता भूआ दा मैनू पहला जगेन सी ऐडा नहीं बड़ा हो सकता उन्होंने घर पानी दे रहा हां जी महाराज की लभदे ओ भरावा आपदे लई घर लभदा ਚੰਗਾ ਬੰਦਾ ਆਪਦਾ ਹੀ ਘਰ ਲੱਭਦਾ ਫਿਰਦਾ ਉਹ ਨਹੀਂ ਹਾਂ ਭਰਾਵਾ ਕਿਰਾਏ ਤੇ ਲੱਭਦਾ ਕਿਰਾਏ ਤੇ ਹਾਂ ਜੇ ਆਪਾਂ ਨੂੰ ਚੱਜ ਦਾ ਕਿਰਾਏਦਾਰ ਮਿਲ ਗਿਆ ਨਾ ਪੁੱਤ ਇਹ ਕਮਰਾ ਆਪਾਂ ਕਿਰਾਏ ਤੇ ਦੇ ਦੇ ਤੈਨੂੰ ਉਹਦੇ ਮੂਹਰੇ ਹੱਥ ਅੱਡਣ ਦੀ ਲੋੜ ਨਹੀਂ 6 ਮਹੀਨੇ ਚ ਆਈਫੋਨ ਮੇਰਾ ਦੇ ਬੱਚਾ ਹਾਂਜੀ ਇੱਧਰ ਕੀ ਜਾਂਦੀ ਜਾਣਾ ਖਬਰਦਾਰ ਜੇ ਤੂੰ ਆਪਣੀ ਬੀਬੀ ਨੂੰ ਦੱਸਿਆ 200 ਰੁਪਏ ਮਹੀਨਾ ਤੇਰਾ ਕੀ ਗੱਲ ਮਾਲਕ ਉੱਪਰ ਬੈਠਾ मालक ऊपर ही बैठा है गल सुन उरा मिल जूगा पक्का हां दस पर 200 रुपया लगू ठगा है पेंट बसया नहीं मंगते पहला गए हट जा मेनू सोचन दे सोच ले और खड़ जा यार हां दस घर नहीं कमरा ओ चल कमरा ही दिखा मैं कला कब्जा लेना तू कब्जा ता नहीं लेना पर मैं ता 200 रुपया लेना है तो भी ठग लगदा ओ ब्रेका ला लग गई मारनेगा मालका नू बुला के ले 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 ओ वाह ओ माय गॉड कमरा ता ठीक है ओ मंजा पिया चलो पुंजे नहीं सुना पऊगा अरे गला मैं टीवी किथे लाऊंगा ओ फिटे मुंडे मारया टीवी तेरे कोल है नहीं मोबाइल ते काम चलावांगा की कर दवे मुंडिया कमरा देख रहे हैं जी ओ बेबे काम पूछ दिया कमरा देखना भी ते काम ही है ठीक है काम तो पहला ना दस्ते रखी है एडवोकेट बूटा सिंह देखिया ना तो पहला काम दस्ता मैं तो वकील ही है ये लगदा जज लगी रही है 7000 किराया हो ठीक है जी ते बिजली पानी दा 3000 मैनू मंजूर है जी ते 15 कहंदी ते फोन छेती ले लेंदी मन ते नहीं जाने 200 घट कहता होवे 500 मंगना सी चाहे 20000 कहंदी मैं कड़ा देने सी आ लो बेबे 1000 रुपया शगन दे तौर ते किराया अड मुंडा बड़ा चंगा है स्कूटर करके आया जी अंदर टावर नाली छड़ा मुंडा टावर नाली छड़ा टावर नाली छड़ा मुंडा टावर नाली छड़ा ओए कौन है तू सारा कमरा मुश्काया होया मैं किराएदार जी किने रखे तेनू किराएदार मालक ने ओए मालक मैं आ अच्छा अच्छा ਉਹ ਮੈਂ ਨੌਕਰ ਹੁਣੇ ਬੁੱਢੇ ਜਿਹੇ ਇਸਦੇ ਸਕੇ ਜੀ ਠੀਕ ਹੈ ਤੂੰ ਠੀਕ ਸਮਝਿਆ ਮੈਂ ਤਾਂ ਜੀ ਉਹਨਾਂ ਨੂੰ ਐਡਵਾਂਸ ਵੀ ਦੇਤਾ ਐਡਵਾਂਸ ਦਿੱਤਾ ਹਾਂਜੀ ਹੁਣ ਗੱਲ ਸੁਣ ਲੈ ਕਿਰਾਇਆ ਮੈਨੂੰ ਦੇਣਾ ਹੈ ਤੇ ਇੱਕ ਗੱਲ ਮੇਰੀ ਕੰਨ ਖੋਲ ਕੇ ਸੁਣ ਲੈ 6 ਵਜੇ ਤੋਂ ਬਾਅਦ ਘਰੋਂ ਬਾਹਰ ਨਹੀਂ ਜਾਣਾ ਜੇ ਬਾਹਰ ਹੈ ਤੇ ਅੰਦਰ ਨਹੀਂ ਵੜਨਾ ਤੇ ਜੁਰਾਬਾਂ ਨਾ ਰੋਜ਼ ਧੋਣੀ ਹੈ ਤੇ ਕੱਪੜੇ ਸੁੱਕਨੇ ਬਾਹਰ ਨਹੀਂ ਪਾਣੇ ਠੀਕ ਹੈ ਜੀ यार 6 बजे बड़ा जल्दी नहीं चलो कोई नहीं 5 बजे कचहरियां बंद
अद्धा घंटा मटर कश्ती, 6 बजे घर ते काम जमा लौटा हुए। मैनू तो कितना मुश्किल नहीं आती। तू कौन? तेनू कमरे च किने मारिया? ला मालका ने। मालका? मालकिन तो मैं ओ कहंदी सी मैं मालकना। केड़ी? जेड़ी वड्डी उम्र दी है कि छोटी? नहीं अपने ओ दरमियानी जी। ओहो मेरी सास की मेरी दादी सास। लो मैनू हुण उधार कर दे गई है। हां इन्ना का भाई ओ वड्डी उम्र दी सी। अच्छा बेबे होने आ। हां फिर ठीक है, फिर तो तू साडी पार्टी दा ही है। कमाल दी गल हो गई, इको घर विच तीन तीन पार्टियां बनियां। मैं तो हुण ए नहीं समझ लगदी मैं केड़े बन्ने ओ जिंदाबाद दा नारा लावां, केड़े बन्ने ओ मुर्दाबाद दा नारा लावां। मैं दसदा, बेबे आ वड्डी, ओदी नूह आ तेज कौर, तेज कौर दा मुंडा बेबे दा पोता अमरजीत जेड़ा अमरीका रहिंदा, लवलीन ओदे घरों आ, बेबे दी पोत नूं ते बीबी दी नूह। बेबे दी लवलीन नाल बनदी आ, बीबी दी लवलीन नाल नहीं बनदी। बेबे ते बीबी दे हमेशा सिंग फसे रहिंदे आ। हुण तू देख ला बिगी कर, इहदा हवा लै गया। लाडो कदों तक आपां इहदा विआह दे सुपने सजाउंदे रहांगे? असलियत विच हुण तां अपने घर विआह दी गल तोर लै। तैनूं पता घरे विआह दी गल करनी किन्नी औखी हुंदी आ। इह गल तूं कह रहे आ, ओह वी इक मुंडा हो के। ओह जे तूं मेरी जगह हुंदी ना तैनूं फिर पता लगदा कि बेबे की चीज आ ते मम्मी की चीज आ। बेबे? हां फटाफट फेसबुक खोलो। लै खुली पई। मम्मी दी आईडी ते जाओ। आ लै आही है देखो। अच्छा नवा सूट? लै हुण तां कहंदी रहंदी है ते मुर्गियां अंडे कट देंदियां ने। देख वेले लो कमेंट दे दे के ना झूठियां तारीफां दे पुल बन देंदे ने। लै तू भी मारकूगी? लिख भांडिया ते ढेर लगे पै, मांज लै। भेजता रिप्लाई आया। की कहंदी है? लिखिया है अगे केड़े तुसी भांडे मांजदे हो। अच्छा लिख आ सूट भैणा दी हट्टी तो खरीदा लगदा। जिंदे वास्ते रहन मेरे पेके, मेरे वीरां दी खरीद है। बेबे मम्मी दे कमेंट ते साडे नालो ज्यादा लाइक होए पे है। नी मेरे हाण दी हाले वेलियां नी ना होईयां। मार तू भी कोई करारा जवाब। बेबे मैनू लगदा सानू ब्रेक ले लेनी चाहीदी है। अच्छा क्यों? क्योंकि मम्मी तो ऑफलाइन हो गई। सत श्री अकाल। सत श्री अकाल जी। सत श्री अकाल जी। सत श्री अकाल भैन जी। आओ बैठो भैन जी, बैठो। हां जी हां जी। तुसी बैठो बेबे, मैं चाय बना के लेके आनी है। चंगा पुत बना ले। हां जी। अपने 2 बजे ना बलविंदर होना के सुखमणी साहब दा पाठ है। अच्छा जी। हां हां असी जरूर आवांगे। चंगी गल भैन जी, नाले ना ਲੋਕਾਂ ਨੂੰ ਹੋਰ ਗੱਲਾਂ ਤੋਂ ਵਿਹਲ ਮਿਲ ਜੂਗੀ। ਹਾਂ ਹਾਂ ਨਾਲੇ ਬਜ਼ੁਰਗਾਂ ਨੂੰ ਵੀ ਰੱਬ ਦਾ ਨਾਂ ਲੈਣ ਦਾ ਮੌਕਾ ਮਿਲ ਜੂਗਾ। ਹਾਂ ਸੱਚ। ਹਾਂਜੀ ਵਿਹਲੇ ਕੰਮਾਂ ਤੋਂ ਯਾਦ ਆਇਆ ਵੀ ਕਿਸੇ ਨੇ ਮੋਬਾਈਲ ਨਹੀਂ ਨਾਲ ਲੈ ਕੇ ਆਉਣਾ। ਸਾਰਿਆਂ ਨੇ ਰੱਬ ਦਾ ਨਾਂ ਲੈਣਾ। ਸੰਧੂ ਓਏ। ਹਾਂ ਓ ਯੈਲੋ ਸੂਟ ਵਾਲੀ ਵੇਖ ਘੈਂਟ ਆ ਨਾ। ਬਾਲੀ ਸੋਹਣੀ ਆ ਬਾਈ। ਯਾਰ ਤੇਰੀ ਇਹਨਾਂ ਗੱਲ ਬਣ ਗਈ ਨਾ। ਤੂੰ ਤਾਂ ਵਿਗੜਿਆ ਹੋਇਆ ਆ, ਤੂੰ ਮੇਰੇ ਵਾਲੇ ਨੂੰ ਵਿਗਾੜ ਜਾਂਦਾ। ਨਾਲੇ ਤੈਨੂੰ ਪਤਾ ਨਹੀਂ ਕੰਗਣ ਤੇਰੇ ਤੇ ਕਿੰਨਾ ਮਰਦੀ ਹੈ। ਹੈ ਉਹ ਮੇਰੇ ਤੇ ਮਰਦੀ ਹੈ ਨਾ? ਤੂੰ ਦੱਸਿਆ ਨਹੀਂ। ਓਏ ਉਹ ਤਾਂ ਟੀਰ ਮਾਰਦੀ ਹੈ, ਗੱਲਾਂ ਇਹਦੇ ਨਾਲ ਕਰਦੀ ਹੈ, ਦੇਖਦੀ ਮੈਨੂੰ ਰਹਿੰਦੀ ਹੈ। ਤੂੰ ਚੰਗੇ ਹੋ ਯਾਰ, ਦੋਵੇਂ ਜਾਣੇ ਹੋਈ, ਇਹਨੇ ਮੇਰੀ ਗਰਦਨ ਤੋੜਤੀ, ਤੂੰ ਜੁੱਤੀ ਮਾਰੀ ਜਾਂਦੀ ਆ। ਯਾਰ ਕਮਾਲ ਹੋ ਗਈ ਹੈ। ਆ ਮੈਨੂੰ ਕਚਹਿਰੀ ਘੱਟ ਲੱਗਦੀ ਆ, ਸਬਜ਼ੀ ਮੰਡੀ ਜ਼ਿਆਦਾ ਲੱਗਣ ਡਈ ਆ। ਉਹ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਨ ਵਾਲੇ ਉਹ ਤਜਰਬੇ ਕਾਲ ਵਕੀਲ ਨੂੰ ਉਹ ਅੱਡਾ ਲਾਉਣ ਲਈ ਜਗ੍ਹਾ ਨਾ ਮਿਲੇ। ਲੱਖ ਲਾਣਤਾਂ ਬਈ, ਇਸ ਕੰਟਰੀ ਦਾ ਤਾਂ ਰੱਬ ਹੀ ਰੱਖਾ ਹੈ। ਓ ਮਾਈ ਗੋਡ, ਉਹ ਬੂਟਿਆ ਉਹ ਜਗ੍ਹਾ ਹੈਗੀ, ਇਸ ਤੋਂ ਪਹਿਲਾਂ ਕੋਈ ਜਗ੍ਹਾ ਮਿਲਕੇ। ਉਹ ਤੇਰਾ ਇੱਦਾਂ ਹੀ ਨਾ ਜਾ ਤੂੰ, ਕਿ ਤੇਰੀ ਕਿਸਮਤ ਢੱਡੀ ਆ। ਲਾ ਬੂਟਿਆ ਸਕੂਟਰ ਦਾ ਸਟੈਂਡ, ਫਿਰ ਆਪ ਹੋ ਸਟੈਂਡ। ਆ ਲੈ ਪਹਿਲਾਂ ਤਾਂ ਆਪਣੀ ਦੁਕਾਨ ਸਜਾਈਏ, ਫਿਰ ਆਪਾਂ ਬਾਅਦ 'ਚ ਆਪਾਂ ਨੂੰ ਸਜਾਵਾਂਗੇ ਆਪਣੇ ਆਪ ਨੂੰ। ਇਹ ਆ ਲੈ ਇਹ ਵਾਹ, ਮਿੱਤਰਾਂ ਦੀ ਜੱਤਰੀ ਤੋਂ ਉੱਡ ਗਈ ਅੰਬਰਦ।
अपने छोटू मर जा आई इधर। ओ भाई ले आता मैं पूरा ही गया, हुन तू मैनू ये दस तेनू मेरा ना किने दसिया। ओ पतंदरा ओ तू तो कचहरी च पूरा वर्ल्ड फेमस है। ओ ओ घंटिया बजिया अंदर नू भज दे के सारे छतरी थले साल बनेंगे। वाओ मर्सिडीज ओ बूटिया सही फैसला लिया ओए 150 केसा बाद ओए हैं बड़ा तगड़ा बंदा लग रही हो। ओ हां मतलब ना रखा हो हैं सत श्री अकाल जी सत श्री अकाल भलाईया जी जिकारा छड़े ओ बूटिया पहले दिन ही इन्ने सत्कार नाल बोनी कमाल ही हो गया ओए बंदा भी कैंटा ओ जिनू सासिकल बुला के इना साह चढ़ गया ओए। देखिया छोटू अपने क्लाइंट किन्ने सियाने ने सासिकल बुलांदे बुलांदे योगा कर लेंदे रे देख के मैं तो अंदरो बुलाई सी सासिकल चाह पानी पुछया नु वैसे मैनू पार्टी ठीक लगदी है अद्धा केस दा समान तां नाल ही लई फिरदा। केस दी केड़ी गल करदे हो सर ओ तां आपदे उठन बैठन दा समान भी नाल ही लई फिरदा। चल बुला फिर ओनू। ठीक है सर। ओ बाई जी आ जाओ खंगूड़ा साहब बुला रहे ने। तू चल आ ता हिसाब च आ गया बूटा तेरे ओए हुण ए मैनू कहूगा आ केस बड़ा उलझ गया ए बूटा जी तुसी हल करो खेचो तैयारी हो बूटिया आ जाओ पाजी बैठो। अच्छा किन्ना का पुराना केस है भाई साहब? केस ता तुसी मैनू अजे दस्या ही नहीं। वैसे मैं फौजदारी केस दे 31,000 रुपया लेना तलाक दा मैं 11,000 रुपया ते जिथे गा खड़ जाए मैं जान नहीं दिंदा। वैसे काफी तजर्बा है इस लाइन दा थोनू भी अद्धे वकील दा तुसी बड़े पए। ओ भाई साहब अद्धा वकील ही मैं पूरा वकील हां एडवोकेट बूटा सिंह। ओ छोटू काढो इनू बाहर इथों चकाई दी टड फोड़ी पतंदर अपने शरीक जम्मण नु फिरदा नाले चा कैंसल कर दे सप्पा नु थोड़ा दूध पीणा सी। चल भाई बाहर चल निकल इथों। ओ गल सुन 150 विचों 140 केस हल कीते आ गल्ला मारदा बाकी 200 केसां दा मैं मोढे दा भार चकी फिरदा। ओ तेरे मोढे ते तेरे अपने कोट दा भार नहीं चक सकदे 200 केसां दा किवें चक लेणगे निकल बाहर इथों। ओ तैनू चाके ले जिया गल्ला मारदा ई देखे तेरे अगे तू निकल बाहर। ओ मैं कहना चल बकवास करदा चल ओए चक अपनी टड फोड़ी ते ले जा इनू परे। ओ मेरिया निक्या वीरिया ओए छोटू ओए पुत्र ओए हेलो ओ कचहरी तेरी अड्डी चढ़ाई है ओ बड़ा होके तू वकील ही बनना ते स्टाफ मेंबर नाल कदे भी बगाड़ी दी नहीं हुंदी समझ गल। ते गल सुन जे तेरे साहब कोल को केस लोड नहीं आंदा ना तू केस इधर ले आ छतरी दे थले बैठ के करया करेंगे सॉल्व। गल सुन नाले जिन्ने केस आंदे ओ तेरे करके आंदे आ ओदे पल्ले दा टट्टू नहीं दस हुण समझया कि नहीं दाने भी अद्धो अद्धी बाकी तू समझदार बहुत है ऐ आले शगन ओ कमाइया तो पुत हुंदिया रहणिया पूरा हरामी आ गया बुड्ढा तेरे हिसाब चो लोट आ गया वे। देखो भी इस बार की बनता है जोर दूजी पार्टी दे ही बहुत लग्या होया। बस जनैल सिंह इस बार तो तेरी सरपंची फिर पक्की आ। ओ सुरेंद्र सिंह ये भी थोड़े वर्गे दोस्त मित्रां दे सिर ते ही है। और रामू है आ गेट खोल भज के हाँ मेरा माही पुत आ गया। हाँ जी हाँ जी। नमस्ते जी। बल्ले बल्ले जनरल सिंह तेरी कुड़ी माही तो जीप भी आप ही चला लेंदी है। ओए जीप नु छड मेरा पोता खेतां च ट्रैक्टर नाल वाही भी आप करदा है। ओए आ जा पोता आ जा शाबाश। सत श्री अकाल पापा सत श्री अकाल अंकल जी सत श्री अकाल सत श्री अकाल। ओ ठीक हो पापा? मैं बिल्कुल ठीक हां। तू अज बहुत टाइम लाता की गल? ओ पापा कंगन घर छड्डना सी ना तां थोड़ा लेट होगी। ले हुन इत्थे ले आउंदा मैं क्या सी बट हुन थोड़ा काम सी चलो फेर आ जाऊंगी। ते पापा मैं पूछना सी अपने मोटर नाल लगदे खेतां च कुछ बीजे तां नहीं होया? ना पुत बेलियां की गल? ते पापा मैं सोच रही सी इस बार आपां ऑर्गेनिक सब्जियां ते थोड़ी मक्की बीजांगे। सरदार जी ने सारे नौकरां नूं पहला ही हुक्म करता सी कि जो माही कहे ओही करना वा। जो मेरा पुत चाहू ओही बीज लांगे तां की होया। चलो ठीक है पापा मैं मम्मा नूं मिलावां। चंगा पुत पीला जा पानी। ओके पापा। ठीक है। ओए जरनैल सिंह मैनूं तां माही कुड़ी घट ते मुंडा ज्यादा लगदी है। ओ खेती दे कामकार च तां रुचि रखदी है तेरे कामकार च भी हथ वटाउंदी है। सुरेंद्र सिंह मैं अपनी धी नूं पुत्तां वांग पालिया ते मुंडिया वांगू खुल दती है।
मैं माण है अपनी धी ते। वो जो कुछ भी करे मेरी पग नू कदे दाग नहीं लगन दंदी। वैसे भी यार जे आप अपने बच्चों ते भरोसा ही नहीं करांगे ते बच्चे इस गल नू किवें समझणगे कि मां बाप का भरोसा नहीं तोड़ीदा। हुण पुत तेरी एडमिशन हो गई है, मन लगा के पढ़ना, ठीक है? ठीक है डैडी जी। वो यार नवी एक गल तो पक्की है बई, वो बच्चे जिंदगी जरूर कुछ बनते हैं जिन्हों के माँ प्यो उन्हें विश्वास करते हैं। वो साढ़े वाल जमा उल्टा कोई धेले दी नहीं सुनता, पता नहीं मेरा की बनूगा। फिर हैंग हो गया है, किराया मिल गया ना तो इनू नेट सेट के आऊंगी। बेबे असी किसे दी नौ तीनों कट बूटिया गोली कट देनी है तेरे विच दी। बस बीबी गोली ना मारी, तू तो गोली मार लगी अगा पिछा भी नहीं देखदी। तू मेरे नाल चुस्तियां चलाकियां ना कर, 1000 रुपया शगन दा दे के बाकी किराया तेरा प्यो देगा। बीबी चिंता ना कर, मेरा एक चंगा जिहा केस नूं हाथ पै लैंदे, 1000 नूं गोली मार, मैं तेरी चोली च 15000 रुपया पा दूंगा। चल देख दिया मैं तेनू। हां जे ना कराया है ना ते आ तेरी फिटबड़ी जी बेच के ना मैं आईफोन 10 ले लेना। ओनू बेच के तां बेबे सिर्फ कवर ले सकदी आ। चल भौंकदा कुत्ता, कवर आउणे करदा की फिरदा इह। जिन्ने दिन कोई नवा केस नहीं आउंदा क्यों ना 6 बजे तो बाद ही आईए, नाले बेबे दे मथे लगन नालों ना ते बूटा से भूआ नू लभ ओदी गोदी च बैठो। मार कक मैनू लगदा ते पैहे लाउण वाले, नहीं नहीं पैहे नहीं चाबी लाउण वाली है। ਉਹ ਤੇਰੇ ਆਪਦੇ ਡੈਡੀ ਦਾ ਕੀ ਨਾਂ ਹੈ? ਭਿੰਦਾ। ਮੈਂ ਗੁਆਂਢੀਆਂ ਦਾ ਨਹੀਂ ਪੁੱਛ ਰਿਹਾ। ਉਹ ਛੋਟੂ ਆ ਦੇਖੀ ਤਾਂ ਕੌਣ ਖੜਾ ਗਿਆ ਬਾਈਕ ਸਾਹਮਣੇ, ਇਹਨੂੰ ਕਹਿ ਪਰੇ ਕਰ ਇੱਥੋਂ, ਬਾਪ ਵਾਲੀ ਪਾਰਕਿੰਗ ਸਮਝੀ ਇੱਥੇ ਇਹਨਾਂ ਨੇ। ਠੀਕ ਹੈ ਸਰ ਮੈਂ ਦੇਖਦਾ। ਆ ਬਾਈ ਜੀ ਮੋਟਰਸਾਈਕਲ ਸਾਈਡ ਤੇ ਕਰੋ, ਗਾਕਾਂ ਦੇ ਆਉਣ ਦਾ ਟਾਈਮ ਹੁੰਦਾ ਨਾ। ਤੁਸੀਂ ਇੱਥੇ ਭਟੂਰਿਆਂ ਦੀ ਰੇੜੀ ਲਾਉਣੀ ਹੈ? ਉਹ ਨਹੀਂ ਜੀ ਨਹੀਂ, ਥਾਂ ਰੁਕਦੀ ਆ। ਉਹ ਯਾਰ ਇਹ ਤੁਹਾਡੇ ਪਿਓ ਦੀ ਥਾਂ? ਉਹ ਨਹੀਂ ਬਾਈ ਜੀ, ਖੰਗੂੜਾ ਸਾਹਿਬ ਨੇ ਮਨਾ ਕੀਤਾ। ਤੇ ਫਿਰ ਖੰਗੂੜਾ ਸਾਹਿਬ ਦੇ ਪਿਓ ਦੀ ਥਾਂ? ਪਿਓ ਤੱਕ ਨਹੀਂ ਜਾਣਾ ਮੋੜ ਸਾਹਿਬ। ਪੈਂਦਾ ਉਹ ਕੁੱਤੇ ਵਾਂਗੂ। ਅੱਛਾ ਤੂੰ ਮੇਰੀ ਵਿਰੋਧੀ ਧਿਰ ਦਾ ਕੇਸ ਲੈ ਕੇ ਮੇਰੇ ਦਾਦੇ ਤੱਕ ਜਾ ਸਕਦਾ ਹੈ ਤੇ ਮੈਂ ਤੇਰੇ ਪਿਓ ਤੱਕ ਨਹੀਂ ਜਾ ਸਕਦਾ? ਮੈਂ ਤਾਂ ਜਾਊਂਗਾ ਹੀ, ਮੇਰਾ ਤਾਂ ਕੰਮ ਹੈ। ਇਹ ਫਿਰ ਮੇਰਾ ਵੀ ਕੰਮ ਹੀ ਸਮਝ। ਆ ਲੋਕਾਂ ਦੇ ਦਫ਼ਤਰਾਂ ਦੇ ਸਾਹਮਣੇ ਬਾਈਕ ਖੜਾਉਣਾ? ਮੇਰੀ ਗੱਲ ਧਿਆਨ ਨਾਲ ਸੁਣ ਲੈ, ਜ਼ਿਆਦਾ ਬਕ ਬਕ ਨਾ ਕਰ। ਇੱਥੋਂ ਆਪਣਾ ਸਪਲੈਂਡਰ ਜਿਹਾ ਲੈ ਕੇ ਤਿੱਤਰ ਹੋ ਜਾ, ਕਿਤੇ ਇਹ ਨਾ ਹੋਵੇ ਸਪਲੈਂਡਰ ਦਾ ਇਕੱਲਾ ਸਲੰਸਰ ਹੀ ਰਹਿ ਜੇ ਤੇਰੇ ਹੱਥ 'ਚ। ਮਾਰਦਾ ਬਕਵਾਸ। ਓ ਤੂੰ ਇਹ ਸ਼ਿੰਗਾਰਾ ਸਿੰਘ ਮੋੜ ਦਾ ਮੋਟਰਸਾਈਕਲ ਹੈ, ਇਹ ਤਾਂ ਇੱਥੇ ਹੀ ਖੜੂ ਲਾਲਾ ਜੋਰ। ਹਾਂ ਕਿੰਨਾ ਚਿਰ ਇੱਕ ਦੂਸਰੇ ਨੂੰ ਹੌਸਲੇ ਦਿੰਦੇ ਰਵਾਂਗੇ, ਆਖਿਰਕਾਰ ਗੱਲ ਤਾਂ ਆਪ ਹੀ ਕਰਨੀ ਪੈਣੀ ਆ ਨਾ। ਮੈਂ ਤਾਂ ਕਹਿੰਦੀ ਆ ਤੂੰ ਪਿੰਡ ਜਾ ਕੇ ਕਰ। ਉਹ ਨਾ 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 ਯਾਰ, ਮੈਂ ਨਹੀਂ ਫੋਨ ਕਰਨਾ ਜਿੰਨਾ ਚਿਰ ਆਪ ਫੋਨ ਨਹੀਂ ਆਉਂਦਾ ਇਹਨਾਂ ਦਾ। ਅੱਗੇ ਤੈਨੂੰ ਕਿੰਨੇ ਫੋਨ ਆਉਂਦੇ ਆ ਜਿਹੜਾ ਹੁਣ ਆਊ? ਵਿਆਹ ਦੀ ਗੱਲ ਤਾਂ ਤੈਨੂੰ ਆਪ ਹੀ ਕਰਨੀ ਪੈਣੀ ਆ, ਚਾਹੇ ਫੋਨ ਤੇ ਕਰ ਲਾ। ਮੈਂ ਗੱਲ ਕਰਾਂ ਕਿਹਦੇ ਨਾਲ? ਮੈਂ ਇੰਨਾ ਵੱਡਾ ਹੋ ਗਿਆ ਮੈਨੂੰ ਹਾਲੇ ਤੱਕ ਇਹ ਨਹੀਂ ਪਤਾ ਲੱਗਿਆ ਕਿ ਘਰੇ ਚੱਲਦੀ ਕਿਹਦੀ ਆ, ਬੇਬੇ ਦੀ ਜਾਂ ਮੰਮੀ ਦੀ? ਨਾ ਜੀ ਬੇਬੇ ਤੇ ਮੰਮੀ ਤੋਂ ਇੰਨਾ ਹੀ ਡਰ ਲੱਗਦਾ, ਫਿਰ ਤੂੰ ਭਾਬੀ ਨਾਲ ਕਿਉਂ ਨਹੀਂ ਗੱਲ ਕਰ ਲੈਂਦਾ? ਭਾਬੀ ਦੀ ਕੌਣ ਸੁਣਦਾ ਆ, ਉਹਨੂੰ ਤਾਂ ਆਪ ਨਹੀਂ ਕੋਈ ਪੁੱਛਦਾ, ਗੱਲ ਤਾਂ ਇਹਨਾਂ ਨਾਲ ਹੀ ਕਰਨੀ ਪਊ ਨਾ। ਫਿਰ ਇਹਦਾ ਹੱਲ ਹੁਣ ਕੀ ਆ? ਹੱਲ ਤਾਂ ਯਾਰ ਇੱਕੋ ਹੀ ਆ ਹੁਣ, ਨਾ ਮੈਂ ਇਹਨਾਂ ਦਾ ਫੋਨ ਚੁੱਕਣਾ ਨਾ ਮੈਂ ਪਿੰਡ ਜਾਣਾ। ਆਪ ਹੀ ਪੁੱਛਣਗੇ ਫਿਰ ਕੀ ਗੱਲ ਹੋਈ ਆ, ਫਿਰ ਦੱਸੂ ਮੈਂ ਆਪਣੀ ਗੱਲ, ਉਹ ਵੀ ਆਪਣੀਆਂ ਸ਼ਰਤਾਂ ਦੇ। ਕਿੱਥੋਂ ਧੜਕੋ ਧੜਕੀ ਜਨਾਨੇ ਜੇ ਨਾਲ ਮੱਥਾ ਲੱਗ ਗਿਆ, ਅੱਗੋਂ ਜੱਜ ਨਹੀਂ ਮਿਲਿਆ, ਕਹਿੰਦੇ ਜੀ 8 ਦਿਨਾਂ ਦੀ ਛੁੱਟੀ ਤੇ ਗਿਆ, ਹਾਂ ਜਾਓ, ਕਹਿੰਦੇ ਫੇਰ ਆਇਓ। ਸਤਿ ਸ੍ਰੀ ਅਕਾਲ ਸਰਦਾਰ ਜੀ। ਸਤਿ ਸ੍ਰੀ ਅਕਾਲ ਜੀ। ਕੋਈ 10 ਲੱਖ ਹੋਈ ਸੇਵਾ ਦੱਸਿਓ। ਤੁਸੀਂ ਕੌਣ? 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਨ ਵਾਲਾ, ਤਜਰਬੇਕਾਰ ਵਕੀਲ ਤੇ ਖੰਗੂੜੇ ਦੀ ਹਿੱਕ ਤੇ ਦੀਵਾ ਬਾਲਣ ਵਾਲਾ ਐਡਵੋਕੇਟ ਬੂਟਾ ਸਿੰਘ। ਤੁਹਾਨੂੰ ਪਹਿਲਾਂ ਕਦੇ ਨਹੀਂ ਵੇਖਿਆ ਇੱਥੇ? ਐਕਚੁਅਲੀ ਭਾਈ ਸਾਹਿਬ ਪਹਿਲਾਂ ਮੈਂ ਰੋਪੜ ਸੀਗਾ ਨਾ, ਉੱਥੇ ਪਹਾੜੀ ਏਰੀਆ ਹੋਣ ਕਰਕੇ ਆ ਗਰਮੀ ਘੱਟ ਗਈ ਤੇ ਲੋਕਾਂ ਨੇ ਲੜਨਾ ਬੰਦ ਕਰਤਾ,
फिर भी दास ने बहुते केसां दा मौके ते हल कीता। वैसे आ तुहाडी चलदी फिरदी दुकान मैं पहली बार देखी है। वैसे मीटर मीटर लम्मियां गल्लां ही करदे हो के कोई काम भी करदे हो कीर साहब? सरदार जी इधर ना देखो, तुसी इधर देखो, साडे बिजनेस विच बोलना ही कम है। ते तुसी एदा करो, आ लो दास दा कार्ड, हंबड़ा रोड न्यू इनक्लेव बठल होना दे घर दास रहिंदा है। बठल ओ सरदारनी तेज कौर जी दे ओना नाल दा अपनी गुड़ी लिहाज है, बहुत आना जाना उन्ना दे अपना। केड़े बठल दी नाले गल करदे हो ओए? ओथे तां पता नहीं किन्ने बाल्टियां चमचे टोकरे वर्गे नौकर आ उन्ना दे। ओ माय गॉड, अपनी मौड़ कलोनी दे नाल उन्ना दी जमीन लगदी है। ओ वाओ, फिर तां दास नूं इक केस दा मौका दिओ, फट्टे चक देंगे। साल क ठहर जो, टैची केस भर के देऊंगा केसां दा। चंगा। ओ बल्लो तेरे सरदारा, सरदार गेयर जे बड़े पौंदा, बोटिया तू भी अपने स्कूटर दा गेयर पा वे। की सोच रहे हो बेबे? मेरे पुत ने मेरी मर्जी तो बिना आ कश्मीरन जी नाल व्याह करा लिया, जिनू चज नाल पंजाबी भी नहीं बोलनी आउंदी। हुण मैं नवी दा व्याह आपदी मर्जी दी कुड़ी नाल करूंगी, जिहड़े मेरे चा अधूरे रह गए ने सारे पूरे करूंगी। वैसे ते इस घर विच मैनू कोई तकलीफ नहीं, पर भी जी अज भी उना दी मर्जी दे खिलाफ होए साडे व्याह नू लैके अज भी गुनहगारा दे कटेरे च खड़ा कर दिंदे। छे बजे तो पहला तो कादा घर बन, मैनू लगदा है अठ बजे तक नहीं घर बन दिंदी। भैया कुड़ी तो लगता पूरा शहर कमाऊगी। लै भैया तो मुड़ गई है, लग कर लो क्यों भांडा। इनू कहते हैं मुला की दौड़ मसीह तक, बूटिया तो अपने घर बढ़ गई, हूं तो तेन मुड़न जी भलाई आ। मैनू लगदा अज दा ये तेरे स्कूटर दा तेल मुका के छड्डू। ओ छेती चल, बहुत लेट हो गया, अज नहीं तेनू बेबे घर बन दिंदी लगदा। तेनू क्या सी 6 बजे तो पिछो घरे नहीं वड़ना, पर तू 7:30 दी खबर मिट पा दिया। ओ बेबे मैं 5 बजे वेला हो गया सी, मुड़के मेनू किराया चेते आ गया। हाँ। ते मैं एक गाहक तो पैसे लेने सी, ओनू लभदा लभदा 2.5 घंटे लेट हो गया। या फिर पैसे? नहीं पैसे तो नहीं दिते, हौसला जिहा दे के तोड़ता, कहिंदा पैसे 2-4 दिन तक फल। ओए तेनू हौसला दिता ना। हाँ? मैं तोड़िया तेरा हौसला, कन खोल के सुन लै, जे किराया ना ना दिता ता सवेरे ड्यूटी दे जान तो पहला ते ड्यूटी तो आके पिछो सारा घर दा काम करना। बे उठ ला, फटावे मैनू मेरी डांग। डांग दी लोड़ नहीं, फिर हां काम कर लो। जागदा की है? पैंदी आ बुढ़ी ओए। आटा नहीं गुनिया गया, जा छेती चूल्हे ते रोटी ला। ओए मुंडिया मेरा किराया कित्थे है?
ਮੈਨੂੰ ਨਹੀਂ ਲੱਗਦਾ ਬੀਬੀ ਜੀ ਮੈਂ ਇੱਥੇ ਬਹੁਤੇ ਦਿਨ ਕੱਟੂੰਗਾ, ਪਰ ਜਿੰਨੇ ਦਿਨ ਵੀ ਕੱਟੂੰਗਾ ਮੈਂ ਤੁਹਾਡਾ ਕਿਰਾਇਆ ਦੇ ਕੇ ਜਾਊਂਗਾ। ਪਰ ਤੁਹਾਨੂੰ ਵਾਸਤਾ ਹੀ ਬਾਬੇ ਕੁੱਪੀਆਂ ਵਾਲੇ ਦਾ, ਮੈਨੂੰ ਉਸ ਬੇਬੇ ਤੋਂ ਬਚਾ ਲਓ। ਉਹ 150 ਕੇਸਾਂ ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕਰਨ ਵਾਲੇ ਵਕੀਲ ਤੋਂ ਤੁਸੀਂ ਭਾਂਡੇ ਮਜਾਉਂਗੇ, ਚੰਗੇ ਲੱਗਦੇ ਆ। ਵੇ ਤੂੰ ਵਕੀਲ ਹੈ? ਤੁਹਾਨੂੰ ਬਾਹਰ ਖੜੇ ਸਕੂਟਰ ਤੇ ਲੱਦੇ ਸਮਾਨ ਤੋਂ ਤੇ ਤੁਹਾਨੂੰ ਮੇਰੀ ਡਰੈਸ ਦੇਖ ਕੇ ਪ੍ਰੋਫੈਸ਼ਨ ਦਾ ਨਹੀਂ ਪਤਾ ਲੱਗਦਾ। ਮੈਨੂੰ ਤੇ ਲੱਗਿਆ ਤੂੰ ਵੇਟਰ ਹੈ। ਕਾਹਨੂੰ ਵੇਟਰ ਆ ਜੀ, ਮੈਨੂੰ ਤਾਂ ਉਹ ਪਿੰਗੇ ਜਿਹਾ ਨੌਕਰ ਨੇ ਫਸਾਤਾ ਜੀ। ਉੱਤੋਂ ਬੇਬੇ ਨੇ ਪਿਆਰ ਹੀ ਬੜਾ ਦਿੱਤਾ, ਦੱਸਣ ਦਾ ਮੌਕਾ ਹੀ ਨਹੀਂ ਮਿਲਿਆ। ਨਹੀਂ ਤਾਂ ਮੈਂ ਆਪਣੀ ਭੂਆ ਦੇ ਘਰ ਰਹਿਣਾ ਸੀ, ਉਹ ਵੀ ਫ੍ਰੀ ਚ। ਤੇਰੀ ਭੂਆ ਇਸ ਸ਼ਹਿਰ ਚ ਰਹਿੰਦੀ ਹੈ? ਕਿਹੜੀ ਜਗ੍ਹਾ? ਵਿਆਹੀ ਤਾਂ ਫੁੱਫੜ ਨਾਲ ਸੀ ਜੀ, ਪਰ ਹੁਣ ਪਤਾ ਨੀ ਕਿਹਦੇ ਨਾਲ ਰਹਿੰਦੀ ਹੈ। ਇੱਕ ਮਿੰਟ ਮੇਰੇ ਕੋਲ ਤਾਂ ਬਸ, ਮੇਰੇ ਕੋਲ ਤਾਂ ਜੀ ਆ ਸਲਿੱਪ ਜੀ ਆ। ਵਿਖਾ, ਇਹ ਤੇ ਸਾਡੇ ਬਜ਼ੁਰਗਾਂ ਦਾ ਨਾਂ ਹੈ। ਵੇ ਕਿਹੜੇ ਪਿੰਡੋਂ ਹੈ ਤੂੰ ਜੀ? ਪੰਜ ਗ੍ਰਾਈ। ਉਹ ਤੇ ਮੇਰਾ ਪਿੰਡ ਹੈ। ਕਿਹਨਾਂ ਦਾ ਮੁੰਡਾ ਹੈ ਜੀ? ਮੈਂ ਪ੍ਰੀਤਮ ਸਿੰਘ ਪਟਵਾਰੀ ਦਾ ਮੁੰਡਾ ਹੈ। ਓਹੋ, ਪਹਿਲਾਂ ਕਿਉਂ ਨਹੀਂ ਬੋਲਿਆ? ਇਸ ਘਰ ਵਿੱਚ ਬੰਦਿਆਂ ਨੂੰ ਬੋਲਣ ਦਾ ਮੌਕਾ ਕਿੱਥੇ ਮਿਲਦਾ, ਨਾਲੇ ਫੇਸਬੁੱਕ ਰਾਹੀਂ ਤਾਂ ਗੱਲਾਂ ਹੁੰਦੀਆਂ। ਹੁਣ ਤੈਨੂੰ ਫਿਕਰ ਕਰਨ ਦੀ ਕੋਈ ਲੋੜ ਨਹੀਂ, ਤੂੰ ਇੱਥੇ ਹੀ ਰਹੇਗਾ, ਉਹ ਵੀ ਫ੍ਰੀ। ਜੇ ਕੋਈ ਕੁਝ ਕਹੇ ਤੇ ਕਹਿ ਦੇਈਂ ਕਿ ਮੈਂ ਆ ਤੇਰੀ ਭੂਆ। ਯੈਸ, ਭੂਆ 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 ਮਿਲ ਗਈ। ਉਹ ਭੂਆ, ਲਵ ਯੂ। ਬੇਬੇ ਗੱਲ ਦਿਲ ਤੇ ਨਾ ਲਾਵੀਂ, ਇਹ ਸਾਰਾ ਖਾਣ ਪੀਣ ਤਾਂ ਭੂਆ ਵੱਲੋਂ ਆ। ਭੂਆ ਦਾ ਮੈਂ ਭਤੀਜਾ ਜੋ ਹੋਇਆ, ਪਰ ਤੇਰਾ ਕਿਰਾਏਦਾਰ ਹੀ ਆ। ਨਾ ਜਾ ਕੇ ਬੇਬੇ, ਅੱਜ ਉਹ ਖਬਰ ਨੀ ਛਪੀ ਜਿੱਥੇ ਲਿਖਿਆ ਸੀ ਵਾਲੀ ਧੁੱਪ ਸੇਕਦੀ ਸੇਕਦੀ ਬੁੱਢੀ ਪੂਰੀ ਹੋ ਗਈ। ਮੈਂ ਤਾਂ ਕਹਿੰਦਾ ਬੇਬੇ ਤੁਸੀਂ ਵੀ ਦਰਮਿਆਨੀ ਥਾਂ ਤੇ ਮੰਜਾ ਡਾਇਆ ਕਰੋ, ਇਸ ਉਮਰ ਚ ਬਾਲੇ ਵਿਟਾਮਿਨ ਲੈਣੇ ਠੀਕ ਨਹੀਂ। ਨਹੀਂ ਤੇ ਬੰਦਾ ਉੱਥੇ ਹੀ ਤੇਜ ਕੌਰ ਨਾਲ ਰਿਸ਼ਤੇਦਾਰੀ ਕੱਢ ਕੇ ਨਾ ਬੜਾ ਚੌੜਾ ਨਾ ਹੋ। ਸਾਰੀ ਜ਼ਮੀਨ ਜਦਾਦ ਮੇਰੇ ਨਾਂ ਹੈ, ਜੇ 2 ਦਿਨਾਂ ਚ ਕਿਰਾਇਆ ਰਹਿਣਾ ਦਿੱਤਾ ਫਿਰ ਸੋਚ ਲਈ ਮੁੰਡਿਆ। ਆ ਬੱਠਲ ਨੂੰ 2 ਮਹੀਨੇ ਹੋ ਕੇ ਛੁੱਟੀ ਮੰਗਦੇ ਨੂੰ, ਬਾੜੇ ਚ ਗੋਹਾ ਕੁੜਾ ਤੇ ਇੱਥੋਂ ਕਿਰਾਇਆ ਕਰੂੰਗੀ। ਬੇਬੇ ਮੈਨੂੰ ਕੰਮ ਚੇਤੇ ਆ ਗਿਆ। ਚੰਗਾ, ਕੰਮ ਚੇਤੇ ਆ ਗਿਆ ਨੂੰ ਬਿੰਗ ਤੜੀਂਗੇ ਜੀ ਨੂੰ। ਲਵਲੀਨ ਨੀ ਕੁੜੇ? ਹਾਂਜੀ ਬੇਬੇ। ਦੇਖ ਇਹਨੂੰ ਕੀ ਹੋ ਗਿਆ, ਐਵੇਂ ਹੌਂਕੇ ਜੇ ਭਰੀ ਜਾਂਦਾ। ਬੇਬੇ ਇਹਨੂੰ ਤਾਂ ਦੌਰਾ ਪੈ ਗਿਆ, ਹੈਂਗ ਹੋ ਗਿਆ ਤੁਹਾਡਾ ਫੋਨ ਫਿਰ ਤੋਂ। ਬਸ ਸ਼ੱਪਾ ਬੇਬੇ, ਨਵਾਂ ਲੈ ਲਓ, ਹੁਣ ਤਾਂ ਮੁਰਗੀਆਂ ਵੀ ਆਂਡੇ ਬਿਨਾ ਗਿਣੇ ਦੇਣ ਲੱਗ ਗਈਆਂ। ਤੁਰ ਜਾ ਇੱਥੋਂ, ਇਹ ਸਾਰੇ ਪੁਆੜੇ ਤੇਰੇ ਪਾਏ ਹੋਏ ਨੇ। ਕਿਹਾ ਸੀ ਚੱਜ ਦਾ ਕਿਰਾਏਦਾਰ ਲੱਭ ਲਓ, ਆ ਚੱਕ ਲਿਆ ਭੂਆ ਦਾ ਭਤੀਜਾ। ਨਾਲੇ ਆਪਣਾ ਕੰਮ ਕਰ, ਸਲਾਹਾਂ ਨਾ ਦੇ। ਮੇਰਾ ਨਹੀਂ ਚੱਲਦਾ ਤੇ ਇਹਦਾ ਵੀ ਨਹੀਂ ਚੱਲਣ ਦੇਣਾ। ਕਿੰਨਾ ਟਾਈਮ ਹੋ ਗਿਆ ਤੇਰੇ ਕੋਲ ਇੱਕ ਫੋਨ ਨਹੀਂ ਆਇਆ, ਮੈਨੂੰ ਲੱਗਦਾ ਆਪ ਹੀ ਕਰਨਾ ਪਊ। ਉਹ ਛੱਡ ਯਾਰ, ਕੀ ਐਵੇਂ ਸਵੇਰੇ ਸਵੇਰੇ ਮੂਡ ਖਰਾਬ ਕਰਨਾ ਹੈ। ਤੂੰ ਮੈਨੂੰ ਨੰਬਰ ਦੇ, ਮੈਂ ਕਰਦੀ ਤੇਰੀ ਭਾਬੀ ਨਾਲ ਗੱਲ। ਉਹ ਆ ਵੀ ਤੂੰ ਠੰਡੀ ਹੋ, ਇੰਨੀ ਕਾਹਦੀ ਗਾਲੀ ਆ? ਸਾਲ ਹੋ ਗਏ ਤੇਰੀ ਮਿੰਤਾ ਕਰਦੀ ਨੂੰ, ਹਜੇ ਵੀ ਕਾਲੀ ਲੱਗਦੀ ਆ। ਚੰਗਾ ਯਾਰ, ਕਰਦਾ ਮੰਮੀ ਨੂੰ ਫੋਨ। ਲੈ ਮਸਾ ਮਸਾ ਹਿੰਮਤ ਪਈ ਸੀ ਮੰਮੀ ਨੂੰ ਫੋਨ ਕਰਨ ਦੀ, ਉਹਨਾਂ ਦਾ ਫੋਨ ਹੀ ਬੰਦ ਆ। ਸਿੱਧਾ ਬੇਬੇ ਨੂੰ ਕਰ ਲੈ। ਬੇਬੇ ਦਾ ਵੀ ਫੋਨ ਬੰਦ ਆ, ਮੈਨੂੰ ਲੱਗਦਾ ਚਾਰਜ ਹੀ ਨਹੀਂ ਕੀਤਾ ਹੋਣਾ। ਚੱਲ ਤੂੰ ਐਂ ਕਰ, ਤੂੰ ਭਾਬੀ ਨੂੰ ਕਰ, ਉਹ ਗੱਲ ਕਰਾ ਦੇਣਗੇ। ਗਈ ਰਹੀ। ਅੱਛਾ, ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ, ਆ ਗਈ ਕਰਦੀ ਯਾਦ, ਜਦੋਂ ਦਾ ਗਿਆ ਇੱਕ ਫੋਨ ਤੱਕ ਨਹੀਂ ਕੀਤਾ ਆਪਣੀ ਭਾਬੀ ਨੂੰ। ਭਾਬੀ ਪੇਪਰ ਚੱਲੇ ਜਾਂਦੇ ਬਸ ਤਾਂ ਕਰਕੇ ਨਹੀਂ ਆਇਆ ਗਿਆ। ਭਾਬੀ ਮੰਮੀ ਤੇ ਬੇਬੇ ਦਾ ਫੋਨ ਕਿਉਂ ਬੰਦ ਆ? ਉਹ ਬੇਬੇ ਦਾ ਤਾਂ ਫੋਨ ਖਰਾਬ ਹੋ ਗਿਆ, ਤੂੰ ਮੈਨੂੰ ਦੱਸ ਦੇ ਜੋ ਕੁਝ ਦੱਸਣਾ ਹੈ, ਮੈਂ ਬੇਬੇ ਨੂੰ ਆਪ ਹੀ ਦੱਸ ਦੂੰ। ਨਹੀਂ ਨਹੀਂ ਭਾਬੀ, ਜ਼ਰੂਰੀ ਗੱਲ ਤਾਂ ਕੋਈ ਨਹੀਂ, ਬਸ ਹਾਲ ਚਾਲ ਹੀ ਪੁੱਛਣਾ ਸੀਗਾ। ਅੱਛਾ, ਘਰੇ ਕਦੋਂ ਆਉਣਾ ਤੂੰ? ਭਾਬੀ ਮੈਂ ਬਸ ਨੋਟਸ ਬਣਾ ਕੇ ਤੇ ਫਿਰ ਉਦੋਂ ਬਾਅਦ ਆਊਂਗਾ। ਓਕੇ ਭਾਬੀ, ਠੀਕ ਹੈ, ਬਾਏ। ਜੇ ਤਾਂ ਇਹੀ ਹਾਲ ਰਹਿਣਾ ਮੈਂ ਤੈਨੂੰ ਦੱਸਦਾ, ਆਪਣੇ ਦੋਨਾਂ ਘਰੋਂ ਵਿਆਹ ਦੇ ਨੋਟਿਸ ਨਿਕਲ ਜਾਣੇ ਆ, ਫੇਰ ਸੁਣੀ ਜਾਈ ਸੈਡ ਸੌਂਗ। ਓ ਯਾਰ ਗੱਲ ਤਾਂ ਸੁਣ ਮਾਹੀ। ਬੇਬੇ ਆ ਬਦਾਮ ਖਾ, ਇਹਨਾਂ ਨਾਲ ਇਸ ਉਮਰ ਜ਼ਿਆਦਾ ਤੇਜ਼ ਹੁੰਦੀ ਆ, ਨਾਲੇ ਸਿਹਤ ਵੀ ਕਾਇਮ ਰਹਿੰਦੀ ਆ। ਤੂੰ ਹੀ ਖਾ ਲੈ।
यार बुढ़ी तो ना सुपने में भी नहीं जाऊन दें यार कमाल की गल मैं तो कहना बुढ़े के मरण तो पहला पहला मिठे प्यारे होके वसीयत अपने ना करा लो बस फिर नहीं कोई हिला सकता बाकी मेरी फीस दफ्तर ही बढ़ा जो आके भूआ इस उम्र बंदे का की पता बंदे ने कदों घड़े चो जाना वकील पुणा तो मैं भी करती रही हूँ पर रिश्तिया ते कदे मैं अपना दिमाग नहीं लाया वैसे भूआ गल कहना नहीं तो है नहीं पर लवलीन बीबी भी बेबे दे बाली क्लोज आ किते ऐ ना होवे लंबी शाल दी जंप वांगू थोड़े उपर दी लंघ जा ते आपां नूं पता ही ना लगे ए ते मैं कदे सोचिया ही नहीं ओ मैं ता क्या सी ऐ केड़ा जंप मार के उत्तों दी लंघ जू ओ बेबे ने ता कदे गली चो बरसाती पानी नहीं लंघण दित्ता वैसे बेबे गल कहण वाली ते है नहीं लगदी तो मेरी ओ भूआ आ पर तू ध्यान नाल गल सुन तू जमीन पोतियां दे नौ कराई जे ओदे ना कराती ते तेरा जुल्ली बैतरा सारा चाके बार मारनगे ते किते ऐ ना होवे ते जेड़ी रहिंदी उमर बिरद आश्रमां विच धक्के खांदी फिरे वाहे गुरु की कृपा नाल 40 प्लाट कटे सी 30-35 तां हथों हाथी विक गए आ 2-4 महीने नूं वेले हो जाना बहुत बहुत वधाई होवे ते थोड़े वास्ते तां मैं नुक्कर ते वड्डा प्लाट रख्या होया इक मैं क्या जी तेजो मासी कि मैं ठगा नाल रली फिरदी है एक मिनट हुणे पता करदा हेलो हेलो लवलीन हां जी बीजी बेबे नाल गल करा जी बेबे वीर जी दा फोन है हेलो बेबे तेजो मासी किवें कचहरियां चलम ढिंग जे नाल रली फिरदी है किते थोड़ा ओ कॉलोनी कोल जमीन है जेड़ी ओदा चक्कर ता नहीं ओ जमीन दा की कर लूं ना ता मेरे ही है ओ बेबे तैनू नहीं पता तेरे वर्गियां बुढ़ियां दा सुटी दा गुठा लवा के लै जांदियां ने शाही ता लगी नहीं ओ बेबे इस तो पहला कि थोड़ा कोई गुठा ही कट के लै जे तुसी जौंदे जागदे सही थां ते गुठा ला जो तुसी ऐ करो तुसी मेरे दफ्तर आओ छेती चंगा चल पुत तैयार हो तू चली आप जी बेबे दसदा इन्हां नूं भैन जी तुसी बिल्कुल फिकर ना करो एवं तुहानूं गलत फहमी होगी मैं ये नहीं कहंदी सरदार जी कि तुसी गलत हो पर पटवारी दा फोन आया सी इन्हां पटवारियां दा की है ओए ये पटवारी तो जानवरां दे नां ते जमीन कट देण क्यों बूटा थे बिल्कुल वैसे भी जमीन बेबे दे नां है ते दारजी दी आखरी निशानी ते मैं बेबे दे खिलाफ नहीं जा सकती अब बिल्कुल तुसी खानदानी गल कीती है 17 आने सही ओ चिंगारे 17 आने नहीं हुंदा 16 आने हुंदा सुनो मेरी गल वैसे भी बेबे बहुत एडवांस आ ते भूआ दी पीढ़ी छड़ के ओ बेबे दा नोहा पोतरियां दे नौ जमीन करनू फिरदी है आ हुण तुसी खंगूड़े दी गल लै लो एक भैन तो उन्हें थोड़े घरे व्याहती आ दूजी भैन आपदी व्याह के ना थोड़े सारे कासे ते कब्जा करनू फिरदा हां क्यों बूटा थिया हां बिल्कुल सलाह तो बेबे अनजाण बंदे नूं दित्ती जांदी है तुसी तो मेरे अपने हो नाले मैनूं तो थोड़ी गल पहले ही जच गई सी वी नवी दा व्याह करना है इहनूं चाड़ो पटे ते जे कहो तो मैं देखा कोई रिश्ता हां हां देख कोई लवलीन वर्गी कुड़ी ला अगर कुछड़ कुड़ी ग्राह होका अपनी हरलीन जो है नाले दोनों भैणा इको घर च होणगियां तैनूं पता जदों नवी आउंदे ना गोलियां ने बस यही लिया मिठा आ चेक कर लिया गोलियां देखी जरदे ने अलवा दी बेबे नु कित घर ते बेबे थुक दिए जा ले देखो जी मैं लालच करके की लेना इको एक मेरी ती है ओ चंडीगढ़ पढ़दी है सुख नाल एमए करदी है मेरा सारा कुछ ओदा ही ता है बस हुण ता ओदे हाथ पीले करने है जी थोड़ी निगाह च कोई मुंडा होवे ता तुसी दस्यो जरूर ओ शिंगारा भाई निगाह वाली कड़ी गल है मेरी नजरां च इक मुंडा अच्छा अपना नवी प्रशंसा मैं बहुत सुनी है पर मैं कदे गया नहीं पर
जमीना जुड़िया जे ओवे अपना रिश्ता जुड़ जे तो किन्ना चंगा हो जाए नहीं बूटा थे भूआ जी की सोचते हैं मैं कदे इस बारे च सोचा नहीं सुखना रब ने कोई तुहानू भतीजा बनाया ओ उहदे हुंदिया भी जे तुहानू सुखना पवे लख लाण दा बूटा सिंह दे लओ बेबे फिर आ लो मेरे वल्लों शगन हरलीन दा ते साडे वल्लों रिश्ता पक्का ही समझो वैसे तां वकीलां दी जेब 1 वे ही हुंदी है पर इहो जे कम्मां नूं देणे पैंदे आ लै भाई बधाई होवे तैनूं तुहानूं वड्डिआं नूं पहलां मेरी गल सुणो भूआ नाले आपां वी थोड़ी जी डीएफ ढिल्ली करिए किते इह ना होवे दूजी पार्टी अपणे ते भारू पै जाए फिर भी तेज कौर जी तुसी एक बारी काका जी नाल गल जरूर कर लियो चंगा हुंदा है काका केड़ा मेरे तो वक है मैं उदी मां हां ते रिश्ता भी मैं ही करना है ते तुसी ओए पर्स नहीं लियांदा ना तुसी आज नहीं ओ यार तू गल सुन पक्का ही समझ रिश्ता बस अच्छा हां समझ बस ठीक है बुआ फिर बधाईयां जी आ जाओ तिलो तो बेबे मैं भी यही चांदी सी पर असी एक बारी नवी नु ना पूछ लिए मेरे पोते नु तो मैं ही व्याहना है होर की गुआंढी व्याहणगे आ मेरा पोती आंख तो बाहर हो गया सी मेरे पोतियां दी तो मेरी हां छां है यार नवी किते तेरे घर दे फोन दा बैलेंस तो नहीं मुक गया जेड़ा फोन ही नहीं कीता ओ अज दा फोन दीयां चढ़ियां लगियां पईयां मैं नहीं चक्या फोन फोन आ देख क्यों मानदियां फिर ओ नवी ओ तेरा दो दिन तो फोन बजी जांदा तू चकदा क्यों नहीं फड़ ओ तू छड्ड इधर फड़ा मेनू फोन तेनू की पता ए भी मेरे एक प्लान दा पार्ट आ केड़ा प्लान ओ जे तेनू आ सब समझ आ जांदा तू साला 2 साल हो गए इसे क्लास ही बैठा हुंदा तू दसना यार उई यार मैं सवेरे जाना घरे अच्छा फिर मेनू मम्मी ते बेबे पुछणगे साडा फोन नहीं चकदा सी फिर मैं उहनां नूं दसूं कि जे मैं थोड़ा फोन चक लैंदा ਤੁਹਾਨੂੰ ਸਾਰੀ ਗੱਲ ਦੱਸ ਦਿੰਦਾ ਤਾਂ ਮੇਰੀ ਗੱਲ ਕੌਣ ਮੰਨਦਾ ਕਿਹੜੀ ਗੱਲ ਉਹ ਆਹੀ ਕਿ ਮੈਂ ਵਿਆਹ ਮਾਹੀ ਨਾਲ ਹੀ ਕਰਾਉਣਾ ਆ ਜੇ ਉਹ ਫਿਰ ਵੀ ਨਾ ਮੰਨੇ ਜੇ ਫਿਰ ਵੀ ਨਾ ਮੰਨੇ ਫਿਰ ਤਾਂ ਵੀਰੇ ਵੇਖ ਹਾਂ ਆਪਣੇ ਕੋਲ ਇੱਕੋ ਲਾਸਟ ਆਪਸ਼ਨ ਆ ਹਾਂ ਫਿਰ ਆਪਾਂ ਦੇ ਦੇਣੀ ਇਹਨਾਂ ਨੂੰ ਧਮਕੀ ਅੱਛਾ ਘਰੋਂ ਬਾਗੀ ਹੋਣ ਦੀ ਕੀ ਬਾਤ ਫਿਰ ਤਾਂ ਉਹਨਾਂ ਨੂੰ ਮੇਰੀ ਗੱਲ ਮੰਨਣੀ ਪਊ ਸਹੀ ਹੈ ਨਾ ਕੀ ਬਾਤ ਕੁੱਕਾ ਕੁੱਕਾ ਬਈ ਕੁੱਕਾ ਤੂੰ ਲੈ ਸੁਪਨੇ ਤੇ ਮੈਂ ਲੱਗਿਆ ਸੌਣ ਗੁੱਡ ਨਾਈਟ Please sit down. Kangora sahab, apne case se roshni pao. Ja sahab, meri client bebe ghar de vich vaddi hon de nate aur kanoonan taur te vi eh haq huquq rakhdi hai ki oh apne potriyan nu apni zameen de waris khud bana sake. Thank you. Ja sahab, manya ke malik apni wasiyat potiyan de na karni chahunde hai, par jive bebe kehndi hai ke jekar zameen tej kaur de na kar ditti jandi hai, ene mainu puchna nahi. Haan, ise tarah je bebe ਪੋਤਿਆਂ ਦੇ ਨਾਂ ਜ਼ਮੀਨ ਕਰਦੀ ਆ ਕੀ ਤੇਜ ਕੌਰ ਨੂੰ ਉਹਦੇ ਪੋਤੇ ਪੁੱਛਣਗੇ ਜੱਜ ਸਾਹਿਬ ਜੇ ਮੇਰੇ ਕੋਲ ਜਾਇਦਾਦ ਨਾ ਹੋਈ ਤੇ ਮੇਰੇ ਬੱਚੇ ਵੀ ਤੇ ਮੇਰੀ ਸੇਵਾ ਕਰਨ ਤੋਂ ਮੁਕਰ ਸਕਦੇ ਆ ਜਿਹੜੇ ਹਿਸਾਬ ਨਾਲ ਤੁਸੀਂ ਔਲਾਦ ਜ਼ਮੀਨ ਹੈ ਕਸ਼ਮੀਰ ਨੂੰ ਮਾਤਾ ਜੀ ਤੁਹਾਨੂੰ ਜੋ ਆਕ ਨਾਨਕੇ ਤਾਂ ਕੀ ਪਾਕਿਸਤਾਨ ਵਾਲੇ ਕਸ਼ਮੀਰ 'ਚ ਛੱਡ ਕੇ ਆਉਣਗੇ ਏ ਚੁੱਪ ਕਰਕੇ ਬਹਿ ਜਾ ਐਵੇਂ ਖਕਾਰੇ ਨਾ ਮਾਰ ਮੈਂ ਦੇਖਦੀ ਇਸ ਮਰਿੰਡੇ ਜੀ ਨੂੰ ਆਰਡਰ ਆਰਡਰ ਅਦਾਲਤ ਵਿੱਚ ਸ਼ਾਂਤੀ ਬਣਾ ਕੇ ਰੱਖੋ ਬੇਬੇ ਜੇ ਇਹੀ ਕਰਨਾ ਸੀ ਤੇ ਕਚੇਰੀ ਆਉਣ ਦੀ ਕੀ ਲੋੜ ਸੀ ਇਹ ਸਭ ਅਸੀਂ ਘਰੇ ਵੀ ਨਿਬੇੜ ਸਕਦੇ ਸੀ ਸ਼ਾਂਤੀ ਨਾਲ ਗੱਲ ਕਰ ਬੇਬੇ ਇਹ ਘਰ ਨਹੀਂ ਹੈ ਅਸੀਂ ਜੱਜ ਸਾਹਿਬ ਦੇ ਸਾਹਮਣੇ ਖਲੋਤੇ ਹਾਂ ਉਹ ਜੋ ਕੁਝ ਕਹਿਣਾ ਹੈ ਕਟਾਰੇ ਜਾ ਕੇ ਕਹੋ ਸੁਣ ਵੇ ਭਾਈ ਜੱਜ ਸਿਆ ਜਿਹੜਾ ਵੀ ਫੈਸਲਾ ਤੂੰ ਮੇਰੇ ਹੱਥ ਵਿੱਚ ਕਰਨਾ ਹੈ ਤੁਰਤ ਪੈਰ ਕਰ ਦੇ ਮੇਰੇ ਦੁਖਦੇ ਨੇ ਗੋਡੇ ਮੈਥੋਂ ਖੜਿਆ ਨਹੀਂ ਜਾਂਦਾ ਓਏ ਮੈਂ ਜੱਜ ਹਾਂ ਕੋਈ ਵੈਦ ਨਹੀਂ ਜੇ ਤੇਰੇ ਗੋਡੇ ਠੀਕ ਕਰਦੇ ਹਾਂ ਬੇ ਤੂੰ ਕਿਉਂ ਖੜ ਗਿਆ ਆ ਮਸ਼ੀਨ ਜੀ ਚ ਮੇਰੇ ਵੀ ਬਿਆਨ ਲਿਖ ਦੇਖੋ ਜੀ ਜੱਜ ਸਿੰਘ ਜੀ ਆ ਜ਼ਮੀਨ ਦਾ ਝਗੜਾ ਤਾਂ 4 ਦਿਨਾਂ ਤੋਂ ਹੀ ਹੈ ਇਹ 25 ਸਾਲਾਂ ਤੋਂ ਮੈਨੂੰ ਤੰਗ ਕਰਦੀ ਆ ਰਹੀ ਹੈ ਪਹਿਲਾਂ ਤਾਂ ਇਹਨੇ ਮੇਰੇ ਮੁੰਡਾ ਪੱਟਿਆ ਫਿਰ ਮੇਰੀ ਮਰਜ਼ੀ ਦੇ ਖਿਲਾਫ ਇਹਨਾਂ ਨੇ ਵਿਆਹ ਕਰਵਾਇਆ ਤੇ ਹੁਣ ਮੇਰੇ ਪੋਤਿਆਂ ਦੀ ਜ਼ਮੀਨ ਆਪਦੇ ਨਾਂ ਕਰਾਉਣਾ ਚਾਹੁੰਦੀ ਹੈ ਜੇ ਪੋਤੇ ਇਹਨਾਂ ਦੇ ਆ ਪੁੱਤੇ ਮੇਰੇ ਆ ਮੇਰੇ ਬਾਪ ਤੇ ਜ਼ਮੀਨ ਉਹਨਾਂ ਦੇ ਨਾਂ ਤੇ ਹੀ ਚੜਨੀ ਹੈ ਮੈਂ ਕਿਹੜਾ ਬੂਟੇ ਦੇ ਨਾਂ ਤੇ ਜ਼ਮੀਨ ਜੇ ਤੂੰ ਬੂਟੇ ਦੇ ਨਾਂ ਕਰਾ ਕੇ ਦੇਖ ਜੇ ਮੈਂ ਬੂਟੇ ਨੂੰ ਜਣਾ ਤੁਰ ਪੱਟ ਦਿਆਂ ਆਰਡਰ ਆਰਡਰ
ਬੂਟੇ ਦੇ ਤਾਂ ਪਹਿਲਾਂ ਹੀ ਜਿਹੜਾ ਸੁੱਕੀਆਂ ਪਈਆਂ ਵਿਚਾਰੇ ਦੀਆਂ ਇਹਨੂੰ ਤਾਂ ਆਪ ਸਪਰੇਅ ਕਰਕੇ ਹਰਾ ਭਰਾ ਕਰਨ ਵਾਲਾ ਪਹਿਲਾਂ ਮੈਨੂੰ ਇਹ ਸਮਝਾਓ ਪੋਤਾ ਕਿਹਦਾ ਤੇ ਪੁੱਤਰ ਕਿਹਦਾ ਜੀ ਮੇਰਾ ਪੋਤਾ ਜੀ ਤੇ ਪੁੱਤ ਮੇਰਾ ਮੈਂ ਉਹਨੂੰ ਕੁੱਖੋਂ ਜੰਮਿਆ ਉਹ ਮੇਰੇ ਪੁੱਤ ਦਾ ਪੋਤਾ ਜੀ ਮੇਰਾ ਦੂਰਾ ਹੱਕ ਬਣਦਾ ਮੈਂ ਉਹਦੇ ਵਾਸਤੇ ਦੋ ਫੈਸਲੇ ਲੈਣੇ ਆ ਪਹਿਲਾ ਜ਼ਮੀਨ ਉਹਦੇ ਨਾਂ ਕਰਾਉਣ ਵਾਸਤੇ ਦੂਜਾ ਮੇਰੀ ਮਰਜ਼ੀ ਨਾਲ ਵਿਆਹ ਕਰਨ ਉਹਦਾ ਓਏ ਗੱਲ ਸੁਣੋ ਜੀ ਹਾਂਜੀ ਮੈਨੂੰ ਨਹੀਂ ਲੱਗਦਾ ਕਿ ਇਸ ਵਾਸਤੇ ਤੁਸੀਂ ਅਦਾਲਤ ਦਾ ਕੀਮਤੀ ਵਕਤ ਬਰਬਾਦ ਕਰੋ ਇਹ ਤੁਹਾਡਾ ਘਰੇਲੂ ਮਾਮਲਾ ਹੈ ਬਈ ਤੁਸੀਂ ਘਰੇ ਜਾ ਕੇ ਨਿਬੇੜ ਲਓ ਨਹੀਂ ਜੀ ਇਹ ਮਾਮਲਾ ਅਸੀਂ ਇੱਥੇ ਹੀ ਨਿਬੇੜਾਂਗੇ ਨਾਲੇ ਸਾਰੇ ਗਵਾਹ ਆਏ ਹੋਏ ਨੇ ਉਹਨਾਂ ਨੂੰ ਵੀ ਪਤਾ ਲੱਗੇ ਕੀ ਕਰਦੀ ਆ ਤੇ ਤੂੰ ਕਿਉਂ ਖੜ ਗਿਆ ਲਿਖ ਮੇਰੇ ਬਿਆਨ ਓਏ ਸੱਦੋ ਇਹਨਾਂ ਦੇ ਮਾਲਕਾਂ ਨੂੰ ਇਸ ਤੋਂ ਪਹਿਲਾਂ ਕਿ ਇਹ ਗੁੱਥਮ ਗੁੱਥਾ ਹੋ ਜਾਣ ਇਹਨਾਂ ਦੇ ਵਕੀਲ ਕਿੱਥੇ ਨੇ ਅਮਰਜੀਤ ਸਿੰਘ ਖੰਗੂਰਾ ਤੇ ਬੂਟਾ ਸਿੰਘ ਉਹ ਤਾਂ ਨੇਰੀ ਹੋ ਗਿਆ ਜੀ ਓਏ ਬੇਬੇ ਓ ਬੀਬੀ ਰੱਬ ਦਾ ਵਾਸਤਾ ਦੇ ਜ਼ਮੀਨਾਂ ਬਾਅਦ ਵਿੱਚ ਨਾ ਕਰਾ ਲੈਣਾ ਪਹਿਲੇ ਕਾਕੇ ਦਾ ਵਿਆਹ ਤਾਂ ਕਰੋ ਮੈਂ ਜੱਜ ਸਾਹਿਬ ਆਪਣੇ ਮੁੰਡੇ ਲਈ ਰਿਸ਼ਤਾ ਵੇਖਿਆ ਹੈ ਦੇਖਿਆ ਨਾ ਦੇਖੀ ਜਾ ਕੰਮ ਤਾਂ ਸਿਰੇ ਮੈਂ ਹੀ ਚਾੜੂੰਗੀ ਵਿਆਹ ਤੇ ਬੇਬੇ ਮੇਰੀ ਮਰਜ਼ੀ ਨਾਲ ਹੋਊ ਨਹੀਂ ਮੁੰਡੇ ਦਾ ਵਿਆਹ ਮੇਰੀ ਮਰਜ਼ੀ ਨਾਲ ਹੋਊਗਾ ਮੈਂ ਉਹਦੀ ਦਾਦੀ ਹਾਂ ਉਹ ਮੇਰਾ ਪੁੱਤ ਵਿਆਹ ਮੈਂ ਕਰੂੰਗੀ ਨਹੀਂ ਮੇਰੇ ਪੁੱਤ ਦਾ ਪੁੱਤ ਵਿਆਹ ਮੈਂ ਕਰੂੰਗੀ ਬੇਬੇ ਸੁਣ ਲੈ ਵਿਆਹ ਮੈਂ ਕਰਾਵਾਂਗੀ ਵਿਆਹ ਮੇਰੀ ਮਰਜ਼ੀ ਨਾਲ ਹੋਊਗਾ ਨਹੀਂ ਬੇਬੇ ਵਿਆਹ ਮੇਰੀ ਮਰਜ਼ੀ ਨਾਲ ਹੋਊਗਾ ਕਰਨੀ ਹੈ ਕਿ ਨਹੀਂ ਮੈਂ ਮਾਂ ਮੇਰੀ ਮਰਜ਼ੀ ਨਾਲ ਹੋਊਗਾ ਮੇਰੀ ਮਰਜ਼ੀ ਨਾਲ ਹੋਊਗਾ ਮੇਰੀ ਮਰਜ਼ੀ ਨਾਲ ਹੋਊਗਾ ਜੋਨ ਸਾਹਿਬ ਮੇਰੇ ਪੁੱਤ ਦਾ ਵਿਆਹ ਮੇਰੀ ਮਰਜ਼ੀ ਨਾਲ ਹੋਊਗਾ ਠੀਕ ਹੈ ਨਾ ਅਚੰਪ ਸਾਲਾ ਜਦੋਂ ਕੋਈ ਸੁਪਨਾ ਆਉਂਦਾ ਨਾ ਉਦੋਂ ਹੀ ਮਾੜਾ ਹੁੰਦਾ ਐਤਕੀ ਬਿਨ ਬਰੇਕਾਂ ਸਾਰੀ ਗੱਲ ਦੱਸ ਨਹੀਂ ਕਰਦੇ ਨੂੰ ਉਹ ਵੀਰੇ ਪਹਿਲਾਂ ਤੂੰ ਨੇਰੇ ਹੋਏ ਆਉਣਾ ਤੇ ਸਵੇਰੇ ਭੱਜ ਜਾਣਾ ਅੱਜ ਪੱਠਿਆਂ ਦੇ ਟਾਈਮ ਨੂੰ ਕਿਵੇਂ ਉਹ ਜਾ ਦਿਮਾਗ ਨਾ ਮੈਂ ਦਿਮਾਗ ਕਿੱਥੋਂ ਖਾਣਾ ਮੈਂ ਤਾਂ ਚਾਰ ਪੰਜ ਰੋਟੀਆਂ ਖਾਧੀਆਂ ਮੈਂ ਤਾਂ ਕਹਿੰਦਾ ਜਾ ਪੱਠੇ ਪਾ ਆਪਣੀਆਂ ਮਾਵਾਂ ਗਾਵਾਂ ਨੂੰ ਗਾਵਾਂ ਤਾਂ ਆਪਣੇ ਹੈ ਨਹੀਂ ਜਾਂਦਾ ਨਹੀਂ ਤੂੰ ਹੈਲੋ ਹਾਂ ਨਵੀ ਗੱਲ ਹੋਈ ਆਪਣੇ ਬਾਰੇ ਘਰੇ ਉਹ ਕਿੱਥੇ ਯਾਰ ਹਜੇ ਬੇਬੇ ਤੇ ਮੰਮੀ ਆਏ ਨਹੀਂ ਮੈਂ ਇੱਕ ਮਿੰਟ ਹੋਲਡ ਰੱਖੀ ਬੇਬੇ ਆ ਗਈ ਭਾਬੀ ਦਾ ਸੀ ਗੱਲ ਸਤਿ ਸ਼੍ਰੀ ਅਕਾਲ ਬੇਬੇ ਗੱਲ ਕਰਨੀ ਸੀ ਇੱਕ ਤੁਹਾਡੇ ਨਾਲ ਮੈਂ ਵੀ ਤੇਰੇ ਨਾਲ ਹੀ ਗੱਲ ਕਰਨੀ ਹੈ ਬੇਬੇ ਪਹਿਲਾਂ ਮੈਂ ਕਰ ਲਾਂ ਗੱਲ ਜ਼ਰੂਰੀ ਆ ਮੈਂ ਕਿੰਨੇ ਦਿਨਾਂ ਦੀ ਤੇਰੇ ਨਾਲ ਗੱਲ ਕਰਨ ਨੂੰ ਫਿਰਦੀ ਆ ਤੇਰਾ ਫੋਨ ਬੰਦ ਆਉਂਦਾ ਸੀ ਹੁਣ ਸਾਰੇ ਕੰਨ ਖੋਲ ਕੇ ਸੁਣ ਲਓ ਵਿਆਹ ਦੀ ਕਰੋ ਤਿਆਰੀ ਤੇ ਮੈਂ ਤੇਰੇ ਵਾਸਤੇ ਕੁੜੀ ਲੱਭ ਲਈ ਹੈ ਬੇਬੇ ਮੇਰੀ ਤਾਂ ਸੁਣ ਲਾ ਬਥੇਰੀਆਂ ਸੁਣ ਲਈਆਂ ਤੇਰੀ ਮਾਂ ਦੀਆਂ ਕੰਮ ਕਰੋ ਜਾ ਕੇ ਜਿੰਨਾ ਕਿਹਾ ਉਨਾ ਕਰੋ ਨਵੀ ਤੈਨੂੰ ਨਾ ਡਬਲ ਡਬਲ ਮਾਰਕਾਂ ਪਹਿਲਾਂ ਮੈਂ ਤੇਰੀ ਭਾਬੀ ਸੀ ਹੁਣ ਸਾਲੀ ਬਣ ਜਾਓ ਉਹ ਜਾ ਭਾਬੀ ਤੁਰਦੀ ਹੋ ਐਵੇਂ ਨਾ ਭਗਾਈ ਮਾਰੀ ਆ ਪੈਰੀ ਵੇ ਨਾ ਮੰਮੀ ਜਿੰਦਾ ਰਹੇ ਮੰਮੀ ਗੱਲ ਕਰਨੀ ਸੀ ਤੁਹਾਡੇ ਨਾਲ ਮੈਂ ਵੀ ਤੇਰੇ ਨਾਲ ਇੱਕ ਮੰਮੀ ਬੇਬੇ ਮੰਮੀ ਬੇਬੇ ਤਾਂ ਮੇਰੀ ਗੱਲ ਸੁਣਦੀ ਨਹੀਂ ਤੁਸੀਂ ਤਾਂ ਸੁਣ ਲਓ ਮੇਰੀ ਗੱਲ ਮੈਂ ਕੁਛ ਨਹੀਂ ਸੁਣਨਾ ਮੈਂ ਸਿੰਘਾੜੇ ਨੂੰ ਜ਼ੁਬਾਨ ਦੇ ਚੁੱਕੀ ਆ ਉਹਦੀ ਧੀ ਨਾਲ ਤੇਰਾ ਵਿਆਹ ਪੱਕਾ ਕਰਤਾ ਮੈਂ ਛੇਤੀ ਤਰੀਕ ਵੀ ਨਿਕਲ ਜਾਣੀ ਹੈ ਹੁਣ ਪੁੱਤ ਤੂੰ ਜਿੰਨੀ ਵੀ ਸ਼ਾਪਿੰਗ ਕਰਨੀ ਹੈ ਕਰ ਲੈ ਹੈਲੋ ਤੂੰ ਇੰਨਾ ਧੋਖੇਬਾਜ਼ ਹੋਏਗਾ ਤੇਰੇ ਦੋ ਤਾਂ ਕੀ ਜੇ ਤਿੰਨ ਹੱਥ ਹੁੰਦੇ ਤਿੰਨਾਂ ਚ ਵਿਆਹ ਦੇ ਲੱਡੂ ਹੋਣੇ ਸੀ ਉਹ ਯਾਰ ਮਾਹੀ ਤੂੰ ਤਾਂ ਮੇਰੀ ਗੱਲ ਸੁਣੀ ਯਾਰ ਖਬਰਦਾਰ ਜੇ ਅੱਜ ਤੋਂ ਬਾਅਦ ਮੈਨੂੰ ਕਦੇ ਫੋਨ ਕੀਤਾ ਮੈਨੂੰ ਆਪਣੀ ਸ਼ਕਲ ਨਾ ਦਿਖਾਈ ਮੇਰਾ ਕੋਰਾ ਜਵਾਬ ਹੈ ਤੈਨੂੰ ਮੈਂ ਕੋਈ ਵਿਆਹ ਨਹੀਂ ਕਰਵਾ ਰਹੀ ਤੇਰੇ ਨਾਲ ਪਾਪਾ ਉਹ ਕੈਨੇਡਾ ਵਾਲੇ ਮੁੰਡੇ ਨੂੰ ਹਾਂ ਕਰ ਦਿਓ ਰਾਮ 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 ਓਹੋ ਮੈਂ ਪੜਤਾ ਅਚਾ ਪਿੱਛੇ ਝੁਲਸਲੀ ਪਹਿਲਾਂ ਵਿਆਹ ਕਰ ਦੇ ਓਹੋ ਕੀ ਉਹ ਰਾਹੂ ਦੀ ਦਸ਼ਾ ਦੇ ਹਿਸਾਬ ਨਾਲ ਤਾਂ ਮੁੰਡੇ ਕੁੜੀ ਦੇ ਵਿਆਹ ਦਾ ਯੋਗ ਬਣਦਾ ਹੀ ਨਹੀਂ ਹੱਲੇ ਰਾਹੂ ਨੂੰ ਮਾਰ ਗੋਲੀ ਕਿਸੇ ਹੋਰ ਗ੍ਰਹਿ ਨਾਲ ਗੱਲ ਕਰਕੇ ਦੇਖ ਲੈ ਬਥੇਰੇ ਕੇਤੂ ਚੇਤੂ ਫਿਰਦੇ ਨੇ ਉਹ ਰਾਹੂ ਕੇਤੂ ਮਾਮੇ ਦੇ ਪੁੱਤ ਨੇ ਚਾਚੇ ਤਾਇਆਂ ਦੇ ਨਹੀਂ ਹੈ ਸ਼ਰੀਕੇ ਚ ਨਾਲੇ ਬੇਬੇ ਗ੍ਰਹਿਆਂ ਨੂੰ ਮਾੜਾ ਚੰਗਾ ਨਹੀਂ ਬੋਲੀਦਾ ਕਈ ਵਾਰੀ ਭਾਰੇ ਪੈ ਜਾਂਦੇ ਨੇ ਮੇਥੋਂ ਤਾਂ ਨਹੀਂ ਭਾਰੀ ਪੈਣਗੇ ਤੂੰ ਵਿਆਹ ਕੱਢ ਪਿੱਛੋਂ ਖਾ ਲਈ ਤਿੰਨ ਤੇ ਪੰਜ ਅੱਠ ਸੌ ਕੀ ਕਰੀ ਜਾਣਾ ਫਿਰ 7 ਤਰੀਕ ਬਣਦੀ ਬੇਬੇ 7 ਤਰੀਕ ਠੀਕ ਹੈ ਫਿਰ ਤਾਂ ਠੀਕ ਹੈ ਆ ਮੋਬਾਈਲ ਚ 100 ਰੁਪਿਆ ਕੱਢ ਕੇ ਵੰਡ ਦਿੰਦੇ ਨੇ ਹਾਂਜੀ ਬੇਬੇ ਆਲੂ ਪੰਡੀ ਲੈ ਹੋ ਜਾ ਤਿੱਤਰ ਹੁਣ ਜਿਉਂਦੀ ਰਹਿ ਜਾ ਜਮਾਨਣੀ ਉਹ ਪੂਆ ਬੇਬੇ ਉਹਨਾਂ ਨੇ 7 ਤਰੀਕ ਰੱਖੀ ਆ ਕਿਤੇ ਇਹ ਨਾ ਹੋਵੇ ਅਸੀਂ ਇੱਥੇ ਟੇਵੇ ਮਿਲਾਉਂਦੇ ਰਹੀਏ ਤੇ ਦਾਦੀ ਉੱਥੇ ਪਾਣੀ ਵਾਰ ਕੇ ਪੀ ਜਾਏ ਮਾਂ ਕਿਤੇ ਮਿਲਣਾ ਨਾ ਸਿੱਠਣੀਆਂ ਨਾ ਦਿੰਦੀ ਰਹਿ ਜਾ ਦੇਖੋ ਭੈਣ ਜੀ 5 ਤੱਕ ਤੇ ਵੈਸੇ ਹੀ ਤਾਰਾ ਡੁੱਬਿਆ ਹੋਇਆ ਵਾ ਤੇ ਗ੍ਰਹਾਂ ਦਾ ਵੀ ਉਪਾਅ ਕਰਨਾ ਪੈਣਾ ਵਾ ਉਹ ਪੂਆ ਗ੍ਰਹਿ ਟੈਨਸ਼ਨ ਨਹੀਂ ਲੈਣੀ ਤੂੰ ਗ੍ਰਹਿ ਦਾ ਮੈਂ ਉਪਾਅ ਕਰ ਦਿੰਦਾ
तू दस केड़े ग्रह ते केड़ा केस ठोका है विंगा जी पहला अपने ग्रह ते सुधार ले विच ही बोली जांदा है पंडित जी तुसी ए दसो केड़ा उपाय ते किन्ने पैसे लगन ठीक है जी आ लो जी मेरे टेवे दे हिसाब नाल तुसी 6 तारीख नु 5 बजे तो बाद दा टाइम रख लो आ लो फड़ो नारियल इनू जांदे होए नहर विच जल प्रवाह कर दियो ग्रह मैं सांभ लूं ठीक है ते पंडित जी मेरी कन खोल के गल सुन ले तेरा ग्रह एक भी इधर उधर होया ते मंदिर दे पिछे नहर जांदी है याद रखियो गुड़े सुनया कुछ ना बेबे कुछ नहीं सुनदा पता नहीं की खिचड़ी पकाई जांदी है मेनू इस टीवी दी कदे समझ नहीं आई दीदी आजा बैठ जा ए आ लो तुहाडियां चांजरा बड़ा टाइम लाता सुनियारे ने ठीक करो नू हुण तां मैनू लगदा तेरे ही कावण गिया मैं तां जिन्नू छन छन करके सुनाउणी सी ओ तां बैठा है अमरीका हुण तां इस घर च तेरे पैरां दी छन छन सुनूंगी अच्छा दीदी आ नवी किते नजर नहीं आ रहा सबर रख बस थोड़ी देर होर ठहर जा फिर तां सुरमे वांगू तेरियां अखां च रिहा करूगा शर्मा गई चल मैं तेरे लिए चाह लेके आनी है तू इत्थे बैठ ठीक है दीदी वाओ दैट्स ग्रेट इनू कहंदे हो रब दी मेहर जदों जिक्र दोपहरे भी चानी चढ़ जांदा हेलो हाय सत श्री अकाल जी लगदा देखिया मंगेतरा तेनू ओ बारे अता पता होना चाहिए समझे सोच ला हेलो बे हेलो दा लग दिया गल सुन मेरी पैरी पैना बेबे बे फोन ते किवें पवेगा पैरी ओ बेबे तुसी फोन ते गल पै सकदे हो मैं पैरी भी नहीं पै सकदा कन्न खोल के सुन ले कल 11 बजे नवी नु लेजी चक के ते जेड़ी ब्याह दी खरीदो फरोख्त करनी है चुप करके कर लो समझ गए मेरी गल अच्छा कल यानी कि बुधवार 11 बजे पैरी पैना भैन जी सत श्री अकाल भैन जी सत श्री अकाल तुसी किथे हो माता रानी दी कृपा नाल मेरे पुराने प्लाट दा काम शुरू हो गया जी सारे काम छड्डो ते मेरी गल कन खोल के सुनो कल नवीन नू 10 बजे ब्याह दी खरीद लई लेके जाना है अब तुहाडा हुक्म सिर मत्थे जी हेलो लाडो हां माही की चल रहे हैं ओ चलना की है यार मेनू फाइल आन दिया स्कीमा चल रही ने चल फिर मैं भी हो रही है शामिल तरा दे चा चूल्हे ते बाहर ही खड़ी है सच्ची हां लाडो ओ चाह तरा दे ओ बेबे चूल्हे ते तन्नू इन्नी की दौड़ लगी ओ बेबे मैं नहीं पीनी मेरी दोस्त आ रही है जिन्नू मेरे ब्याह दा चा आया मेरा मतलब ब्याहवा दा चा आया ओए आ गई है भाई ओ आ गया हां जी किदा हाय लाडो किदा पागले मम्मी बैठे सामने आ जाओ चलो बेबे कंगन ते ए माही मेरे नाल पढ़दियां कॉलेज अच्छा अच्छा हां तेरे ब्याह ते आईयां ने आजो पुत्त काके कल 11 बजे खगूड़े ने आना है तू ओदे नाल जाके आपदी ब्याह दी खरीदो फरोख्त करनी है ठीक है बेबे नवी कल 10:30 बजे सिंघाड़ा वीर जी ने आना है तू उना दे नाल अपनी ब्याह दी शॉपिंग करन जा रहे है समझया ठीक है मम्मी लो जी रेडी रही लागी बॉर्डर ते जंग मैं खगूड़े नु पहला क्या होया
आए गए दा लिहाज ते करिया कर बेबे। आया क्या केड़ा है? ये तो काके दिया फ्रेंडा ने। ये भी देख लेन तू की खिचड़ी पकौनी है। खिचड़ी? मैं केड़ी तुहाडी जमीन अपने नाम लिखा लई है? मेरे सामने ना बहुत ही बड़ी लिखी बन। ओ ते मैं हां तुसी जे ढाई जमात पढ़े हो ते इदे विच मेरा की कसूर है? जे मैं ढाई जमात दा पास हां ते मेरे प्यो ने उस वेले 7.5 लाख रुपया दाज दित्ता सी। दाज लेना जुर्म है? मेरे प्यो ने मेरी पढ़ाई ते खर्च किया। मैं कहंदी कहंदी वकीला जे मैं घटबड़ी है मैं कुछ सुधरी नहीं। चंगा मैं कदों किया हो भी सकती कुड़ियां सामने बन बन दिखाउंदी है खौसड़ी ना खाली किसी दिन मैं तो नवी तू सही कहंदा सी एक शेर नहीं ते दूजी सवा शेर नहीं हुण आपां की करांगे कोई गल नहीं पा देंगे तोते पिंजरे च लाडो तू ऐदा कर तू मम्मी ते बेबे तो शॉपिंग दे पैसे ले अपा शॉपिंग करावांगे नाल इकट्ठे टाइम स्पेंड कर लांगे क्यों किदा लगे आईडिया तू गल्ली वेखण नु ही नहीं तू ता सोचदी भी बहुत घैंडा यार ऐदा ही आ फिर नवी आना मेरा फेवरेट कलर है ओ यार तेरी ते मेरी पसंद च कोई फर्क है जेड़े पसंद है जग्गी जल ऐ ते मेनू भी बड़ा पसंद है भाभी जी दार जी कहंदे हुंदे सी जिन्ने शेरवानी पा ली समझो उन्हें शादी करवा ली फिकर ना करो तुसी दसो की चाहिए ओ नाल नाल अपने भी देखी जा फिर मौके रे तेरे भाभी वाले मेज भी नहीं आना हां दसो भाभी जी की लेना सूट साड़ी लहंगा दुपट्टा हरा पीला नीला खट्टा जो कहोगे थोड़े वास्ते ही है आ छोटू चाह ले क्या वीर जी वास्ते हां मीठा घट रखी अजकल शुगर सारेयां नु है आ किस रेंज च और रेंज वाली केड़ी गल है भाभी जी हैं थोड़ी रेंज तो बाहर है कुछ आ वीर जी नाल बैठे ने तुहाडी ते जोड़ी जचदी ओ बड़ी है फिकर ना करो रेंज रूंज वाली गल छड्डो ओए दा भीड़ वाली लारी विच धक्के नाल ही सीट लगे बैगी एदा नाम तो है ही नहीं ओ लिस्ट विच जेड़े कार्डा दे छपने है जी वीर जी नहीं तो उन्हां दोवां ने आउणा ते मेरे नाल शॉपिंग करने ते अच्छा होर की ओ बेचारे घरे बैठिया ने ए तीजी वेली ऊं ही आ गई मेरे नाल ए तो ओही गल होई ना अगे सदी ना बुलाई मैं लाड़े दी ताई ओ तो सीरियसली लगी ओ यार मजाक करदा सी तू तो गुस्सा ही कर गई ओ यार अवीर जी गल ते सुनो भैन जी ओ माही ओ हेलो ओ यार तू गा साडी ਤੁਸੀਂ ਦੋਨੋਂ ਰੁੱਸੇ ਹੋਏ ਹੋ ਉਹ ਯਾਰ ਗੱਲ ਕਿਉਂ ਨਹੀਂ ਕਰ ਰਹੇ ਕੱਲ ਦੇ ਯਾਰ ਜੇ ਤੁਸੀਂ ਆਪਸ ਵਿੱਚ ਹੀ ਇੱਦਾਂ ਲੜਦੇ ਰਹੇ ਇੱਕ ਦੂਜੇ ਨੂੰ ਨਹੀਂ ਸਮਝ ਸਕੇ ਤਾਂ ਫਿਰ ਲੋਕਾਂ ਨੂੰ ਆਪਣਾ ਪਿਆਰ ਕਿਵੇਂ ਅੰਡਰਸਟੈਂਡ ਕਰਾਉਂਗੇ ਫਿਰ ਤਾਂ ਹੋ ਗਿਆ ਤੁਹਾਡੇ ਦੋਹਾਂ ਦਾ ਵਿਆਹ ਰਹਿਣ ਦੇ ਕੰਗਨ ਇਹਨੂੰ ਕੀ ਫਰਕ ਪੈਂਦਾ ਇਹਦੇ ਤਾਂ ਦੋ ਦੋ ਵਿਆਹ ਹੋ ਹੀ ਰਹੇ ਆ ਨਾ ਮੇਰੇ ਤੇ ਕੀ ਬੀਤ ਰਹੀ ਹੈ ਇਹਨੂੰ ਕੀ ਪਤਾ ਇਹਨੂੰ ਤਾਂ ਬਸ ਮਖੌਲ ਸੋਚ ਰਿਹਾ ਉਹ ਯਾਰ ਗੱਲਾਂ ਗੱਲਾਂ 'ਚ ਮੇਰੇ ਤੋਂ ਗੱਲ ਕਹੇ ਹੋਗੀ ਤੈਨੂੰ ਪਤਾ ਤਾਂ ਹੈ ਮੈਂ ਤੈਨੂੰ ਕਿੰਨਾ ਪਿਆਰ ਕਰਦਾ ਹਾਂ ਅੱਛਾ ਜੀ ਜੇ ਤੁਸੀਂ ਪਿਆਰ ਕਰਦੇ ਹੋ ਤੇ ਮੈਂ ਕੀ ਕਰਦੀ ਹਾਂ ਨਫ਼ਰਤ ਕੰਗਣ ਇਹਨੂੰ ਕਹਿ ਦੇ ਜੇ ਇਹਦਾ ਵਿਆਹ ਮੇਰੇ ਨਾਲ ਨਾ ਹੋਇਆ ਨਾ ਤੇ ਪਹਿਲੀ ਗੋਲੀ ਇਹਦੇ ਤੇ ਦੂਜੀ ਆਪਣੇ ਮਾਰੂ ਮੈਂ ਪਾਪਾ ਦਾ ਪਿਸਟਲ ਨਾਲ ਲੈ ਕੇ ਆਈ ਹਾਂ ਆਹ ਦੇਖ ਲਾ ਕੰਗਣ ਦੋ ਜੇਰਨੀਆਂ ਪਹਿਲਾਂ ਹੀ ਘਰੇ ਸੀਗੀਆਂ ਆਹ ਤੀਸਰੀ ਵੀ ਆ ਗਈ ਸਵੇਰੇ 5 ਵਜੇ ਉੱਠ ਕੇ ਧਾਰਾਂ ਚੋਲੀ ਧਾਰਾਂ ਚੋ ਕੇ ਪੱਠੇ ਪਾਲੀ ਪੱਠੇ ਪਾ ਕੇ ਗਾਵਾਂ ਕੋਲੇ ਜਾਵੜੀ ਗਾਵਾਂ ਨੂੰ ਪਾਣੀ ਪਿਆ ਦੀ ਉਦੋਂ ਬਾਅਦ ਦਾਣਾ ਪਾ ਦੀ ਮੁਰਗੀਆਂ ਨੂੰ ਦਾਣਾ ਪਾ ਕੇ ਖੇਤ ਜਾਵੜੀ ਮੋਟਰ ਚਲਾ ਕੇ ਪਾਣੀ ਲਾ ਲਈ ਪਾਣੀ ਲਾ ਕੇ ਪੱਠੇ ਵੜ ਲਈ ਪੱਠੇ ਵੜ ਕੇ ਕਬੂਤਰਾਂ ਨੂੰ ਛਾਵੇਂ ਲਾ ਲਈ ਉਹ ਸੰਜੇ ਦੱਤ ਪਿਆਰ ਨਾਲ ਗੁੱਸੇ ਨਾਲ ਨੀ ਇਹ ਧੂੜ ਮੇਰੇ ਕੱਪੜਿਆਂ ਤੇ ਤਾਂ ਕੀ ਆਪਣੇ ਕੱਟੇ ਵਛਿਆਂ ਤੇ ਨਹੀਂ ਪੈਣੀ ਚਾਹੀਦੀ ਸਮਝ ਗਿਆ ਕੰਮ ਜਿੰਨੇ ਮਰਜ਼ੀ ਕਰਵਾ ਲੈ ਪਰ ਵਾਅਦੇ ਤਾਂ ਨਾ ਮੁੱਕਰੀ ਮਾਂ ਨਹੀਂ ਖੇੜੇ ਵਾਲੇ ਸਰਪੰਚ ਤੇ ਬਾਪੂ ਨੂੰ ਜ਼ਰੂਰ ਮਿਲਾ ਦੀ ਲੈ ਗੁੱਗੂ ਗਿੱਲ ਸਾਹਿਬ ਉਹ ਤਾਂ ਰੋਜ਼ ਆਉਂਦੇ ਆਪਣੇ ਘਰੇ ਹੈ ਸੱਚੀਓ ਟੀਵੀ 'ਚ ਲੈ ਹੋਰ ਭਾਬੀ ਇਹ ਨਿਊ ਮੈਨ ਕੌਣ ਹੈ ਮੈਨੂੰ ਲੱਗਦਾ ਬੇਬੇ ਨੇ ਬੱਠਲ ਦੀ ਪ੍ਰਮੋਸ਼ਨ ਕਰਤੀ ਨਹੀਂ ਨਹੀਂ ਇਹ ਤਾਂ ਬੱਠਲ ਦੀ ਮਾਸੀ ਦਾ ਮੁੰਡਾ ਟੋਕਰਾ ਬੱਠਲ ਨੇ ਨਾਲ ਕੰਮ ਕਰਨ ਲਈ ਬੁਲਾਇਆ ਅੱਛਾ ਵਕੀਲ ਸਾਹਿਬ ਮੇਰੇ ਕੇਸ ਦਾ ਕੀ ਬਣਿਆ ਜੋ ਬਾਕੀਆਂ ਦਾ ਇਹਦਾ ਮਤਲਬ ਮੇਰੇ ਕੇਸ ਦਾ ਵੀ ਕੁਝ ਨਹੀਂ ਬਣਨਾ ਉਹ ਨਹੀਂ ਛਦਾਈਆ ਤੇਰੇ ਕੋਲ ਪੈਸਾ ਪੂਆ ਕੋਈ ਹੈਗਾ ਐਵੇਂ ਥੋੜੀ ਕੋ ਮਸਲੇ ਹਲ ਹੁੰਦੇ ਆ
हाँ जी इसको जेब च हाथ मार रहा है। मैं वकील साहब गरीब जा बंदा है जी। यहाँ ही चक्की फिरता है। चल कोई गल मसले हल कर दे। निकल जाओ तेतर हो जाओ मिनटों पहला। ओए आ जवाना इधर की गुआची गांव वांगू लब्भी जाना जी। मैं दरअसल ना इत्थे एक्चुअली तू सही बंदे को आया। 150 केसां विचों 140 केसां दा मौके ते निपटारा कीता। दास नु एडवोकेट बूटा सिंह कहंदे आ। कौन कहंदा है? कमाल दी गल ओ तुहाडे सामने खड़े बंदे दे पूरे कचहरी की चर्चे ने। किस चीज दे ने तेरे चर्चे? ओ यार हुणे ते 150 केसां वाली चवल मार्केट है भाई। 150 केसां विचों 140 केसां दा मौके ते निपटारा कराता। जी तो करवाया। ओ यार तू बंदा कि नौ तरीक ओ हेलो क्यों लोकां नु तंग परेशान करन लग्या तू है? वकील साहब ध्यान ना मैनू एडवोकेट बूटा सिंह कहंदे। ओ कहे जा बूटा हो तू? तेरी तां दुकान दीआं वी जड़ां नहीं लग्गियां, ओ वी स्कूटर ते लई फिरदा। बूटा सिंह है इह। वकील साहब ध्यान ना तुसी मेरे क्लाइंट सामने मेरी बेइज्जती ना करो। मैं मानहानी दा केस करूंगा ओ वी कोर्ट च। ओ हानि तां उहनां दी हुंदी जिहदा पहलां कोई मान सम्मान हो। तेरी कदी हानि होगी? ओ नाले मैं तेरा क्लाइंट कदों आ? हां ओ मैं तां किसे खंगूड़ा वकील नूं मिलण आया सी। लै ओ भाई साहब मैनू ही खंगूड़ा कहंदे ने। चलो चलिए इहदे चवल दे मूंह क्यों लगणा। ਕੋਈ ਗੱਲ ਨਹੀਂ ਕੰਗੂੜੇ ਤੈਨੂੰ ਦੰਨੇ ਕਹਿੰਦੇ ਨੇ ਪੁੱਤ ਪੰਗੂੜੇ। ਵਕੀਲ ਸਾਹਿਬ ਮੈਂ ਚੰਡੀਗੜ੍ਹ ਪੜ੍ਹਦਾ ਜੀ। ਮੈਨੂੰ ਪਤਾ ਚੱਲਿਆ ਸਾਡੀ ਜ਼ਮੀਨ ਤੇ ਕੋਈ ਕਬਜ਼ਾ ਕਰਕੇ ਕਲੋਨੀ ਕੱਟ ਰਿਹਾ। ਕਾਗਜ਼ ਤਾਂ ਤੇਰੇ ਬਿਲਕੁਲ ਠੀਕ ਨੇ, ਐ ਕਿਵੇਂ ਕਰ ਲੂ ਕੋਈ ਕਬਜ਼ਾ ਉਹਦੇ ਬਾਪ ਦਾ ਰਾਜ ਹੈ। ਛੋਟੂ ਆ ਇੱਕ ਸੈੱਟ ਫੋਟੋ ਸਟੇਟ ਕਰ ਇਹਦਾ। ਇਹ ਬੰਦਾ ਹੈ ਕੌਣ ਜਿਹੜਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਕਰਕੇ ਕਲੋਨੀਆਂ ਕੱਟ ਰਿਹਾ? ਕੋਈ ਮੌੜ ਨਾਂ ਦਾ ਜੀ। ਮੌੜ ਕਿਤੇ ਸ਼ਿੰਗਾਰਾ ਮੌੜ ਤਾਂ ਨਹੀਂ? ਉਹ ਕਾਲਾ ਜਿਹਾ ਲਮਟੀ ਜਾ ਸ਼ਾਇਦ ਉਹੀ ਹੈ ਜੀ। ਕੋਈ ਨਾ ਫਿਰ ਹੁਣ ਬਣਾਉਂਦੇ ਉਹਨੂੰ ਬੰਦੇ ਦਾ ਪੁੱਤ। ਤੂੰ ਫਿਕਰ ਨਾ ਕਰ, ਹੁਣ ਨਹੀਂ ਕਬਜ਼ਾ ਹੋਣ ਦਿੰਦੇ ਤੇਰੀ ਜ਼ਮੀਨ ਤੇ। ਹੁਣ ਤਾਂ ਮੇਰਾ ਪਰਸਨਲ ਸਮਝ ਲਾ ਕੇਸ ਬਣ ਗਿਆ ਤੇ ਮੈਂ ਕੇਸ ਦੇ ਪੈਸੇ ਵੀ ਨਹੀਂ ਲੈਂਦਾ। ਦੇਖਦੇ ਹਾਂ ਕਿਵੇਂ ਕਰਦਾ ਕਬਜ਼ਾ ਤੇਰੀ ਜ਼ਮੀਨ ਤੇ। ਵੱਡਾ ਸ਼ਿੰਗਾਰਾ ਮੌਰ, ਦੇਖੀ ਤੇਰੇ ਮੌਰ ਕਿਵੇਂ ਸਿੱਖਦਾ ਮੈਂ ਹੁਣ। ਓਏ ਹੈਲੋ ਟੋਕਰੇ ਉਰਾ। ਉਹ ਗੱਲ ਸੁਣ ਬੱਠਲਾ, ਉਹ ਜਿੱਦਾਂ ਤੇਰਾ ਨਾਂ ਉਦਾਂ ਦੀਆਂ ਤੇਰੀਆਂ ਗੱਲਾਂ। ਉਹ ਕਦੇ ਟੋਕਰਾ ਵੀ ਚੱਲ ਕੇ ਆਇਆ? ਟੋਕਰਾ ਚੱਕਣਾ ਪੈਂਦਾ ਪਾਗਲਾ। ਓ ਭਰਾਵਾ ਟੋਕਰਾ ਐਦਾ ਨਾ, ਇਹ ਮੇਰੀ ਮਾਸੀ ਦਾ ਮੁੰਡਾ, ਮੇਰਾ ਰਿਸ਼ਤੇਦਾਰ ਹੈ। ਅੱਛਾ ਅੱਛਾ। ਵਿਆਹ ਰੱਖਿਆ ਹੋਇਆ, ਕੰਮ ਕਾਰ ਬਹੁਤ ਆ। ਹੁਣ ਮੈਂ ਕੰਮ ਕਾਰ ਕਰਦਾ ਚੰਗਾ ਲੱਗਦਾ, ਮੈਂ ਸਰਵਾਲਾ ਬਣਨਾ। ਬਸ ਕਰ, ਸ਼ਕਲ ਦੇਖੀ ਹੈ, ਸਰਵਾਲਾ ਬਣਨਾ। ਇਧਰ ਆਓ ਕਾਕਾ, ਉਰੇ ਇਧਰ। ਗੱਲ ਸੁਣ ਬਾਈ। ਹਾਂਜੀ। ਤੂੰ ਹੁਣ ਦੱਸਣਾ। ਹਾਂਜੀ। ਇਹ ਹੈਗਾ ਸਰਵੈਂਟ। ਹਾਂਜੀ। ਯਾਨੀ ਕਿ ਘਰ ਦਾ ਨੌਕਰ। ਹਾਂਜੀ। ਸਾਰੇ ਕੰਮ ਕਰਨਾ। ਹਾਂਜੀ। ਤੇ ਮੈਂ ਹੈਗਾ ਭੂਆ ਦਾ ਖਾਸ ਭਤੀਜਾ। ਹਾਂਜੀ। ਠੀਕ ਹੈ। ਹਾਂਜੀ। ਹੁਣ ਤੂੰ ਦੱਸ ਬਈ ਲਾੜੇ ਦਾ ਸਰਬਾਲਾ ਕੌਣ ਬਣੂ? ਮੈਂ ਜਾ ਏ ਮੈਂ ਮੈਂ ਦੱਸ ਮੈਂ ਬੋਲ। ਕਿਉਂ ਲੜੀ ਜਾਂਦੇ ਹੋ? ਔਰ ਜਿੱਥੇ ਮੈਂ ਇੰਨਾ ਕੰਮ ਕਰਦਾ ਉੱਥੇ ਮੈਂ ਇੱਕ ਦਿਨ ਸਰਵਾਲਾ ਵੀ ਬਣ ਜੂ। ਮਾਰੂ ਚੰਡ ਭੂਤਨੀ ਦੇ, ਉਹ ਲਾੜੇ ਦੀ ਕਿਰਪਾਨ ਜਿਹੜਾ ਤੇਰਾ ਕਰਦਾ ਗੱਲਾਂ ਮਾਰਦਾ। ਸਾਲਿਆ ਕੱਲ ਦੀ ਭੂਤਨੀ ਸਿਵਿਆਂ ਜਾਦਾ। ਆਇਆ ਬੇਬੇ, ਬੁਲਾਲੋ ਬੁਲਾਲੋ ਇਹਨੂੰ, ਨਹੀਂ ਰੋਟੀਆਂ ਦੀ ਥਾਂ ਤੇ ਜੁੱਤੀਆਂ ਖਾਊ। ਆ ਵੜ ਦੇ ਬੇਬੇ। ਆ ਨਾ ਜ਼ਿਆਦਾ ਗੂੜਾ ਨੀ, ਆ ਦੇਖ। ਦੇਖੀ ਤਾਂ ਸੋਹਣਾ ਹੈ ਨਾ? ਸੋਹਣਾ, ਪਰ ਜ਼ਿਆਦਾ ਸੋਹਣਾ ਆ ਨਹੀਂ ਆ। ਵੈਸੇ ਆ ਵਾਲਾ ਨਹੀਂ ਚਾਚੂ, ਕਾਟ ਤੇ ਬੜਾ ਸੋਹਣਾ ਹੈ, ਪਰ ਇਹਦਾ ਕਲਰ ਵੇਖ। ਸੋਹਣਾ ਰੰਗ, ਪਰ ਤੇਜ ਆਂਟੀ ਦਾ ਕਾਰਡ ਵੀ ਸੇਮ ਨਹੀਂ। ਐਨਾ ਵੀ ਸੋਹਣਾ ਨਹੀਂ। ਇਹ ਕੀ ਸੋਚਦੀ ਹੈ ਵੀ ਕਾਰਡ ਛਪਵਾ ਕੇ ਮੈਂ ਕਾਕੇ ਦਾ ਵਿਆਹ ਕਰ ਲੂੰਗੀ? ਮੈਂ ਕਾਕੇ ਦਾ ਵਿਆਹ ਉੱਥੇ ਹੀ ਕਰੂੰਗੀ ਜਿੱਥੇ ਮੈਂ ਪੱਕਾ ਕੀਤਾ, ਜਵਾਕਾ ਕਰਕੇ ਰੱਖੀ ਹੋਈ ਹੈ, ਨਹੀਂ ਤਾਂ ਕਦੋਂ ਦੀ ਘਰੋਂ ਕੱਢ ਦਿੰਦੀ ਮੈਂ ਉਹਨੂੰ। ਆਂਟੀ ਤਾਂ ਤੁਹਾਨੂੰ ਕੁਛ ਨਹੀਂ ਕਹਿੰਦੇ। ਬਥੇਰਾ ਕੁਛ ਕਹਿ ਲਿਆ ਜਿਹੜੇ ਜਵਾਨੀ 'ਚ ਕਹਿਣਾ ਸੀ। ਇਹਦੀਆਂ ਬਿੱਲੀ ਅੱਖਾਂ ਨੇ ਮੇਰਾ ਪੁੱਤ ਵੱਟ ਲਿਆ। ਇਹ ਜਵਾਨ ਦੀ ਮਿੱਠੀ ਹੈ ਪਰ ਹੈ ਬੜੀ ਤਿੱਖੀ। ਜਦ ਮੈਂ ਸੁਰਿੰਦਰ ਨੂੰ ਪਿਆਰ ਕੀਤਾ ਬੜੇ ਸੁਪਨੇ ਸਜਾਏ ਸੀ, ਪਰ ਜਿਹੜੀ ਗੱਲ ਤੋਂ ਮੈਨੂੰ ਫਕਰ ਹੁੰਦਾ ਸੀ, ਇਸ ਘਰ ਜਾ ਕੇ ਬੇਬੇ ਦੇ ਕਾਰਨ ਮੈਨੂੰ ਗੁਨਾਹ ਲੱਗਣ ਲੱਗ ਪਿਆ। ਬਸ ਹੁਣ ਸੁਰਿੰਦਰ ਦੀਆਂ ਯਾਦਾਂ ਤੇ ਬੱਚਿਆਂ ਦੇ ਸਹਾਰੇ ਦਿਨ ਕੱਟ ਰਹੀ ਹਾਂ। ਓ ਯਾਰ ਕਿੱਥੇ ਸੀ ਹੁਣ ਤੱਕ? ਓ ਯਾਰ ਮੰਮੀ ਤੇ ਬੇਬੇ ਕੋਲ ਬੈਠੀ ਸੀ। ਅੱਛਾ ਕੀ ਕਹਿੰਦੀਆਂ ਫਿਰ ਦੋਵੇਂ ਸ਼ੇਰਨੀਆਂ? ਲਾਡੋ ਆਪਾਂ ਸਹੀ ਕਰ ਰਹੇ ਹਾਂ। ਓ ਯਾਰ ਤੂੰ ਇਹਨਾਂ ਦੀਆਂ ਗੱਲਾਂ ਸੁਣਾ ਦੀ। ਓ ਇਹ ਦੋਵੇਂ ਇੱਕ ਤੋਂ ਇੱਕ ਵੱਧ ਨੇ, ਜੇ ਬੇਬੇ ਦੀ ਸੁਣੇਗੀ ਤਾਂ ਮੰਮੀ ਗਲਤ ਲੱਗੂਗੀ, ਜੇ ਮੰਮੀ ਦੀ ਸੁਣੇਗੀ ਤਾਂ ਬੇਬੇ। ਯਾਰ ਮੈਂ ਵੀ ਇੱਕ ਔਰਤ ਹਾਂ, ਉਹ ਦੋਨੋਂ ਆਪਣੀ ਜਗ੍ਹਾ ਸਹੀ ਨੇ। ਮੈਨੂੰ ਤਾਂ ਕਈ ਵਾਰੀ ਏਦਾਂ ਲੱਗਦਾ ਆਪਾਂ ਦੋਨੋਂ ਗਲਤ ਹਾਂ।
तू छड यार सारियां गल्लां नूं। ए की कर रहे हैं? ओ मैनूं वेख तां लैण दे कि विआह वाले जोड़े जी किन्नी सोहणी लगेगी। अच्छा किन्नी सोहणी लग रही है फिर? जमा ही सियालां दी हीर। ए सब रहण देना यार, तू मैनूं ए दस अगे की करना है? तेरे दोनों शेरनियां के ना अपनी सारियां स्कीमां फेल हो रही हैं। यार मेरे कोल एक होर स्कीम आ। अच्छा तू दोवें शेरनियां नूं इंप्रेस कर ते जे तू उहनां नूं पसंद आ गई फिर मैं आपे कह दूं मैं तां विआह माही नाल ही करवाउणा आ। क्या बात है, तू तां मेरे नाल रह के बड़ा दलेर हो गया। अच्छा जी गलता सोना सारे सुते पे आ। ससिकाल वाडे पुआ जी। ससिकाल पुत, ससिकाल। ठीक ठाक आया? ठीक है ठीक है। ए मेरे भरा दा पोता हैरी स्विट्जरलैंड तो आया नवी दे विआह वास्ते। हां जी हां। आजो आजो आजो। तियार रब जी, ओ देखी ओ रब्बा किते इस बूटे नू बिना पानी देते ना सिखा दी। वैसे तो तू कदे पिट दिखाई नहीं पर जे किते विआह तो एक दिन पहला खंगूड़े दी यादाश्त नू निस्तोबूत कर दे ते पिंकी नू नवी दे पादे पल्ले ते बूटे दी हल्ली ना हो जाए पल्ले ही पल्ले तेरे जा कोई नहीं। वैसे तू अपने भगत दी गल कदे मोड़ी तो नहीं अपने? हेलो ओ गल सुन। हां जी सर। ओ छोटू ओ बड़ा सोहना लगदा, ओ शामी की करदा? ਪਾਜੀ ਮੈਂ ਇਹੋ ਜਿਹਾ ਨਹੀਂ ਹੈਗਾ। ਉਹ ਨਹੀਂ ਮੇਰਾ ਮਤਲਬ ਕਹਿਣ ਦਾ ਸ਼ਾਮੀ ਕੀ ਕੰਮ ਕਰਦਾ? ਉਹ ਪਾਜੀ ਮੁੰਛੀਆਂ ਨੇ ਮੁੰਛੀਗਿਰੀ ਕਰਨੀ ਹੁੰਦੀ ਆ, ਆ ਹੋਰ ਕੀ ਕਰਨਾ। ਉਹ ਗੱਲ ਸੁਣ, ਜੇ ਤੈਨੂੰ ਮੁਫਤ ਵਿੱਚ ਵਿਆਹ ਦਿਖਾਵਾਂ ਉਹ ਲੱਡੂ ਤੇ ਜਲੇਬੀਆਂ ਖਾ ਲਈ? ਉਹ ਪਾਜੀ ਐਵੇਂ ਕਿਸੇ ਬੇਗਾਨੇ ਵਿਆਹ 'ਚ ਫ੍ਰੀ ਦਾ ਖਵਾਉਣ ਦੀ ਥਾਂ ਕਿਤੇ ਜੁੱਤੀਆਂ ਹੀ ਨਾ ਖਵਾ ਦਿਓ। ਉਹ ਮੇਰੀ ਗੱਲ ਤਾਂ ਸੁਣ ਛੋਟੂ ਪੁਰਿਆ। ਉਹ ਗੱਲ ਸੁਣ, ਇਹੋ ਜਿਹੀ ਨਹੀਂ ਗੱਲ, ਉਹ ਮੇਰੀ ਸਕੀ ਭੂਆ ਦੇ ਮੁੰਡੇ ਦਾ ਵਿਆਹ ਹੈ ਠੀਕ ਹੈ, ਉੱਥੋਂ ਜੋ ਮਰਜ਼ੀ ਖਾਵੀ ਚਾਹੇ ਚਾਟ ਚਾਹੇ ਟਿੱਕੀ ਚਾਹੇ ਦਹੀਂ ਕਦੇ ਭੱਲਾ ਖਾਓ ਪੀਓ ਐਸ਼ ਕਰੋ ਮਿੱਤਰੋ ਦਿਲ ਭਰ ਕੇ ਜਗ੍ਹਾ ਦਿਖਾਓ। ਓ ਵਾਓ ਗਲੈਮਰ। ਵੇ ਬੂਟਿਆ ਵੇ ਮੈਂ ਆਪ ਦਾ ਅਮਲੀ ਤਾਂ ਛੱਡਤਾ, ਵੇ ਤੂੰ ਹੀ ਮੇਰੇ ਨਾਲ ਵਿਆਹ ਕਰਾ ਲੈ। ਓ ਅੱਛਾ ਜੀ, ਨਾ ਕੋਈ ਬਚੋਲਾ ਬਣਿਆ ਨਾ ਕੋਈ ਜੰਮ ਚੜਿਆ, ਇਹ ਮੁਕਲਾਵਾ ਸਿੱਧਾ ਇਧਰ ਆਉਂਦਾ। ਵੇ ਤੈਨੂੰ ਘਰ ਬੈਠੇ ਨੂੰ ਪੱਕੀਆਂ ਪਕਾਈਆਂ ਰੋਟੀਆਂ, ਆ ਖੇਲਣ ਨੂੰ ਦੋ ਜਵਾਕ ਨਾ ਹੋਰ ਤੂੰ ਕੀ ਭਾਲਦਾ। ਓ ਵਾਓ ਲੈ ਫਿਰ ਸੁਣ, ਨੀ ਕਿੰਨੀ ਹੀ ਮਹਿੰਗਾਈ ਭਰੀ ਤੋਂ ਕਿਹੜਾ ਵਿਆਹ ਕਰਵਾਵੇ, ਆਟਾ ਦਾਲ ਤੇ ਗੰਦੇ ਮਹਿੰਗੇ ਤੜਕਾ ਕਿਹੜਾ ਲਾਵੇ, ਕੱਲੇ ਸੌਣ ਦੀ ਮੌਜ ਬੜੀ ਐ ਮੰਜੇ ਕਿਹੜਾ ਡਾਵੇ। ਉਹ ਜਿੰਦ ਮੇਰੀ ਨੂੰ ਮੌਜ ਬੜੀ ਐ, ਉਹ ਜਿੰਦ ਮੇਰੀ ਨੂੰ ਮੌਜ ਬੜੀ ਐ, ਨਾ ਕੋਈ ਫਿਕਰ ਨਾ ਫਾਕਾ ਨੀ ਵੇੜੇ ਛੜਿਆਂ ਦੇ, ਨਾ ਗੁੱਡੀ ਨਾ ਕਾਕਾ ਨੀ ਵੇੜੇ ਛੜਿਆਂ ਦੇ, ਨਾ ਗੁੱਡੀ ਨਾ ਕਾਕਾ ਨੀ ਵੇੜੇ ਛੜਿਆਂ ਦੇ। ਖੜ ਜਾ ਤੂੰ, ਮੈਂ ਬੋਲੀਆਂ ਤਾਂ ਬੋਲੀਆਂ ਕੀ ਲੱਛਣ ਫੜੇ ਨੇ ਨੀ ਕੁੜੀਓ, ਕੀ ਹਿੜ ਹਿੜ ਲਾਈ ਆ, ਸੰਗ ਕਰਿਆ ਕਰੋ ਕੁਛ। ਦੋ ਪੈਗ ਲਾ ਕੇ ਲੱਗਦਾ ਹੋਏ ਸਾਰਾ ਪਿੰਡ ਮਿੱਤਰਾਂ ਦਾ, ਦੋ ਪੈਗ ਲਾ ਕੇ ਬੇੜੇ ਦੇ ਵਿੱਚ ਵਜੇ ਢੋਲਕੀ ਬੇਬੇ ਪਾਉਂਦੀ ਲੁੱਡੀਆਂ, ਮੇਰੇ ਪੋਤੇ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੇਰੇ ਪੋਤੇ ਦਾ ਵਿਆਹ ਮੈਨੂੰ ਗੋਡੇ ਗੋਡੇ ਚਾ, ਮੈਂ ਤਾਂ ਨੱਚ ਨੱਚ ਪੱਟ ਦੂੰਗੀ ਵੇੜਾ ਕੁੜੀਓ, ਕੋਈ ਰੋਕ ਕੇ ਤਾਂ ਦੇਖੇ ਅੱਜ ਮੈਨੂੰ ਕੁੜੀਓ, ਕੋਈ ਰੋਕ ਕੇ ਤਾਂ ਦੇਖੇ ਅੱਜ ਮੈਨੂੰ ਕੁੜੀਓ। ਬੋਲਦੀਆਂ ਕੁੰਜਾਂ ਕਿਤੇ ਬੋਲਦੇ ਨੇ ਮੋਰਨੀ, ਬੋਲਦੀਆਂ ਕੁੰਜਾਂ ਕਿਤੇ ਬੋਲਦੇ ਨੇ ਮੋਰਨੀ, ਨੱਚ ਬਰਾਬਰ ਮੇਰੇ ਤੇਰਾ ਦੇਖਾਂ ਅੱਜ ਜੋਰਨੀ, ਨੱਚ ਬਰਾਬਰ ਮੇਰੇ ਤੇਰਾ ਦੇਖਾਂ ਅੱਜ ਜੋਰਨੀ। ਬਾਰੀ ਬਰਸੀ ਖਟਣ ਗਿਆ ਸੀ ਖਟਕ ਲਿਆਂਦੇ ਛੋਲੇ, ਬਾਰੀ ਬਰਸੀ ਖਟਣ ਗਿਆ ਸੀ ਖਟਕ ਲਿਆਂਦੇ ਛੋਲੇ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ, ਮੈਂ ਸੱਸ ਕੁੱਟਣੀ ਕੁੱਟਣੀ ਸੰਦੂਕਾਂ ਓਲੇ। ਬਾਰੀ ਬਰਸੀ ਖਟਣ ਗਿਆ ਸੀ ਖਟਕੇ ਲਿਆਂਦੀ ਜੂੰ, ਬਾਰੀ ਬਰਸੀ ਖਟਣ ਗਿਆ ਸੀ ਖਟਕੇ ਲਿਆਂਦੀ ਜੂੰ, ਰੱਬਾ ਦੇਵੀ ਨਾ ਇਹਦੇ ਵਰਗੀ ਨੂੰ, ਰੱਬਾ ਦੇਵੀ ਨਾ ਇਹਦੇ ਵਰਗੀ ਨੂੰ, ਰੱਬਾ ਦੇਵੀ ਨਾ ਇਹਦੇ ਵਰਗੀ ਨੂੰ, ਰੱਬਾ ਦੇਵੀ ਨਾ ਇਹਦੇ ਵਰਗੀ ਨੂੰ। ਮਾਮਾ ਉਧਰ ਕੀ ਚੱਕੀ ਹੈ ਨਾ ਪੁੱਠਾ ਸਿੱਧਾ ਜਿਹਾ ਹੋ ਕੇ? ਭਾਜੀ ਮੇਰਾ ਨਾ ਜੀ ਕਰਦਾ ਕਾਸ ਨੂੰ ਨੱਚਣ ਨੂੰ, ਫਿਰ ਠੀਕ ਹੈ ਬੁੜੀਆਂ ਨਾਲ ਫਿਰ ਗਲਤ ਹੈ। ਉਹ ਗੱਲ ਸੁਣ ਪਤੰਦਰਾ, ਬੇਬੇ ਕੋਲੋਂ ਵੀ ਮੋਰ ਬਣਾਏਗਾ ਹੈ,
ਇਧਰ ਆ ਕਣ ਕਰ ਤੈਨੂੰ ਸਕੀਮ ਦਈਏ ਉਹ ਬਾ ਭਾਜੀ ਮੈਂ ਜਾਨਾ ਕਿਉਂ ਤੇਰੀ ਸਕੀਮ ਆਪੇ ਤੁਰਿਆ ਫਿਰੂ ਪੁੱਤ ਮਾਹੀ ਤੇਰੇ ਘਰਦਿਆਂ ਨੇ ਕੋਈ ਮੁੰਡਾ ਦੇਖਿਆ ਤੇਰੇ ਵਾਸਤੇ ਜੇ ਮੈਂ ਦੇਖਾਂ ਫਿਰ ਹੈਰੀ ਇਧਰ ਆ ਪੁੱਤ ਹਾਂਜੀ ਭੂਆ ਜੀ ਇਹ ਮੇਰੇ ਭਰਾ ਦਾ ਪੁੱਤ ਹੈ ਹੈਰੀ ਸਵਿਟਜ਼ਰਲੈਂਡ ਤੋਂ ਆਇਆ ਦੇਖ ਕਿੱਡਾ ਸੋਹਣਾ ਕਿਉਂ ਮਾਹੀ ਪਸੰਦ ਹੈ ਮਾਈ ਚੰਗੀ ਤਰ੍ਹਾਂ ਸੋਚ ਲਈ ਕਿਤੇ ਐਵੇਂ ਨਾ ਫਸ ਜਾਈ ਤੂੰ ਮੇਰੇ ਕੰਮ 'ਚ ਟਾਂਗੜ ਨੂੰ ਹੜਦੀ ਨਹੀਂ ਬਾਜ ਤਾਂ ਨਹੀਂ ਆਉਂਦੀ ਤੂੰ ਇੱਕ ਆ ਮੇਮਣਾ ਜਿਹਾ ਇੱਥੇ ਆਣ ਕੇ ਆਸ਼ਕੀ ਕਰਨਾ ਪਿਆ ਪਹਿਲਾਂ ਇੱਥੇ ਆਸ਼ਕ ਘੱਟ ਹੈ ਉਹ ਯਾਰ ਤੇਰੀ ਨਹੀਂ ਗੱਲ ਕਰ ਰਿਹਾ ਤੇਰੀਆਂ ਤਾਂ ਪੰਜੇ ਕੀ ਹੋ ਜਾ ਕਿਤੇ ਮੇਰੀ ਵੀ ਚੀਚੀ ਡੁੱਬਣਦੇ ਹੋ ਲਵੇਂਦੀ ਤਾਂ ਐ ਲਵਾਈ ਜਾਂਦੀ ਜਿੱਦਾਂ ਮਾਮੇ ਦੇ ਮੁੰਡੇ ਦੇ ਵਿਆਹ ਦੇ ਆਈ ਹੁੰਦੀ ਆ ਤੇਰੇ ਵਿਆਹ ਦੀ ਲਵਾ ਰਹੀ ਆ ਓ ਵਾਓ ਮਹਿੰਦੀ ਉਹ ਸੱਚ ਫੜ ਜਾ ਤੇਰਾ ਫੋਨ ਵੱਜ ਵੱਜ ਕੇ ਮੇਰੇ ਕੰਨ ਖਾ ਗਿਆ ਕੀ ਦੀ ਕਾਲ ਆ ਦੱਸ ਹੁਣ ਦੱਸਦਾ ਕਿਉਂ ਨਹੀਂ ਉਹ ਗੱਲਾਂ ਤੂੰ ਬਤਾਉ ਲੈਣੇ ਜਾ ਕੰਮ ਕਰ ਆਪਣਾ ਜਾ ਕੇ ਤੂੰ ਖਾਲੀ ਛਵਾਰੇ ਆਇਆ ਵੱਡਾ ਹੀਰੋ ਕੀ ਚੱਕਰ ਹੈ ਫੋਨ ਵਾਲਾ ਯਾਰ ਤੂੰ ਐਵੇਂ ਸ਼ੱਕ ਕਰੀ ਜਾਂਦੀ ਆ ਇਹ ਕਹਿੰਨੇ ਮੇਰਾ ਦਿਮਾਗ ਖਾਦਾ ਹੋਇਆ ਸਵੇਰ ਦਾ ਫੋਨ ਕਰ ਕਰਕੇ ਤੂੰ ਹਰਲੀਨ ਨਾਲ ਹੀ ਕਰਵਾ ਲਈ ਵਿਆ ਵੈਸੇ ਵੀ ਮੈਨੂੰ ਬੇਬੇ ਪੁੱਛ ਰਹੀ ਸੀ ਕਿ ਹੈਰੀ ਮੈਨੂੰ ਕਿਵੇਂ ਲੱਗਦਾ ਸੋਹਣਾ ਸੁਨੱਖਿਆ ਹੈ ਨਾਲੇ ਟੋਲੇ ਛੋਲੇ ਬਣਾਈ ਫਿਰਦਾ ਤੇ ਉੱਤੋਂ ਸਵਿਟਜ਼ਰਲੈਂਡ ਰਹਿੰਦਾ ਮੈਂ ਵੀ ਉਹਦੇ ਨਾਲ ਸਵਿਟਜ਼ਰਲੈਂਡ ਜਾਊਂ ਨਾਲੇ ਐਸ਼ ਕਰੂੰ ਓਹੋ ਰੁੱਸ ਕੇ ਮੇਰੀ ਲਾਡੋ ਦੇਖ ਮੈਨੂੰ ਵਿਆਹ ਵੀ ਉਹਦਾ ਤਾਂ ਪਤਾ ਨਹੀਂ ਕਿਵੇਂ ਹੋਊ ਪਰ ਤੇਰੀ ਬੇਬੇ ਦੀ ਨੂੰਹ ਤਾਂ ਮੈਂ ਹੀ ਬਣੂ ਯਾਰ ਤੂੰ ਐਵੇਂ ਨਾ ਚੌੜ ਕਰੀ ਜਾਇਆ ਕਰ ਤੈਨੂੰ ਪਤਾ ਤਾਂ ਹੈ ਓ ਵਾਹ ਓ ਹੈਲੋ ਜਿਮ ਪੂਰੇ ਕੱਪੜੇ ਪਾ ਕੇ ਵੀ ਐਕਸਰਸਾਈਜ਼ ਕਰ ਸਕਦਾ ਸਮਾਜ ਸਾਡੀ ਕੋਈ ਇੱਜ਼ਤ ਹੈ ਬੂਟਾ ਸਿੰਘ ਜੀ ਮੇਰਾ ਨਿੱਕਰ ਪਾ ਕੇ ਐਕਸਰਸਾਈਜ਼ ਕਰਨ ਨਾਲ ਤੇਰੀ ਇੱਜ਼ਤ ਨੂੰ ਕੀ ਹੁੰਦਾ ਆ ਗੱਲ ਸੁਣ ਤੂੰ ਡੋਲੇ ਜੇ ਜਿਹੜੇ ਦਿਖਾਉਣਾ ਨਾ ਜੇ ਮੈਂ ਆਪਣੇ ਨੂੰ ਛੱਟ ਲਾਤੀ ਨਾ ਡੋਲਾ ਆ ਕਿੱਥੇ ਆ ਹਾਂ ਖੜ ਜਾ ਤੇ ਤੂੰ ਬਹੁਤ ਸ਼ਰਮਿੰਦਾ ਹੋਵੇਂਗਾ ਭਾਈ ਤੈਨੂੰ ਮੈਂ ਨਾ ਦੱਸ ਸਮਝਿਆ ਇੰਨੇ ਕੇਲੇ ਖਾ ਕੇ ਤੂੰ ਕਬਜ਼ ਕਰਾਉਣੀ ਹੈ ਔਰ ਐਕਸਰਸਾਈਜ਼ ਦੇਖ ਭਾਈ ਹੋ ਸਕਦਾ ਬਰਾਤ ਆਵੇ ਹੋ ਸਕਦਾ ਨਾ ਆਵੇ ਨਾ ਆਵੇ ਮਤਲਬ ਬੇਬੇ ਦਾ ਮਤਲਬ ਹੈ ਹੋ ਸਕਦਾ ਚੁੰਨੀ ਚੜਾ ਕੇ ਲੈ ਵੀਰ ਜੀ ਬਸ ਤੁਸੀਂ ਸ਼ਗਨ ਤਿਆਰ ਰੱਖਿਓ ਬਾਜੀ ਅਸੀਂ ਤਾਂ ਤਿਆਰ ਹੋ ਕੇ ਗਲਾਂ 'ਚ ਸ਼ਗਨ ਵਾਲੇ ਲਿਫਾਫੇ ਪਾ ਕੇ ਸਮਾ ਗਿਆ ਦੇਖ ਭਾਈ ਜਦੋਂ ਹੀ ਫੋਨ ਦੀ ਘੰਟੀ ਵੱਜੀ ਬਸ ਤੁਸੀਂ ਤਿਆਰ ਹੋ ਜਾਓ ਮੈਂ ਜੀ ਘੰਟੀ ਵੱਜਣੀ ਨਹੀਂ ਦਿੰਦੇ ਨਾਲ ਦੀ ਨਾਲ ਹੀ ਪਜਾਮੇ 'ਚ ਨਾਲੇ ਪਏ ਹੋਣਗੇ ਸ਼ਿੰਗਾਰਾ ਜੀ ਸਾਡੇ ਵੱਲੋਂ ਤਾਂ ਪੂਰੀ ਤਿਆਰੀ ਹੈ ਹੁਣ ਤੁਹਾਡੀ ਵਾਰੀ ਹੈ ਸਾਡੇ ਵੱਲੋਂ ਕੋਈ ਢਾਲ ਨਹੀਂ ਪਤਾ ਨਹੀਂ ਫੌਜੀ ਬੈਣ ਨੇ ਕਿਹੜੇ ਵੇਲੇ ਚਮਕੀਲੇ ਤਰ ਚੱਕ ਲੈਣੀ ਹੈ ਬੂਟਾ ਸਿੰਘ ਜੀ ਸਾਨੂੰ ਤਾਂ 2 ਸਾਲ ਹੋ ਗਏ ਤਿਆਰੀ ਕਰਦਿਆਂ ਨੂੰ ਬਸ ਤੁਹਾਡੇ ਵਰਗੇ ਸੰਬੰਧੀ ਨਹੀਂ ਸੀ ਟੱਕਰੇ ਬੂਟਾ ਸਿੰਘ ਜੀ ਤੁਹਾਨੂੰ ਤਾਂ ਹੈਗੀ ਚਮਕੀਲੇ ਦੀ ਤਰਜ ਪਸੰਦ ਤੇ ਮੈਂ ਹੈਗਾ ਸੁਰਿੰਦਰ ਸ਼ਿੰਦੇ ਦਾ ਫੈਨ ਉਹ ਚਲੋ ਜਿਹਦਾ ਮਰਜ਼ੀ ਫੈਨ ਹੈ ਅਸੀਂ ਕੀ ਲੈਣਾ ਪਰ ਜਿਹੜਾ ਵਿਆਹ ਵਾਲਾ ਕਬਜ਼ਾ ਇਹ ਤੁਸੀਂ ਹੱਥ 'ਚ ਕਰੋ ਕਾਕਾ ਜੀ ਤੁਸੀਂ ਚੁੱਪ ਕੀਤੇ ਜੇ ਬੈਠੇ ਹੋ ਜੇ ਤੁਹਾਨੂੰ ਕੋਈ ਹੋਰ ਤਰਜ ਪਸੰਦ ਹੈ ਫਿਰ ਉਹ ਲਵਾ ਦੇਵਾਂਗੇ ਹਾਂ ਮੈਨੂੰ ਤਾਂ ਜੀ ਬਸ ਮੰਮੀ ਦੀ ਤਰਜ ਪਸੰਦ ਹੈ ਆ ਹੋਈ ਨਾ ਗੱਲ ਮੈਨੂੰ ਵੀ ਮੰਮੀ ਪਸੰਦ ਹੈ ਕੀ ਮਤਲਬ ਮੇਰਾ ਮਤਲਬ ਹੈ ਮੰਮੀ ਦੀ ਹਰ ਗੱਲ ਕਹੀ ਮੈਨੂੰ ਪਸੰਦ ਹੈ ਯਾਨੀ ਇਹਨਾਂ ਦਾ ਕਿਹਾ ਸਿਰ ਮੱਥੇ ਹਾਂ ਉਹ ਬੱਲੇ ਹੋ ਮੁੰਡਿਆ ਲੈ ਤਾਂ ਅਖਬਾਰ ਪੜ੍ਹੀ ਜਾਂਦਾ ਲੱਗਦਾ ਤੁਰਿਆ ਫਿਰਿਆ ਤਾਂ ਤੂੰ ਬਾਲਾ ਆ ਘੁੰਮਿਆ ਫਿਰਿਆ ਨਹੀਂ ਉਹ ਸਿੱਧਾ ਸਿੱਧਾ ਦੱਸ ਘੁੰਮਣ ਘੇਰੀਆਂ ਨਾ ਬਾ ਲੈ ਦੱਸ ਘੁੰਮਣ ਘੇਰੀਆਂ ਤੂੰ ਆ ਪੈ ਰਿਹਾ ਜੇ ਚੋਂ ਨਿਕਲਿਆ ਨਹੀਂ ਜਾਣਾ ਮੈਂ ਹਿਸਾਬ ਲਾ ਲਿਆ ਬਈ ਆਪਣੇ ਹਰਲੀਨ ਕੁੜੀ ਨਹੀਂ ਜਮਾ ਦੇ ਸੜਿਆ ਨਾ ਕੱਪੜਾ ਲੀੜਾ ਪਾਉਣ ਦਾ ਨਾ ਗੱਲ ਕਰਨ ਦਾ ਚੱਜ ਆ ਮੈਂ ਕੈਟ ਨੂੰ ਬਿੱਲੀ ਬਿੱਲੀ ਆਖੀ ਜਾਊ ਬਈ ਸ਼ਿੰਗਾਰੇ ਬਾਈ ਦੀ ਕੁੜੀ ਆ ਪਿੰਕੀ ਓਏ ਹੋਏ ਹੋਏ ਮੇਰੀ ਪਰੀ ਜਮਾ ਤੇਰੇ ਵੇਚ ਦੀ ਉੱਤੋਂ ਚੰਡੀਗੜ੍ਹ ਪੜ੍ਹਦੀ ਜਿੱਥੇ ਤੂੰ ਪੜ੍ਹਦਾ ਆਖੇ ਚੰਡੀਗੜ੍ਹ ਚੰਡੀਗੜ੍ਹ ਮੈਂ ਪੜ੍ਹਦੀ ਵੀ ਤੈਨੂੰ ਸੋਹਣਿਆ ਮਿਲਣ ਦੀ ਮਾਰੀ ਇੱਥੇ ਰੱਖ ਵੱਡੀ ਗੱਡੀ ਵੱਡਾ ਘਰ ਨੱਡੀ ਸੋਹਣੀ ਸਿਰਫ ਨਾਂ ਬਦਲਣ ਦੀ ਲੋੜ ਮਾਰ ਤੂੰ ਸੱਚ ਕਲੋਨੀ ਮੇਰੇ ਛੋਟੇ ਵੀਰ ਗੱਲ ਸੁਣ ਮੇਰੀ ਦੋ ਬੇੜੀਆਂ 'ਚ ਪੈਰ ਨਹੀਂ ਰੱਖੀਦਾ ਚੁੱਪ ਕਰਕੇ ਚੰਡੀਗੜ੍ਹ ਵਾਲੀ ਬੇੜੀ ਦਾ ਚੱਪੂ ਫੜ ਲੈ ਘੁੱਟ ਕੇ ਚੰਗਾ
दौरा तो इन्हू उदन पैना जिदन पता लगा बेड़िया दो नहीं तीन आ। माही गल बात ओके हो गई है, आप सत्त का रखा सी उन्हें छे शाम का रखता, ठीक है हुण आप सत्त नू रिसेप्शन कर लैने ते कल शगन कर लांगे। हाँ जी हाँ जी, मार दे कुगी, ला दे अपने भरा नू फोन। अच्छा हैलो, हाँ जी भैन बिल्कुल तैयारियां ने, बस फ्रूट वाला टोकरा रह गया सी तैयार कराउण वाला, वो इस करके नहीं कराया सी पहला भी किते खराब ना हो जाए। अच्छा वीर जी, रिश्तेदारां नू तां सारे नू दसता सी ना, ते किवें करना है सारा कुछ? हाँ रिश्तेदारां नू सारे नू कह चुके हैं, बाकी साडा जिहड़ा वकील भाईचारा है इन्हां ने मिंटा च आ जाणा। ठीक है वीर जी, ठीक है। हाँ जी ठीक है ना, आ गल आ पुआ। अच्छा ला शिंगाड़े नू फोन, मैं हुणे ला देना। गई रंग पुआ करो गल। ससिकाल वीर जी। ससिकाल भैन जी। 6 तारीख यानी कि कल। तुसी शगन दी पूरी तैयारी रखियो। दसो भैन जी, नेक कम च देरी का दी, ए दसो भी सवेरे मुंह नेरे आईए जां सूरज दी टिक्की चढ़ लैण दी? उना ने 9 बजे दा टाइम रख्या है। हां जी, जे ओह 9 बजे आ रहे है ना जी, ते आपा 8:30 ही आ जांदे। ना ना 8:30 नहीं, पूरे 9 बजे बराबर दी टक्कर, जिदे च दम हो ओही पहला पा दूगा शक। तां फिर अपने ही है जी, ठीक है ना कुड़िए? हां जी हां जी। यस, आपा ही पहला पावांगे पूरा। नवी, केस बहुत ज्यादा गड़बड़ हो गया। ओ हुण की हो गया? हुण दोवें पार्टियां इकट्ठियां आ रही हैं। तू घबरा ना, मैनूं सारा पता। तैनूं किवें पता? जदों बेकसूर बकरे नूं बलि देण दीआं गल्लां चलदीआं सी ना, मैं उत्थे ही सी। ठीक है फिर, आपे सांभी, मेरे हाथ खड़े आ। तू ना हाथ खड़े थोड़े घट करी, बेबे दीआं कपड़े वाली तारां वी करंट मार दीआं। हे वाहिगुरू, अज दी रात तां सौंदी नहीं आवे, सवेर दी सवेरे वेखी जाऊगी। शुक्र है यार सुपना ही सी। हेलो। ओ यार हेलो ना बोल, तू छेती छाते आ पहला। की होए लाडो? मेनू लगदा मेरी हेलो बोल जानी है। की हेलो? हेलो संधु। हाँ बोल कंगन। यार असी आए थे इत्थे नवी ते माही दी व्याह दी सेटिंग कराउण सी। अच्छा की होया? पर बेबे ते तेज आंटी दे पंगियां च असी ता आप फस गए, हुण मैनूं समझ नहीं आउंदा आपां हुण की करांगे। यार तू प्लीज छेती इत्थे आ जा, मैं तैनूं व्हाट्सएप ते लोकेशन भेज रही हां, तू छेती आ। चल ठीक है, आउना फिर भेज दे। कित्ते फस गई कंगन तू? आ गया कंगन, बस हुणे आ गया। लाडो की होया? बुग्गे मैनूं बहुत भैड़ा सुपना आया यार, मैनूं लगदा सवेरे कोई ठीक नहीं होण वाला, सारे सुते आ, आपां निकल चलिए यार। लाडो मैं तुहानूं दस्सिया सी ना, सब मेरे वसों बाहर हो गया, थोड़ा मिठा हार गया, मां ते बेबे दे प्यार अगे। माही सारे सुते आ यार, आपां निकल चलिए, बहुत हो गया यार। कीप गोइंग स्ट्रेट, यू विल रीच इन 10 मिनट्स At 0 meter, take a right turn. You are going in an opposite direction. Please make a left turn. You are going in a wrong direction. At a roundabout, take a U-turn. Yeah. Sorry, Griji, samjhi nahi aundi. Kripya dhyan de, apne gantavya par adishik se pahunchne ke liye aage jaakar chauraahe se daaye le. Ki boli hindi hai? Hindi? Aage se daaye mude. Sara daaye de ki hunda hai. Chal idhar. Mahashay daaye taraf lijiye. Nahi, baaye taraf lijiye. Daaye baaye ki? Oh yeah.
कृपया ध्यान से सुने, आप जिस रास्ते पर चल रहे हैं उस पर रात को सफर करना उचित नहीं है। दाएं तरफ लीजिए और आगे जाकर एक तालाब आएगा। वो कीड़ा तालाब बक्की दा छप्पड़ है। हरामजादिया पहला अपनी जबान ते लगाम लगा। छप्पड़ नू हिंदी च तालाब कहंदे ने। किथे अद्धी रात नू साडी जान नू स्यापा पाई बैठा है बेवकूफा बेअकला। खप्पे मुड़ जा, फिर अगे जाके खूह तो खप्पे लेके सच्चे ले ली। चलो ठीक है जी। ए पंजाबी कदों बोलन लग गई। चलो वधिया, घट्टो घट समझ तां आउंदी है, अंग्रेजी साडे वैसे नहीं पल्ले पैंदी। अगले पिंड ते सत ते इक चौकीदार रात नू बैठा हुंदा है, उत्थों खप्पे लो। ਕਿਹੜਾ ਚੌਕੀਦਾਰ? ਕੋਈ ਇੱਥੇ ਹੈ ਤਾਂ ਹੈ ਨਹੀਂ। ਕਿੱਥੇ ਹੈ ਬੇ ਪਤੰਦਰਾ? ਅੱਜ ਉਹ ਬੈਠਾ ਨਹੀਂ, ਅੱਜ ਉਹ ਟਿੱਲਾ ਹੈ। ਮੈਂ ਤੇਰੇ ਵੱਲੋਂ ਕੱਲ ਉਹਨੂੰ ਸਤਿ ਸ਼੍ਰੀ ਅਕਾਲ ਬੁਲਾ ਦੂੰਗੀ। ਤੂੰ ਖੱਪੇ ਮਾਰ ਬੇ, ਤੇਰੀ ਭੂਆ ਵਾਲਾ ਖੱਪਾ। ਖੱਪੇ ਮੁੜ, ਖੱਪੇ ਪਾਸੇ ਤੈਨੂੰ ਇੱਕ ਕਾਲਾ ਗੇਟ ਦਿਖੂਗਾ। ਬੇ ਬ੍ਰੇਕਾਂ ਮਾਰ, ਆਹੀ ਆ ਤੇਰੇ ਦੂਜੇ ਕੰਜਰ ਦਾ ਘਰ। ਐਵੇਂ ਨਾ ਅੱਧੀ ਰਾਤ ਨੂੰ ਤੁਰਿਆ ਕਰ, ਰਾਤ ਦੇ 1:30 ਵਜੇ ਸਾਡੀ ਜਨ ਨੂੰ ਸਿਆਪਾ ਪਾਇਆ ਹੋਇਆ। ਹੁਣ ਕਿਸੇ ਨੂੰ ਜਗਾਈ ਨਾ, ਕੰਧ ਟੱਪ ਕੇ ਵੜ ਜਾ। ਜਾ ਅੱਗੇ ਤੋਂ ਨਾ ਅੱਧੀ ਰਾਤ ਨੂੰ ਤੁਰੀ, ਅਸੀਂ ਵੀ ਸੋਣਾ ਹੁੰਦਾ। ਹੁਣ ਦਫਾਓ। ਠੀਕ ਹੈ ਡਾਰਲਿੰਗ, ਲਵ ਯੂ। ਕੰਜਰਾ ਡਾਰਲਿੰਗ ਆਪਣੀ ਮਾਂ ਨੂੰ ਆਖੀ। ਆਹੋ ਬੱਠਲਾ ਵੇ ਬੱਠਲਾ, ਸ਼ਰਾਬ ਛੱਡ ਦੇ ਨਹੀਂ ਛੱਡਦਾ। ਮਿੱਠੇ ਆਵੇ ਬੋਗੇ ਆਵੇ, ਗਿੱਪੀ ਗਰੇ ਵਾਲਾ ਮੈਨੂੰ ਦਿਲੋਂ ਕੱਢ ਦੇ ਨਹੀਂ ਕੱਢਦਾ। ਕੀ ਹੋ ਗਿਆ ਬਈ, ਕੀ ਹੋ ਗਿਆ? ਤਿਆਰੀ ਚੱਲੀ ਜਾਂਦੀ ਆ ਨਾ, ਪਤਾ ਨੀ ਕੋਈ ਵੀ ਸਵੇਰੇ ਬਰਾਤ ਹੀ ਲੈ ਕੇ ਜਾਣੀ ਪੈ ਜੇ ਤੇ ਫਿਰ ਸਰਵਾਲਾ ਤਾਂ ਛੱਤੋ ਪੈਰ ਰੜੀ ਚਾਹੀਦਾ ਨਾ ਬਾਈ। ਤਾਂ ਕਮਲਾ ਹੋ ਗਿਆ ਲੱਗਦਾ। ਉਹ ਗੱਲ ਸੁਣ ਓਏ, ਤੈਨੂੰ ਵਲਾਂ ਵਾਲੀ ਪੱਗ ਬੰਨਣੀ ਆਉਂਦੀ ਆ? ਕਿਹੜੀ? ਜਿਵੇਂ ਦਿਲਜੀਤ ਬੰਦਾ? ਉਹ ਨਹੀਂ, ਜਿਵੇਂ ਜੱਸੜ ਬੰਦਾ। ਉਹ ਫਿਰ ਜੱਸੜ ਤੋਂ ਹੀ ਬਣਾ ਲਾ। ਹੁਣ ਮੈਂ ਜੱਸੜ ਨੂੰ ਬੁਲਾਵਾਂ ਵੀ ਬਾਈ ਮੇਰੀ ਪੱਗ ਬੰਨ ਕੇ ਜਾਈ। ਬੱਠਲਾ ਵੇ ਬੱਠਲਾ, ਸ਼ਰਾਬ ਛੱਡ ਤੇ। ਲੈ ਮਿੱਤਰਾ, ਮੰਜਾ ਵੀ ਰੈਡੀ ਤੇ ਬਿਸਤਰਾ ਵੀ ਰੈਡੀ। ਉਹ ਕਿਤੇ ਨੈਵੀਗੇਟਰ ਨਹੀਂ ਸੈੱਟ ਕਰ ਗਈ? ਚੱਲ ਛੱਡ ਪਰੇ, ਆਪਾਂ ਕੀ ਲੈਣਾ, ਸੌ ਜਾਓ, ਸਵੇਰੇ ਦੇਖਾਂਗੇ ਕੀ ਹੋਊਗਾ। 4 ਵੱਜ ਗਏ ਉਹ ਮਿੱਤਰਾ। ਲੈ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਵੀ 2 ਘਰਾਂ ਦਾ ਪ੍ਰਾਹੁਣਾ ਹਮੇਸ਼ਾ ਭੁੱਖਾ ਹੀ ਰਹਿ ਜਾਂਦਾ ਹੁੰਦਾ। ਜੇ ਮੈਂ ਨਾ ਆਉਂਦਾ ਤਾਂ ਸਰਦਾਰ ਜੀ ਨਾਲ ਵੀ ਆਈ ਹੋਣੀ ਸੀ। ਹੈਲੋ, ਜਿਹੜੇ ਹਿਸਾਬ ਨਾਲ ਤੂੰ ਹਿਲਦਾ ਨਹੀਂ ਪਿਆ, ਮੈਨੂੰ ਲੱਗਦਾ ਤੇਰੇ ਇੱਥੇ ਹੀ ਪਾਣੀ ਪਾਉਣਾ ਪੈਣਾ। ਪਲਾਸਟਿਕ ਸਰਜਰੀ ਕਰ ਗਿਆ ਤੇ ਕੀ ਰੌਲਾ ਪਾਇਆ? ਉਹ ਰੌਲਾ ਮੈਂ ਨਹੀਂ ਪਾਇਆ ਬੇਬੇ, ਰੌਲਾ ਪੈ ਗਿਆ। ਉਹ ਖੰਗੂੜੇ ਕਿਆਂ ਨੂੰ ਫੋਨ ਕਰਦੇ, ਉਹਨਾਂ ਦਾ ਪ੍ਰਾਹੁਣਾ ਬਦਲ ਗਿਆ, ਰੌਲਾ ਤਾਂ ਤੂੰ ਪਾਈ ਜਾਂਦੀ ਹੈ। ਉਹ ਵੀਰੇ, ਉਹ ਪਾਣੀ ਦਾ ਤੂੰ ਪਿਆ ਤਾ, ਉਹਦੇ ਚਾਹ ਚੂ ਪਿਉਣ ਦਾ ਰਿਵਾਜ ਹੈਗਾ ਕਿ ਇੱਧਰ ਰੌਲਾ ਪਾਉਣਾ ਤੁਸੀਂ ਸਾਰੇ ਜਾਣੇ? ਵੀਰੇ ਰਿਵਾਜ ਇਕੱਲਾ ਚਾਹ ਪਿਉਣ ਦਾ ਨਹੀਂ, ਰਿਵਾਜ ਹੋਰ ਚੀਜ਼ ਦਾ ਵੀ ਹੈਗਾ, ਪਤਾ ਲੱਗ ਜੂ ਤੈਨੂੰ। ਹਾਂ ਬਈ, ਵੱਡੀ ਗੱਠ ਬੰਨੀ ਛੋਟੇ, ਤੇਰੇ ਕੱਦ ਤੋਂ ਵੱਡੀ ਆ ਗੱਠ। ਬੇਬੇ, ਮੈਨੂੰ ਤਾਂ ਇਹ ਕਾਲੇ ਕੱਛਿਆਂ ਵਾਲਾ ਲੱਗਦਾ। ਕਾਲੇ ਕੱਛਿਆਂ ਵਾਲਾ ਨਹੀਂ, ਕੱਛਾ ਤੈਨੂੰ ਲਾਲ ਪਾਇਆ। ਤੈਨੂੰ ਕੀ ਪਤਾ ਵੇ ਇਹਨੇ ਲਾਲ ਕੱਛਾ ਪਾਇਆ? ਮੈਂ ਤਾਂ ਬੇਬੇ ਤੈਨੂੰ ਪਹਿਲਾਂ ਕਿਹਾ ਸੀ ਵੀ ਬੰਦਾ ਠੀਕ ਨਹੀਂ ਲੱਗਦਾ ਹੈ। ਉਹ ਠੀਕ ਨੂੰ ਮੈਨੂੰ ਮਲੇਰੀਆ ਹੋਇਆ, ਉਹ ਗੱਲਾਂ। ਜੇ ਤੇਰੇ ਇਹੀ ਲੱਛਣ ਰਹੇ ਨਾ ਮਲੇਰੀਆ ਕੀ, ਤੈਨੂੰ ਬਥੇਰਾ ਕੁਛ ਹੋ ਜਾਊਗਾ। ਸੰਧੂ, ਤੂੰ ਸੰਧੂ ਨਹੀਂ ਹੈ ਬੇਬੇ, ਇਹ ਸੰਧੂ ਹੈ। ਬੇਬੇ, ਜੇ ਇਹ ਜੀ ਕਹਿੰਦੇ ਆ ਤਾਂ ਇਹ ਸੰਧੂ ਜੀ ਹੈ। ਕਰ ਜਾਵੇ ਕੰਨ ਖਾਲੀ ਮੈਥੋਂ। ਕੰਗਨ, ਹਾਂਜੀ, ਤੂੰ ਇਸ ਮੁੰਡੇ ਨੂੰ ਜਾਣਦੀ ਹੈ? ਹਾਂਜੀ ਆਂਟੀ, ਸਾਡਾ ਕਾਮਨ ਫਰੈਂਡ ਹੈ, ਅਸੀਂ ਇਕੱਠੇ ਪੜ੍ਹਦੇ ਆ। ਓਏ ਖੋਲੋ ਇਸ ਮੁੰਡੇ ਨੂੰ, ਕਿੱਥੇ ਬੇਅਕਲਾਂ ਨਾਲ ਪਾਲਾ ਪੈ ਗਿਆ। ਅੱਛਾ, ਤੂੰ ਸਾਰੇ ਜਹਾਨ ਦੀ ਕੱਲੀ ਅਕਲ ਚੱਕੀ ਫਿਰਦੀ ਹੈ? ਜੇ ਸੰਧੂ ਹੈ ਤਾਂ ਨਵੀਂ ਕਿੱਥੇ ਹੈ? ਬੇਬੇ, ਗੱਲ ਕਰਦੀ ਹੈ ਕਿ ਬਿਟ ਕਰਦੀ ਹੈ? ਤੁਹਾਨੂੰ ਇਹ ਨਵੀਂ ਦਿਸਦਾ? ਇਹ ਨਵੀਂ ਨਹੀਂ ਦਿਸਦਾ, ਤਾਂ ਨਵੀਂ ਹੈ ਕਿੱਥੇ? ਚਲੋ ਸਾਰੇ ਲੱਭੋ ਨਵੀਂ। ਹਾਂਜੀ, ਕਮਾਲ ਦੀ ਗੱਲ ਆ, 150 ਵਿੱਚੋਂ 140 ਕੇਸਾਂ ਦਾ ਮੌਕੇ ਤੇ ਨਿਪਟਾਰਾ ਕੀਤਾ ਇਹਦੇ। ਓਏ ਮੈਨੂੰ ਤਾਂ ਖੋਲ ਦਿਓ। ਹਾਂ ਵੀਰੇ, ਜਿੱਥੇ ਆ ਕੇ ਤੂੰ ਫਸਿਆ ਨਾ, ਤੈਨੂੰ ਖੋਲਣਾ ਤਾਂ ਛੱਡ, ਤੇਰਾ ਬਹੁਤ ਕੁਝ ਖੁੱਲ ਜਾਣਾ। ਤੂੰ ਇੱਕ ਵਾਰੀ ਮੈਨੂੰ ਖੋਲ, ਫੇਰ ਦੇਖੀ ਮੈਂ ਤੇਰਾ ਦਿਮਾਗ ਕਿਵੇਂ ਖੋਲਦਾ। ਓ ਯਾਰ, ਓ ਯਾਰ, ਓ ਕੋਈ ਤਾਂ ਖੋਲ ਦੋ ਯਾਰ। ਮਰ ਜਾ ਪਰੇ ਹੋ ਜਾ। ਓ ਭਾਈ, ਲੱਭੋ ਨਵੀਂ ਨੂੰ। ਓ ਕਿਤੇ ਮਿਲਿਆ? ਓ ਬੇਬੇ, ਉਹ ਨਹੀਂ ਲੱਭਿਆ, ਮੈਂ ਤਾਂ ਆਟੇ ਵਾਲੀ ਪੇਟੀ ਵੀ ਫਰੋਲਤੀ। ਲੈ ਦੱਸ ਬੇਬੇ, ਮਗਰ ਲੈ ਸਟੋਰ ਵੀ ਖੋਲ ਕੇ ਦੇਖ ਲਿਆ।
ਉੱਥੇ ਵੀ ਨਹੀਂ ਆ ਆ ਬੂਆ ਮੈਂ ਤਾਂ ਸਕੂਟਰ ਦੀ ਡਿੱਗੀ ਵੀ ਲਾ ਬੈਠਿਆ ਲੱਭਾ ਨਹੀਂ ਨਵੀਂ ਕਿਤੇ ਓ ਵੀਰੇ ਤੂੰ ਕਿੱਥੇ ਜਾਈ ਇਹਨਾਂ ਤੂੰ ਤਾਂ ਖੋਲ ਦੇ ਬੇਬੇ ਬੈਠਾ ਰਹਿ ਟਿੱਕੇ ਬੇਬੇ ਨਵੀਂ ਤਾਂ ਨਵੀਂ ਮਾਹੀ ਦਾ ਵੀ ਕੁਛ ਨਹੀਂ ਪਤਾ ਕਿੱਥੇ ਪਤਾ ਕਰੋ ਮੁੰਡਾ ਕਿੱਥੇ ਆ ਬੇਬੇ ਮੁਰਗੀ ਖਾਨੇ 'ਚ ਵੀ ਦੇਖ ਲਿਆ ਉੱਥੇ ਵੀ ਨਹੀਂ ਆ ਭੂਤਨੀ ਦੀ ਆ ਮੁਰਗੀ ਖਾਨੇ ਨੂੰ ਆ ਕੁੱਕੜਿਆ ਓ ਮੈਨੂੰ ਵੀ ਖੋਲ ਦਿਓ ਮੈਂ ਵੀ ਲੱਭ ਦਿੰਦਾ ਉਹਨੂੰ ਮੈਂ ਤੂੰ ਚੁੱਪ ਕਰਕੇ ਬਹਿ ਜਾ ਪਾਗਲ ਇਕੱਠੇ ਹੋਏ ਨੇ ਸਾਰੇ ਇੱਥੇ ਬੂਆ ਮੈਂ ਤਾਂ ਲੀੜੀ ਵਾਲੀ ਪ੍ਰੈਟੀ ਵੀ ਫਰੋਲਦੀ ਨਵੀਂ ਨਹੀਂ ਲੱਭਾ ਕਿਤੇ ਹਾਏ ਪਤਾ ਨਹੀਂ ਮੇਰਾ ਪੁੱਤ ਕਿੱਥੇ ਚਲਾ ਗਿਆ ਓ ਯਾਰ ਨਵੀਂ ਦੇ ਚੱਕਰ 'ਚ ਕਿੱਥੇ ਫਸ ਗਿਆ ਮੈਂ ਓਏ ਕਿੱਥੇ ਗਏ ਸਾਰੇ ਮੈਨੂੰ ਕੀ ਪਤਾ ਬੇਬੇ ਮੈਂ ਤਾਂ ਆਪ ਕਨਫਿਊਜ਼ ਹਾਂ ਤਾਂ ਹੀ ਤਾਂ ਮੈਂ ਸੰਧੂ ਨੂੰ ਬੁਲਾਇਆ ਸੀ ਇਹ ਮੈਨੂੰ ਲੱਗਦਾ ਕਿਤੇ ਬੇਬੇ ਨੇ ਤਾਂ ਨਹੀਂ ਫੁਰ ਕਰਾਤਾ ਰਵੀ ਨੂੰ ਓਏ ਹੈਲੋ ਫੁਰ ਕਰਨ ਨੂੰ ਬੇਬੇ ਸ਼ੰਕਰ ਜਾਦੂਗਰ ਹੈ ਜਾ ਕਹ ਕੰਮ ਕਰ ਓ ਯਾਰ ਕਮਲੇ ਦਾ ਟੱਬਰ ਹੈ ਸਾਰਾ ਕੰਗਣ ਕਿੱਥੇ ਫਸਾ ਗਈ ਮੈਨੂੰ ਇੱਥੇ ਤੇ ਤੇਜ ਕਰੇ ਮੁੰਡਾ ਕਿੱਥੇ ਭੇਜਿਆ ਤੂੰ ਬੇਬੇ ਮੈਂ ਨਹੀਂ ਭੇਜਿਆ ਤੁਸੀਂ ਭੇਜਿਆ ਹੋਏਗਾ ਓਏ ਤੂੰ ਤਾਂ ਖੋਲ ਜਾ ਕੇ ਹਾਂ ਕਰ ਲੋ ਘਿਓ ਨੂੰ ਪਾਂਡਾ ਏਦਾਂ ਸ਼ਗਨ ਵੀ ਬਹਿਣ ਬਾਜਿਆਂ ਨਾਲ ਪਾਉਣ ਆਏ ਆ ਜਿਹੜੇ ਹਿਸਾਬ ਨਾਲ ਲਾੜਾ ਗਵਾਚਿਆ ਆ ਮੈਨੂੰ ਲੱਗਦਾ ਇੱਥੇ ਸ਼ਗਨ ਨਹੀਂ ਪੜਾਕੇ ਪੈਣਗੇ ਕਰੋ ਹੁਣ ਜੀ ਆਇਆਂ ਨੂੰ ਮੈਂ ਕਿਹੜੇ ਮੂੰਹ ਨਾਲ ਜੀ ਆਇਆਂ ਕਹਾ ਲੋਕਾਂ ਦੀਆਂ ਕੁੜੀਆਂ ਨਿਕਲਦੀਆਂ ਮੇਰਾ ਪੋਤਾ ਨਿਕਲ ਗਿਆ ਉਹ ਤਾਂ ਪਿਓ ਤੋਂ ਵੀ ਚਾਰ ਚੰਦੇ ਉੱਤੇ ਟੱਪ ਗਿਆ ਇਸ ਸਮੇਂ ਦੀ ਮਾਂ ਦੀ ਜਿੰਨੀਆਂ ਜਿਹੜੀ ਮਿਲੀ ਭਗਤ ਭੂਆ ਜੀ ਮੈਨੂੰ ਤਾਂ ਸਾਰਾ ਚੱਕਰ ਚਲਾਇਆ ਬੇਬੇ ਦਾ ਲੱਗਦਾ ਹੁਣ ਦੇਖੋ ਜੀ ਕਿੱਦਾਂ ਮੂੰਹ ਠਗਣੀ ਬੰਦੀ ਫਿਰਦੀ ਹੈ ਹਾਂ ਆ ਨਚਾਰ ਜੇ ਨੇ ਕਿਵੇਂ ਮੂੰਹ ਕੱਢਿਆ ਖੁਰਚ ਕੇ ਖੁਸਰੇ ਦੀ ਅੱਡੀ ਵਰਗਾ ਭਾਜੀ ਇਹ ਕੌਣ ਆ ਸ਼ਕਲੋਂ ਨਹੀਂ ਦਿੰਦਾ ਸ਼ਿੰਗਾਰਾ ਕੱਟਿਆਂ ਦਾ ਵਪਾਰੀ ਹੈ ਲੱਗਦਾ ਤਾਂ ਹੈ ਆਪਣਾ ਮੁਕਾਬਲਾ ਕਰਨ ਨੂੰ ਫਿਰਦਾ ਕਿੱਥੋਂ ਕਰ ਲੂ ਚਲੋ ਵੀ ਬਾਜ ਵਾਲਿਓ ਤੁਸੀਂ ਵੀ ਸਿੱਟੋ ਚਮਕੀਲਾ ਓਏ ਤੇਰੇ ਵਰਗੇ ਝੋਟੇ ਬਥੇਰੇ ਨੱਥੇ ਆ ਮੈਂ ਲੰਡੂ ਵਹਿੜਕਾ ਓਏ ਖੜੇ ਕੀ ਕਰਦੇ ਹੋ ਚੱਕ ਦਿਓ ਪੀਪਣੀਆਂ ਹੋਰ ਪਤਾ ਨੀ ਕੀ ਪਾ ਦੇਣਾ ਸਸਿਕਾਲ ਜੀ ਉਹ ਬੱਠਲਾ ਤੂੰ ਕਿਵੇਂ ਕਾਂਢੇ ਲਾਲ ਕਰੀ ਫਿਰਦਾ ਇੱਥੇ ਬੱਠਲ ਕਹਿਲਾ ਅੰਦਰ ਜਾ ਕੇ ਨਾ ਕਹੀ ਜਿਹੜੇ ਚੱਕਰਾਂ ਚ ਤੂੰ ਫਿਰਦਾ ਨਾ ਬੱਠਲਾ ਤੈਨੂੰ ਮੁੱਦਾ ਮਾਰ ਕੇ ਉੱਤੇ ਬਹਿ ਜਾਣਾ ਕਿਸੇ ਨੇ ਮੈਂ ਬੇਬੇ ਵਾਲੇ ਪਾਸਿਓ ਨਾ ਸਰਵਾਲਾ ਬਣਨਾ ਸਰਵਾਲੇ ਨੂੰ ਤੂੰ ਕੇਜੀ ਚ ਪੜਦਾ ਉਹ ਲਾੜੇ ਤੋਂ ਵੱਡਾ ਵੀ ਸਰਵਾਲਾ ਹੁੰਦਾ ਕਦੇ ਕੋਈ ਕਿਉਂ ਪ੍ਰਾਹੁਣੇ ਤੋਂ ਵੱਡਾ ਬੰਦਾ ਸਰਵਾਲਾ ਨਹੀਂ ਬਣ ਸਕਦਾ ਸਰਵਾਲਾ ਨਹੀਂ ਬਣ ਸਕਦਾ ਸਿਰਫ ਸਾਲਾ ਹੀ ਬਣ ਸਕਦਾ ਜੇ ਤੂੰ ਬਣਨਾ ਤਾਂ ਦੇਖ ਲੈ ਉਹ ਤਾਂ ਬਣ ਕੇ ਐਕਸਪਾਇਰ ਵੀ ਹੋ ਗਏ ਚੰਗਾਰੇ ਵਾਲਾ ਪਾਸਾ ਭਾਰਾ ਪਈ ਜਾਂਦਾ ਇਹਨਾਂ ਦੀਆਂ ਮੀਂਗਣਾ ਕਢਾ ਕੇ ਆਇਓ ਤੂੰ ਮੀਂਗਣਾ ਦੀ ਗੱਲ ਕਰਦਾ ਮੈਂ ਇਹਨਾਂ ਦੀ ਮੋਕ ਨਾ ਕਢਾਈ ਤਾਂ ਕਹੀ ਬੈਠੋ ਸਾਰੇ ਆਪਾਂ ਆਪਣੀ ਜਗ੍ਹਾ ਤੇ ਹੈਂ ਆਪਣੇ ਘਰ ਸਮਝੋ ਇਹਨੂੰ ਆਪਣਾ ਹੀ ਘਰ ਹੈ ਖੜੇ ਰਹੋ ਕੀ ਪਤਾ ਕਿਹੜੇ ਵੇਲੇ ਭੱਜਣਾ ਪੈ ਜੇ ਘਰ ਵਾਲੇ ਆਉਣਗੇ ਇੱਜ਼ਤ ਮਾਨ ਨਾਲ ਬਿਠਾਉਣਗੇ ਆਖਿਰਕਾਰ ਨੂੰ ਤੁਸੀਂ ਸ਼ਿੰਗਾਰਾ ਸਿੰਘ ਮੋੜ ਨਾਲ ਆਏ ਹੋ ਉਹ ਬੇਬੇ ਕਿੱਥੇ ਹੋ ਮੰਨਿਆ ਕਿ ਆਪਾਂ ਕੰਮ ਕਾਹਲੀ ਚ ਰੱਖਿਆ ਪਰ ਆਪਾਂ ਪਹਿਲਾ ਮੋਰਚਾ ਫਤਿਹ ਕਰਨਾ ਜੇ ਤੂੰ ਆਪਣੀ ਖੈਰ ਚਾਹੁੰਦੀ ਹੈ ਨਾ ਤਾਂ ਭਲੀ ਭਾਂਤੀ ਦੱਸ ਦੇ ਮੁੰਡਾ ਕਿੱਥੇ ਹੈ ਨਹੀਂ ਤਾਂ ਕੀ ਮੇਰੇ ਸਰ ਗੱਲ ਮੜਨ ਤੋਂ ਪਹਿਲਾਂ ਬੇਬੇ ਦੱਸ ਦੇ ਨਵੀਂ ਨੂੰ ਕਿੱਥੇ ਭੇਜਿਆ ਨਹੀਂ ਮੈਂ ਚੋਰੀ ਚੋਰੀ ਨਹੀਂ ਭੇਜਣਾ ਸੀ ਹਿੱਕ ਦੇ ਜ਼ੋਰ ਤੇ ਭੇਜਣਾ ਸੀ ਉਹ ਮੇਰਾ ਪੁੱਤ ਹੈ ਬੇਬੇ ਮੇਰੇ ਕੋਲ ਵੀ ਜ਼ੋਰ ਹੈ
जे तुहाडा पोता है ना ते मेरा भी पोता है, मैं जम्मिया उनू। जो कुछ भी हो रहा है ना सब तेरे करके हो रहा है। मैं भी यही कह रही हूं। की कहनी है? ए जो कुछ भी हो रहा है ना ये सब तुहाडे करके हो रहा है। नहीं तेरे इना बोलने घर पकदा। मैं सच्ची बोलिया, मैं केड़ा गंडा समा रहा। नहीं जा परा हां तू ना हटी। ससकाल बेबे। ससकाल पुत, जिंदा रह। की हाल चाल है भाई? बस ठीक है जी। बेबे बुलाओ नवी नु, शगन पाके आपा काम नवेड़िए परे। भाई काका अपना पता नहीं किथे गया, उड़ीक लेने हां बस आंदा ही हो। जदो पता ही नहीं किथे गया फिर की पता आवे जा ना आवे। आऊगा तो सही। बस आजे मैं तो ड्राइव थ्रू ही शगन पाके फरर हो जाना। ले दस। ओ तेरा भला होई बे। ओए जज किथे आ गया बूटिया? इने तेरीया किते जलन लगंडरियां ते दसा एदे मथे ना लगी। ओए नहीं तो मथा खोल दू। हुण तू फटाफट मिस्टर इंडिया बन जावे। करे कोई बंदा ही नहीं दींदा, कारी मुर्गी खाना बनया पे, सारे ही अंदर बड़े बैठे हैं। दर्शना मैनू तो कोई दाल च काला लगता ही है। शंगारा सिंह मौड़ दी कोई आयो भगत करनी नहीं आया है? बंद करो पीपड़ियां आवाज जे, बंद करो। ससिकाल वीर जी। जी हेलो। ससिकाल बहन जी, शुक्रिया। तुसी बैठो, चाय वाय पियो। बैठो, बहन जी ने कहता बैठो तो फिर बैठो यार। हां नवीन कितने गया है, बस आंदा ही होएगा। हां जी। ओ बूटिया इधर आ छेती। आ गया जी। कादा बूटा जी? ओ पौधिया किधर लुकण मीचियां खेड़दा फिरदा होए है? ओ लिया कोई तत्ता ठंडा कमलिया। मेनू लगदा अज मेरी सेवा हो जानी है। बेबे बेबे नवीन मैं नहीं भेजा। भेजा मैं भी नहीं। फिर फिर ते आसे पासे ही गया होएगा। सब तेरा कीता कराया। ए शगन आले दिन उत्तर दक्षिण किवें कठे होए पए ने, गल हजम नहीं हो रही। बेबे लड़न दी बजाय असी पता लगाइए कि नवी गया किथे है। अच्छा तैनू ये लड़ाई लगदी है ना, पता कर ले फिर। बुआ रब ने सस कहो जी शै बनाई है। चुप कर, मैं भी ते ससा। नहीं मैं तुहाडी गल नहीं कर रहा, मैं इस बेबे दी गल कर रहा। भाई पता नहीं रब ने केड़ा सॉफ्टवेयर फिट करता जेड़ा किसी ने मैच ही नहीं कर रहा। दवा तैनू एक चपेट। अच्छा लगदा मैच कर गया ही होए। बेबे हुण देर कादी है, शगन पवा के ते कम नबेड़ो। आ मेरे नाल दे ते कहंदे सानू भुख लगी है, भुखे मरे पए ने। शगन मैं पौणा, नवी तां करे है नहीं है। ओनू की होया? मैनू लगदा ਉਹਨੂੰ ਪਿੰਕੀ ਭਜਾ ਕੇ ਲੈ ਗਈ। ਉਹ ਪਿੰਕੀ ਨੂੰ ਤਾਂ ਆਪ ਨੂੰ ਪੋਲੀ ਹੋਇਆ ਪਿਆ, ਉਹ ਕਿਵੇਂ ਲੈ ਜੂਗੀ ਭਜਾ ਕੇ? ਇਹ ਜੇ ਮੌਕਿਆਂ ਤੇ ਤਾਂ ਬਿਨਾ ਖੰਭਾ ਤੋਂ ਕੁੜੀਆਂ ਉਡਾ ਕੇ ਲੈ ਜਾਂਦੀ ਮੁੰਡਿਆਂ ਨੂੰ। ਬੇਬੇ ਨੂੰ ਬੜਾ ਪਤਾ ਇਹਨਾਂ ਗੱਲਾਂ ਦਾ। ਕੀ ਕਿਹਾ ਪੁੱਤ? ਕੁਛ ਨਹੀਂ ਮਾਤੇ, ਸਭ ਠੀਕ ਤਾਂ ਹੈ ਨਾ ਜੀ? ਵੈਸੇ ਤੇ ਸਭ ਠੀਕ ਹੈ, ਪਰ ਨਵੀ ਪਤਾ ਨਹੀਂ ਕਿੱਥੇ ਚਲਾ ਗਿਆ। ਨਵੀ ਚਲਾ ਗਿਆ? ਤੁਸੀਂ ਇਸ ਨੂੰ ਮਾਮੂਲੀ ਗੱਲ ਨਾ ਲਓ ਜੀ। ਸ਼ਗਨਾ ਵਾਲੇ ਦਿਨ ਕੋਈ ਉਹ ਖੇਤਾਂ 'ਚ ਜੰਗਲ ਪਾਣੀ ਤਾਂ ਗਿਆ ਨਹੀਂ ਜੀ। ਮਾਫ਼ ਕਰਨਾ ਭੈਣ ਜੀ, ਮੇਰਾ ਆਉਂਦੇ ਦਾ ਹੀ ਮੱਥਾ ਠਣਕਿਆ ਸੀ। ਜੇ ਤੁਸੀਂ ਕਹੋ ਤਾਂ ਮੈਂ ਦੇਖ ਕੇ ਆਵਾਂ। ਨਹੀਂ ਨਹੀਂ ਆਜੂਗਾ। ਮੈਨੂੰ ਤੁਸੀਂ ਪਰੇਸ਼ਾਨ ਲੱਗ ਰਹੇ ਹੋ ਭੈਣ ਜੀ। ਹਾਂ ਤੁਸੀਂ ਜਿਹੜੀ ਵੀ ਗੱਲ ਆ ਨਾ ਉਹ ਖੁੱਲ੍ਹ ਕੇ ਦੱਸੋ। ਖੁੱਲ੍ਹ ਕੇ ਮੈਂ ਦੱਸਦਾ, ਨਵੀ ਦਾ ਕੋਈ ਅਤਾ ਪਤਾ ਨਹੀਂ ਵੀ ਉਹ ਕਿੱਥੇ ਗਿਆ, ਪਰ ਤੁਸੀਂ ਜਾਣਾ ਨਹੀਂ। ਮੋਰਚਾ ਲਾ ਕੇ ਡਟੇ ਰਹੋ, ਆਪਾਂ ਹੀ ਮੋਰਚਾ ਫਤਿਹ ਕਰਾਂ, ਠੀਕ ਹੈ? ਆਪਣੇ ਡੋਲੂ ਉਹ ਕੀ ਨਾਂ ਤੇਰਾ ਬੱਠਲਾ? ਉਹ ਚੱਲ ਜਿਹੜਾ ਵੀ ਭਾਂਡਾ ਹੈਗਾ ਪ੍ਰਾਹੁਣੇ ਦੀ ਸੇਵਾ ਕਰ ਰਹੀ ਸੀ ਆਣ ਕੇ। ਉਹ ਬੱਠਲਾ ਇੱਧਰ ਆ, ਇੱਧਰ ਕਿਉਂ ਗੋਹੇ ਨਾਲ ਭਰਿਆ ਖੜਾ ਤੂੰ? ਉਹ ਬੱਠਲਾ ਇੱਧਰ ਆ ਓਏ। ਉਹ ਤੈਨੂੰ ਪ੍ਰਾਹੁਣਾ ਬੁਲਾਉਂਦੇ ਆ ਛੇਤੀਆਂ। ਬੱਠਲਾ ਇੱਧਰ ਆ। ਉਹ ਤੂੰ ਜੇ ਉਧਰ ਗਿਆ ਤਾਂ ਲੱਤਾਂ ਤੋੜ ਦੂ ਤੇਰੀਆਂ। ਪਹਿਲਾਂ ਸਾਡੀ ਗੱਲ ਸੁਣਿਆ ਨਹੀਂ? ਇੱਧਰ ਆ ਕੇ ਸ਼ਿੰਗਾਰਾ ਸਿੰਘ ਮੋੜ ਦੀ ਸੇਵਾ ਕਰ ਜਲਦੀ ਆ। ਮੈਨੂੰ ਪਹਿਲਾਂ ਉਹ ਬੰਦਾ ਲੱਭ ਜੇ ਜਿਹਨੇ ਮੇਰੀ ਛੇੜ ਪਾਈ ਆ। ਬੱਠਲ ਤੇਰਾ ਨਾਂ ਨਹੀਂ ਬੱਠਲ? ਨਹੀਂ ਕੀ ਹੈ ਨਾ ਤੇਰਾ ਫਿਰ? ਗਿੱਪੀ ਗਰੇਵਾਲ। ਜਾ ਓਏ ਵੱਡਾ ਗਿੱਪੀ ਗਰੇਵਾਲ। Yes. Tokri. Yes, sir. Come on. Coming. Tanana, tanana. Oh, dekho ji, oh, aa gayi navi di gaddi. Le, aa gaya navi. Chalo bhai, taiyariyan karo sare. Oh, band karo, oh, pakoude pakoude khane phir kha lyo. Oye, vajao peepniyan. Competitor naal awaaz vi ucchi te sur vi uccha hona chahida. Sur ucchi honi chahidi vadde pindri ki edi. Le saadiyan vi taiyariyan ne. Chalo bhai vajao, ho jao shuru. ਚਾਲੀ
चलो और ठंडे दत्ते जे पीछे ले जा ले जा। देख काका किन्ना सोना लगता है। किन्ना सोना लग रहा है मेरा पुत्र। वो काला टिक्का ले आओ कितने नजर ना लगे। हरलीन दी जोड़ी बहुत जचवे दे नाल। हरलीन मेरी धी पिंकी नाल जोड़ी वधिया लगूगी। हां जचनी है पिंका दे नाल। सारे सुते यार आपा निकल चलिए बहुत हो गया यार। नहीं नवी जे ऐदा ही करना हुंदा ये ऑप्शन तो बहुत पहला भी सी। मैं अपने पापा दा सर नीवा नहीं करवाना चाहुंदी। फिर मेरा की होगा मेथों नहीं रह होना तेरे बिना। मैं मम्मी दे बेबे नूं आपे समझा लूंगा। बहुत लेट हो गए हैं ता ही मैं तैनूं कहंदी सी कर गल कर ले पर तू मेरी कदे नहीं सुनी। तू हमेशा मैनूं लाइटली लैंदा रहा नवी। जे आपां ऐदा कीता तू सोच अपने घरदिआं ते की बीतूगी। लाडो जे अपना प्यार सच्चा होया ना तां रब सब ठीक करूगा। जरूर किसे ना किसे नूं भेजूगा। जे उदों थोड़ी जी भी हिम्मत कीती हुंदी ना तां जा दिन देखण नूं ना मिलदा। मेरा तो जी करता मैं जहर खा के मर जा। माही जे तू मैनू ना मिली ना तो सच्ची इदा ही होगा। मैं इस बारे हरलीन नाल भी गल कीती। दीदी मैं कई बार तुम ते वीरू दसना चाहिया पर कदी हिम्मत नहीं बनी। मैं नवी नू भी फोन किया पर उन्हें कदी चकिया ही नहीं। वो तो मैं थो दूर ही भजदा रहा। पर असल गल तो यह है कि मैं भी किसी होर नूं पसंद करती हाँ। तुसी ना नवी दा विआह माही नाल ही कर दो। नहीं तो दीदी मैनूं लगता कि असी कदी एक दूजे नाल खुश नहीं रह पावांगे। मुड़ा साहब टोकरा अपना किस काम दा? टोकरा आपां इन्हां नूं दे दईए। हाँ जी मैनूं बुलाया जी। मैं जी टोकरा। ओए तूं किहड़े तूत दा बणिआ होइआ टोकरा? तेरे च पाइआ तां अंगूर ना पैण। हैं तूं तां निक्की जी टोकरी है। ਇਹ ਗੱਲ ਸਹੀ ਕਹਿ ਰਹੇ ਨੇ। ਆਪਾਂ ਟੋਕਰਾ ਇਹਨਾਂ ਨੂੰ ਦੇ ਦਿੰਨੇ ਆ। ਨਹੀਂ ਨਹੀਂ ਆਪਾਂ ਟੋਕਰਾ ਕਿਸ ਨੂੰ ਕਿਉਂ ਦੇਣਾ? ਜਿਹੇ ਜੀ ਹਰਲੀਨ ਤੇ ਲਵਲੀਨ ਉਹੇ ਜੀ ਮੇਰੀ ਇਹ ਭੈਣ। ਮੈਂ ਆਪਣੇ ਹੱਥੀਂ ਕੰਨੇ ਦਾਨ ਕਰੂੰ ਇਹਦਾ ਵੀ। ਵੀਰ ਜੀ ਹੁਣ ਤੁਸੀਂ ਦੱਸੋ ਮੈਂ ਠੀਕ ਕੀਤਾ ਕਿ ਗਲਤ ਕੀਤਾ? ਬਿਲਕੁਲ ਸਹੀ ਕੀਤਾ ਮੇਰੀ ਭੈਣ। ਓਏ ਵੀਰਾ ਨਹੀਂ ਦੱਸਦਾ ਮੈਂ ਦੱਸੂਗਾ। ਆ ਜਿਹੜੇ ਮੇਰੇ ਨਾਲ ਆਇਆ ਨਾ ਇਹ ਸਾਰੇ ਭਲਵਾਨ ਆ। ਕਬਜ਼ਾ ਲੈਨੇ ਆ ਅਸੀਂ। ਓਏ ਦੇਖਦੇ ਕੀ ਆ ਅੱਜ ਲਾੜੇ ਤੇ ਕਬਜ਼ਾ ਕਰੋ। ਰੁਕ ਜਾ ਸਿੰਘਾੜੇ ਪਹਿਲਾਂ ਮੇਰੇ ਨਾਲ ਗੱਲ ਕਰ। ਤੇਰੇ ਨਾਲ ਕੀ ਗੱਲ ਕਰਾਂ ਤੇਜ ਕੌਰੇ? ਤੂੰ ਤਾਂ ਮੇਰੇ ਸੁਪਨੇ ਮਿੱਟੀ 'ਚ ਮਿਲਾ ਕੇ ਰੱਖਤੇ। ਉਹ ਮੈਂ ਤਾਂ ਤੇਰੇ ਨਾਲ ਰਿਸ਼ਤੇਦਾਰੀ ਪਾ ਕੇ ਤੇਰੀ ਜ਼ਮੀਨ ਤੇ ਮੌੜ ਕਲੋਨੀ ਕੱਟਣੀ ਸੀ। ਓਏ ਭਲਵਾਨੋ ਕਰ ਲੋ ਲਾੜੇ ਤੇ ਕਬਜ਼ਾ ਦੇਖਦੇ ਕੀ ਹੋ। मैं लुटिया गया वै। ओ मेरा किसी ना कोई लेना देना नहीं वै। लड़ाई कर दा नहीं सालिया फिर तू कदा गुंडा होया। ਤੈਨੂੰ ਮੈਂ ਕਾਂਡ ਜਾਂਦਾ।
ਭੂਆ ਚਪੇੜਾਂ ਨਾਲ ਨਹੀਂ ਗੱਲ ਬਣਨੀ ਆ ਡਾਂਗ ਫੇਰ ਇਹਨਾਂ ਦੇ ਤੇ ਤੂੰ ਇੱਧਰ ਸਾਹ ਮੈਂ ਆਪਣੇ ਆਪਣੇ ਸੰਭਾਲ ਦੇ ਮੈਨੂੰ ਹੀ ਦੱਸਦਾ ਬਾਈ ਤੇਰੇ ਲੱਗੀ ਤਾਂ ਨਹੀਂ ਨਹੀਂ ਲੱਗੀ ਭੱਜਣ ਚ ਹੀ ਫਾਇਦਾ ਹੈ ਸ਼ਿੰਗਾਰਾ ਸਿਆ ਭੱਜ ਲੈ ਖੜਾ ਭਾਜੀ ਮੈਂ ਤਾਂ ਆਪਣੇ ਬੰਦਾ कोई नी पुत बहिंदी गंगा झत धो लेने चाहिए आपदे भी चार ला देनी चाहिए भाजी लेना चाहिए मोड़ सिया भज ला कलोनी ना कट के जा हुण इधर चले अखे कलोनी कटनी है जमीन ते ओ चज नाल आपदे नौ तक कदे कटे नी मौड़ कलोनी कटू हुण पता लगो जदों तेरे मौरी मौर भन्ने असी ओ छड असी जौणे मौड़कियां चो हुन्ने आ आपकी घोड़ी खोल के ले जा जौणे मौड़ जड़ां पटियां गईयां हुण कोई नवी भूआ लभ के ओदे घर जड़ां लै चलो शेरा आया वड्डा भूआ दा भतीजा वेखां की खेखण करदे फिरदे ने नवी ठीक हां तू ठीक है ना हां मैं भी ठीक हां चल कोई ना हुण तां हो गया अपना व्याह हुण आपां की करांगे इन्हां दा तां हो गया व्याह हुण आपां भी व्याह करांगे नवी नवी मम्मी मेरी गल तां सुनो तू चुप कर जा तेरी कोई गल नहीं सुननी ते माही तू ठीक नहीं कीता हुण पता लग्या मैनू किवें महसूस होया सी जदों तू मेरे पुत नाल मेरी मर्जी के खिलाफ ब्याह किया चल हिसाब बराबर हो गया मैं तो कमली सी जिहड़ा तेरे नाल इहो जिहा वर्ताव करदी रही हुण तू माही नाल इहो जिहा सलूक ना करी जिहड़ा मैं तेरे नाल कीता तू भी तो कल नूं बेबे बनना बेबे मैं ना समझ सी जिहड़ी तुहानूं सस समझदी रही तुसी मेरी मां वर्गे हो मैनूं माफ कर दिओ अच्छा शुक्रिया।